ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਵਾਹਿਗੁਰੂ ਜੀ ਗੁਰੂ ਗਰੀਬ ਨਿਵਾਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਗਏ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਬਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਉਂ ਨ ਜਾਣੇ ਮੇਰਾ ਤੇਰੀ ਵਡਿਆਈ ਸਭ ਤੇਰੀ ਵਡਿਆਈ ਬਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਉਂ ਨ ਜਾਣੇ ਮੇਰਾ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ
जब लग खालसा रहे न्यारा तब लग तेज दियो मैं सारा। जब गह विपरन की रीत मैं न करो इनकी प्रतीत आज्ञा पहिया काल की तबे चलायो पंथ सब सिखण को हुक्म है सब सिखण को हुक्म है गुरु मान्यो ग्रंथ सब सिखण को हुक्म है सब सिखण को हुक्म है गुरु मान्यो ग्रंथ प्रगट हो गया जगत उत्ते खालसा मौज परमात्मा दी हो गया जगत उत्ते खालसा मौज परमात्मा दी जगत खाल मौज परमात्मा दी पर हो गया जगत खाल हाँ मौज परमात्मा दी हो गया जगत मौज परमात्मा दी और गुट हो गया जगत मौज परमात्मा दी जी मौज परमात्मा दी मेरे प्यारी मौज परमात्मा दी प्यारे जी मौज परमात्मा दी मेरे प्यारे मौज परमात्मा दी प्यारे जी मौज परमात्मा दी मेरे प्यारी मौज परमात्मा दी मौज परमात्मा दी मेरे प्यारे मौज परमात्मा दी पर
प्रगट होब आ जगत खालसा जगत खालसा मौज परमात्मा प्रगट हो गया जगत खालसा मौज परमात्मा प्रगट हो गया जगत खालसा मौज परमात्मा मौज परमात्मा मौज परमात्मा आ गया भैया काल की लगे दवाया अब सिखण को कम है गुरु माने परम सत्कार योग सतगुरां दी साजी और नवाजी होई बड़े ही अदब सत्कार दे नाल देशां परदेशां तो चल के खालसा साजना दिवस विसाखी दा दिहाड़ा मनाउण वास्ते तख्त श्री दमदमा साहब गुरु काशी तलवंडी साबो दी धरती ते पहुंच के धन धन साहब श्री गुरु ग्रंथ साहब महाराज जी की हाजर हजूरी उच बड़े अदब सरकार सत्कार दे नाल जुड़ बैठी गुरु का खास रूप गुरु खालसा साहिब संगत जी आओ सरबत संगत बड़े प्यार अदब सत्कार दे सहित सर विचारां दी सांझ तो पहला सतगुरां दी बख्शिश कीती हुई पावन पवित्र गुरफतेह दी सांझ करिए कोई भी रसना वांझी ना रहे जिन्हां भी संगतां गुरदरबार विच पहुंच के जुड़ बैठे और जिन्हां भी संगतां गुरदरबार विच पहुंच रहियां ने सारियां ही संगतां जिथे जिथे जगह मिलदी है बड़े प्यार अदब सत्कार नाल बैठ के गुरबाणी गुरु इतिहास गुरमत विचारां दा आनंद मानना अपने समय दे स्वासां नूं सफलियां करन दा जतन करना आओ कोई भी रसना वांझी ना रहे बड़े प्यार अदब नाल सतगुरां नूं शीश झुकाओ अते सारे माई भाई मिलके गज के आखो जी वाहिगुरु जी का खालसा वाहिगुरु जी की फतेह जेडे पहली बार फतेह च शामिल होने रह गए उन्होंने भी बेनती है कि बिरतियां गागर करो पलाथियां मार के बैठो ध्यान केंद्रित करो गुरु चरणा ते सारियां संगतां गज के एक बार फिर फतेह की सांझ करो आखो जी वाहिगुरु जी का खालसा वाहिगुरु जी की फतेह बड़ी रहमत है सतगुरु सच्चे पातशाह दी सुभागा समा गुरु चरणा च जुड़ बैठन दा प्राप्त होया कमां काजां तो समा कढ के खालसे दा साजना दिवस मनाउण वास्ते तख्त श्री दमदमा साहिब दी धरती ते पहुंचे अज लखां संगतां देशां परदेशां तों दूर दराडियां तां तख्त श्री दमदमा साहिब दी धरती ते पहुंच के नतमस्तक हो रहियां दर्शन इशनान कर रहियां गुरमत समागमां धार्मिक दीवानां दी हाजरी भर रहियां मैं आप सरबत संगतां नूं खालसा साजना दिवस विसाखी दीआं लख लख मुबारकां लख लख वधाईआं देना जो संगतां इत्थे पहुंचियां ने और देशां परदेशां विच बैठ के इन्हां समागमां दा आनंद प्राप्त कर रहियां ने गुरु चरणां दे नाल जुड़ रहियां खालसा पंथ वल्लों विसाखी दा दिहाड़ा पूरे संसार भर विच बड़े धूमधाम नाल मनाया जांदा है अते पंथ वल्लों गुरमति अनुसार मुख तौर ते तख्त श्री दमदमा साहिब गुरु काशी तलवंडी साबो दी धरती ते दिहाड़ा मनाया जांदा है आओ गुरमुख प्यारे 1699 दी विसाखी नूं गुरु गोबिंद सिंह सच्चे पातशाह सरबंस दानी मर्द अगमड़े वरियाम अकेले सतगुर साहबे कमाल शाही शाहनशाह गुरु गोबिंद सिंह सच्चे पातशाह ने खालसा पंथ दी सरजना कीते दबे कुचले लताड़े मजलूमां नूं उभारन लई गरीबां नूं बादशाहियां देण लई
ਜ਼ਾਲਮਾਂ ਜ਼ਾਬਰਾਂ ਦੀ ਹਕੂਮਤ ਉਸ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਸਤਿਗੁਰ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਅਕਾਲ ਪੁਰਖ ਦੀ ਮੌਜ ਵਿੱਚ, ਅਕਾਲ ਪੁਰਖ ਦੇ ਹੁਕਮ ਵਿੱਚ, ਅਕਾਲ ਪੁਰਖ ਦੀ ਆਗਿਆ ਦੇ ਨਾਲ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਰਹਿਮਤ ਕੀਤੀ ਗੁਰਮੁਖ ਪਿਆਰਿਓ, ਖਾਲਸਾ ਪੰਥ ਸਾਜਿਆ ਸਾਜ ਕੇ ਨਵਾਜਿਆ। 1699 ਦੀ ਵਿਸਾਖੀ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਆਓ ਆਪ ਸਰਬੱਤ ਸੰਗਤਾਂ ਗੁਰਮੁਖ ਪਿਆਰਿਓ ਨਤਮਸਤਕ ਹੋਣ ਵਾਸਤੇ ਆਇਓ ਦਮਦਮਾ ਸਾਹਿਬ ਦੀ ਧਰਤੀ ਤੇ, ਔਰ ਸਤਿਗੁਰ ਦੀ ਰਹਿਮਤ ਦੇ ਸਦਕਾ, ਬਖਸ਼ਿਸ਼ ਦੇ ਸਦਕਾ, ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪਿਛਲੇ ਤਕਰੀਬਨ 20 ਸਾਲਾਂ ਤੋਂ ਇੱਥੇ ਕਥਾ ਕੀਰਤਨ ਦਰਬਾਰ ਧਾਰਮਿਕ ਦੀਵਾਨਾ ਗੁਰੂ ਕੇ ਲੰਗਰਾਂ ਦੀ ਸੇਵਾ ਹੁੰਦੀ ਆ ਰਹੀ ਹੈ, ਸਤਿਗੁਰ ਦੀ ਰਹਿਮਤ ਦੇ ਸਦਕਾ ਇਸ ਸਾਲ ਵੀ ਸਤਿਗੁਰ ਦੀ ਰਹਿਮਤ ਨਾਲ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਬੇਅੰਤ ਸੇਵਾਦਾਰ ਸੇਵਾ ਚ ਲੱਗੇ ਹੈ, ਗੁਰੂ ਕੇ ਲੰਗਰ ਵਰਤ ਰਹੇ ਹੈ, ਗੁਰਦਰਬਾਰ ਰਾਗੀ ਢਾਡੀ ਕਥਾ ਕੀਰਤਨੀ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ, ਸਤਿਗੁਰ ਦੀ ਰੱਬੀ ਬਾਣੀ ਦੇ ਜਾਪ, ਸਤਿਗੁਰ ਦੇ ਦਰਸ਼ਨ ਦਿਦਾਰੇ। ਇਹ ਸਤਿਗੁਰ ਦੀ ਰਹਿਮਤ ਹੈ। ਇਸੇ ਜਗ੍ਹਾ ਤੇ ਗੁਰਮੁਖ ਪਿਆਰਿਓ ਕਈ ਸਾਲਾਂ ਤੋਂ ਲਗਾਤਾਰ ਦੀਵਾਨ ਸਜੇ, ਆਪ ਸੰਗਤਾਂ ਨੂੰ ਪਤਾ ਹੈ, ਕਿਉਂਕਿ ਅੱਜ ਸੰਗਤਾਂ ਚ ਬੜਾ ਖੁਸ਼ੀ ਦਾ ਮਾਹੌਲ ਹੈ, ਬੜਾ ਉਤਸ਼ਾਹ, ਬੜਾ ਖੇੜਾ, ਕਿਉਂਕਿ ਕਈ ਸਾਲ ਵਿਗੜ ਵੀ ਪੈਂਦਾ ਰਿਹਾ, ਸਰਕਾਰਾਂ ਵੱਲੋਂ ਜ਼ਬਰ ਜ਼ੁਲਮ ਕਰਦੇ ਆ। ਗੁਰਮੁਖ ਪਿਆਰਿਓ ਇਹਨਾਂ ਥਾਵਾਂ ਤੇ ਕਥਾ ਕੀਰਤਨ ਧਾਰਮਿਕ ਦੀਵਾਨਾ ਔਰ ਸੇਵਾ ਤੇ ਵੀ ਪਾਬੰਦੀਆਂ ਲੱਗਦੀਆਂ ਰਹੀਆਂ, ਆਪ ਸੰਗਤਾਂ ਨੂੰ ਪਤਾ। ਪਰ ਅੱਜ ਸਤਿਗੁਰ ਦੀ ਰਹਿਮਤ ਗੁਰਮੁਖ ਪਿਆਰਿਓ ਸਾ ਮੁਹੰਮ ਦਾ ਅੰਤ ਨੂੰ ਸੋਈ ਹੋਈ ਸੀ, ਜੋ ਕਰੇਗਾ ਖਾਲਸਾ ਪੰਥ ਮੀਆਂ। ਅੱਜ ਕਿੱਥੇ ਨੇ ਉਹ ਸਰਕਾਰਾਂ, ਕਿੱਥੇ ਨੇ ਉਹ ਜ਼ਾਲਮ ਲੋਕ, ਜਾਬਰ ਲੋਕ, ਜਿਹੜੇ ਫੋਰਸਾਂ ਦੀਆਂ ਧਾੜਾਂ ਚੜਾ ਕੇ ਲਿਆਉਂਦੇ ਸੀ ਤੇ ਇਥੋਂ ਗ੍ਰਿਫਤਾਰੀਆਂ ਕਰਕੇ ਜ਼ਿਲ੍ਹਿਆਂ ਚ ਡੱਕ ਦਿੰਦੇ ਸੀ ਕਿ ਤੁਸੀਂ ਕਥਾ ਕੀਰਤਨ ਦਰਬਾਰ ਨਹੀਂ ਕਰ ਸਕਦੇ, ਸੇਵਾ ਨਹੀਂ ਕਰ ਸਕਦੇ। ਅੱਜ ਕਿੱਥੇ ਗਏ ਉਹਨਾਂ ਰਾਜਿਆਂ ਦੇ ਰਾਜ, ਕਿੱਥੇ ਅੱਜ ਉਹਨਾਂ ਦੀਆਂ ਹਕੂਮਤਾਂ। ਆ ਪੰਥ ਖਾਲਸਾ ਗੁਰਮੁਖ ਪਿਆਰਿਓ ਸਜਿਆ ਬੈਠਾ ਸਤਿਗੁਰ ਦੀ ਰਹਿਮਤ, ਤੁਸੀਂ ਤੇ ਅੱਜ ਫਿਰ ਦਮਦਮਾ ਸਾਹਿਬ ਦੀ ਉਸ ਧਰਤੀ ਤੇ ਬੈਠੇ ਹੋ। ਅੱਜ ਉਹ ਲੋਕ ਕਿੱਥੇ ਨੇ, ਅੱਜ ਕਿੱਥੇ ਨੇ ਗੁਰਮੁਖ ਪਿਆਰਿਓ, ਜਿਹੜੇ ਜ਼ਬਰ ਜ਼ੁਲਮ ਕਰਨ ਵਾਲੇ, ਜਿਵੇਂ ਔਰੰਗਜ਼ੇਬ ਹਿਟਲਰ ਨੇ ਜ਼ੁਲਮ ਕੀਤਾ, ਅੱਜ ਉਹਨਾਂ ਦੇ ਜ਼ਾਲਮਾਂ ਦੇ ਨਾਂ ਇਤਿਹਾਸ ਦੇ ਪੰਨਿਆਂ ਤੇ ਕਾਲੇ ਅੱਖਰਾਂ ਨਾਲ ਲਿਖੇ ਪੜ੍ਹਦੇ ਆ, ਜਿਨ੍ਹਾਂ ਨੇ ਇੱਥੋਂ ਦੀਆਂ ਸੱਤਾ ਤਾਕਤਾਂ ਨੂੰ ਆਪਣੇ ਪਿਓ ਦਾਦੇ ਦੀਆਂ ਜ਼ਗੀਰਾਂ ਬਣਾ ਰੱਖਿਆ ਸੀ, ਜਿਨ੍ਹਾਂ ਨੇ ਪੰਜਾਬ ਦੀ ਸਰ ਜ਼ਮੀਨ ਨੂੰ ਆਪਣਾ ਹੀ ਘਰ ਘਾੜ ਜ਼ਮੀਨ ਸਮਝਦੇ ਸਨ, ਜਾਇਦਾਦ ਸਮਝਦੇ ਸਨ, ਸਾਡੇ ਗੁਰਦੁਆਰਿਆਂ ਗੁਰਧਾਮਾਂ ਨੂੰ। ਅੱਜ ਕਿੱਥੇ ਉਹਨਾਂ ਰਾਜਿਆਂ ਦੇ ਰਾਜ, ਅੱਜ ਕਿੱਥੇ ਨੇ ਉਹਨਾਂ ਦੇ ਗੁਰਮੁਖ ਪਿਆਰਿਓ ਸ਼ਾਹੀ ਫੁਰਮਾਨ, ਅੱਜ ਕਿੱਥੇ ਉਹਨਾਂ ਦਾ ਜ਼ਬਰ ਤੇ ਜ਼ੁਲਮ। ਅੱਜ ਗੁਰੂ ਗ੍ਰੰਥ ਪੰਥ ਦੀ ਹਾਜ਼ਰੀ ਚ ਆ ਪੰਥ ਖਾਲਸਾ ਜੁੜ ਕੇ ਸਜ ਕੇ ਗੁਰਬਾਣੀ ਕਥਾ ਕੀਰਤਨ ਸਮਾਗਮਾਂ ਦਾ ਆਨੰਦ ਮਾਣ ਰਿਹਾ। ਇਹ ਸਤਿਗੁਰ ਦੀ ਰਹਿਮਤ ਹੈ, ਖਾਲਸਾ ਪੰਥ ਦੀ ਜਿੱਤ, ਖਾਲਸਾ ਪੰਥ ਦਾ ਝੰਡਾ ਬੁਲੰਦ ਹੋਇਆ। ਗੁਰਮੁਖ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਹੈ, ਬੜਾ ਜ਼ਬਰ ਜ਼ੁਲਮ ਕੀਤਾ, ਤੁਹਾਨੂੰ ਪਤਾ ਹੀ ਹੈ, ਆਹੀ ਪੰਡਾਲ, ਆਹੀ ਜਗ੍ਹਾ, ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਲਕੀ ਨੂੰ ਸੇਵਾਦਾਰਾਂ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ। ਆਹੀ ਧਰਤੀ ਹੈ, ਸਤਿਗੁਰ ਦੇ ਸਰੂਪ, ਇੱਥੋਂ ਗੁਰਮੁਖ ਪਿਆਰੇ ਸਰਕਾਰੀ ਜ਼ਬਰ ਜ਼ੁਲਮ ਦੇ ਨਾਲ, ਅੱਜ ਸਰਕਾਰਾਂ ਨਹੀਂ ਰਹੀਆਂ, ਅੱਜ ਕਿੱਥੇ ਨੇ ਉਹ ਲੋਕ ਗੁਰਮੁਖ ਪਿਆਰੇ, ਅੱਜ ਉਹਨਾਂ ਦਾ ਜ਼ਬਰ ਤੇ ਜ਼ੁਲਮ। ਪਰ ਅੱਜ ਖਾਲਸਾ ਪੰਥ ਦੀ ਗੁਰਮੁਖ ਪਿਆਰਿਓ ਚੜ੍ਹਦੀ ਕਲਾ, ਰੁੱਖਾਂ ਵਰਗੀ ਜ਼ਰਾਂਦ,
ਸਬਰ ਸ਼ੁਕਰ ਸਤਿਗੁਰ ਸੱਚੇ ਪਾਤਸ਼ਾਹ ਦਾ ਸਤਿਗੁਰ ਦੇ ਹੁਕਮ ਵਿੱਚ ਰਹਿ ਕੇ ਇਹਨਾਂ ਸਮਿਆਂ ਨੂੰ ਗੁਰਮੁਖ ਪਿਆਰੇ ਭਾਵੇਂ ਜੇਲ੍ਹਾਂ ਚ ਡੱਕਿਆ ਮੁਕਦਮੇ ਦਰਜ ਕੀਤੇ ਸਰਕਾਰਾਂ ਨੇ ਪਰ ਗੁਰੂ ਦਾ ਹੁਕਮ ਭਾਣਾ ਜਾਣ ਕੇ ਗੁਰਮੁਖ ਪਿਆਰੇ ਅੱਜ ਤੱਕ ਪਹੁੰਚੇ ਆ ਤੇ ਅੱਜ ਸਬਰ ਦੀ ਸੰਗਤਾਂ ਦੀ ਪੰਥ ਦੀ ਜਿੱਤ ਆ ਤੇ ਅੱਜ ਉਹ ਲੋਕ ਗੁਰਮੁਖ ਪਿਆਰਿਓ ਉਹਨਾਂ ਨੂੰ ਮੂੰਹ ਛੁਪਾਉਣ ਵਾਸਤੇ ਥਾਂ ਨੀ ਅੱਜ ਜਿਹੜੇ ਹਿਟਲਰ ਤੇ ਔਰੰਗਜ਼ੇਬ ਵਾਂਗ ਕਾਰਵਾਈਆਂ ਕਰਦੇ ਸਨ ਸੰਗਤਾਂ ਚ ਬੜਾ ਉਤਸ਼ਾਹ ਬੜਾ ਖੇੜਾ ਹੈ ਕਿ ਕਈ ਸਾਲਾਂ ਬਾਅਦ ਇੱਥੇ ਗੁਰਮੁਖ ਪਿਆਰਿਓ ਦੀਵਾਨ ਸਜੇ ਆ ਬੜਾ ਜ਼ਬਰ ਜ਼ੁਲਮ ਕਰਦੇ ਰਹੇ ਹਾਕਮ ਲੋਕ ਅੱਜ ਸਤਿਗੁਰ ਨੇ ਰਹਿਮਤ ਕੀਤੀ ਹੈ ਸੰਗਤਾਂ ਸੇਵਾ ਕਰ ਰਹੀਆਂ ਨੇ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੀਆਂ ਲੱਖਾਂ ਸੰਗਤਾਂ ਆ ਰਹੀਆਂ ਨੇ ਥਾਂ ਥਾਂ ਦੇ ਉੱਤੇ ਲੰਗਰ ਲੱਗੇ ਆ ਕਥਾ ਕੀਰਤਨ ਦਰਬਾਰ ਸਜ ਰਹੇ ਆ ਇਹੋ ਜਿਹੀਆਂ ਪਾਬੰਦੀਆਂ ਵੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋ ਸਕਦਾ ਇੱਥੇ ਕਥਾ ਕੀਰਤਨ ਨਹੀਂ ਹੋ ਸਕਦਾ ਦੱਸੋ ਗੁਰਮੁਖ ਪਿਆਰਿਓ ਪੰਥ ਖਾਲਸਾ ਇੱਥੇ ਵਿਸਾਖੀ ਮਨਾਉਣ ਆਉਂਦਾ ਦਰਸ਼ਨ ਇਸ਼ਨਾਨ ਕਰਨ ਆਉਂਦਾ ਗੁਰਬਾਣੀ ਕਥਾ ਕੀਰਤਨ ਸੁਣਨ ਵਾਸਤੇ ਆਉਂਦਾ ਜੇ ਇੱਥੇ ਸਤਿਗੁਰ ਦਾ ਪ੍ਰਕਾਸ਼ ਨਹੀਂ ਹੋਣਾ ਜੇ ਇੱਥੇ ਕਥਾ ਕੀਰਤਨ ਨਹੀਂ ਹੋਣਾ ਤੇ ਗੁਰਮੁਖ ਪਿਆਰਿਓ ਫਿਰ ਕੀ ਇੱਥੇ ਨਾਟਕ ਚੱਲਣੇ ਆ ਸਰਕਸਾਂ ਚੱਲਣੀਆਂ ਨੇ ਉਹਨਾਂ ਵਾਸਤੇ ਜਗ੍ਹਾ ਇਹ ਕੋਈ ਮੇਲੇ ਥੋੜੀ ਹੈ ਇਹ ਤਾਂ ਜੋੜ ਮੇਲੇ ਗੁਰਮੁਖ ਪਿਆਰੇ ਜੁੜਨਾ ਸਤਿਗੁਰ ਦੇ ਨਾਲ ਸਿੱਖੀ ਨਾਲ ਸਿਧਾਂਤਾਂ ਨਾਲ ਉਸ ਇਤਿਹਾਸ ਨੂੰ ਬਚਣਾ ਸਤਿਗੁਰ ਦੇ ਜੀਵਨ ਨੂੰ ਸਤਿਗੁਰ ਦੇ ਪਰਉਪਕਾਰਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਬਾਣੀ ਨੂੰ ਉਹਨੂੰ ਸੁਣਨ ਵਾਸਤੇ ਪੜ੍ਹਨ ਵਾਸਤੇ ਨਤਮਸਤਕ ਹੋਣ ਵਾਸਤੇ ਲੱਖਾਂ ਸੰਗਤਾਂ ਇੱਥੇ ਕੰਮਾਂ ਕਾਜਾਂ ਤੋਂ ਵਿਹਲ ਪਾ ਕੇ ਕੰਮਾਂ ਕਾਜਾਂ ਨੂੰ ਸੰਕੋਚਦੇ ਹੋਏ ਇੱਥੇ ਪਹੁੰਚਦੀਆਂ ਨੇ ਦੇਸਾਂ ਪਰਦੇਸਾਂ ਤੋਂ ਆਓ ਆਪ ਸੰਗਤਾਂ ਨੂੰ ਮੁਬਾਰਕਾਂ ਨੇ ਕਈ ਸਾਲਾਂ ਤੋਂ ਬਾਅਦ ਇੱਥੇ ਪੰਡਾਲਾਂ ਵਿੱਚ ਦੀਵਾਨ ਕਿਉਂਕਿ ਪਿਛਲੇ ਸਾਲ ਇੱਥੇ ਹੀ ਸਮਾਗਮ ਸਨ ਆ ਸਾਹਮਣੀ ਜਗ੍ਹਾ ਦੇ ਵਿੱਚ ਗੁਰਦੁਆਰਾ ਨਾਨਕ ਸਰ ਜੋ ਗੁਰਮੁਖ ਪਿਆਰੇ ਸਾਹਮਣੇ ਤਖ਼ਤ ਸਾਹਿਬ ਦੇ ਬਣਿਆ ਹੋਇਆ ਉਹਨਾਂ ਕੋਲੇ ਜਗ੍ਹਾ ਉਹਨਾਂ ਨੇ ਦੇਵੀ ਦਿੱਤੀ ਗੁਰਮੁਖ ਪਿਆਰੇ ਬਕਾਇਦਾ ਲਿਖਤੀ ਰੂਪ ਦੇ ਅੰਦਰ ਐਫੀਡੇਵਿਟ ਤੇ ਲਿਖ ਕੇ ਪਰ ਸਰਕਾਰ ਨੇ ਦੇਖੋ ਕਿਸੇ ਦੀ ਜਗ੍ਹਾ ਤੇ ਵੀ ਕਬਜ਼ਾ ਕਰ ਲਿਆ ਕਿ ਇੱਥੇ ਕਥਾ ਕੀਰਤਨ ਦਰਬਾਰ ਨਹੀਂ ਕਰਨ ਦੇਣਾ ਜ਼ਬਰਦਸਤੀ ਫੋਰਸਾਂ ਬਿਠਾ ਦਿੱਤੀਆਂ ਪਰ ਅੱਜ ਸਤਿਗੁਰ ਨੇ ਰਹਿਮਤ ਕੀਤੀ ਹੈ ਭਾਵੇਂ ਕੁਝ ਸਾਲ ਪਹਿਲਾਂ ਆਹੀ ਦੀਵਾਨ ਹਾਲ ਮੁੱਖ ਦੀਵਾਨ ਹਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਥੇ ਦੀਵਾਨ ਸਜੇ ਲੰਗਰ ਸਜੇ ਪਰ ਤੁਹਾਨੂੰ ਪਤਾ ਜੋ ਵਰਤਾਰੇ ਵਰਤਦੇ ਰਹੇ ਸਰਕਾਰਾਂ ਦਾ ਜ਼ਬਰ ਜ਼ੁਲਮ ਗੁਰਬਾਣੀ ਦੀ ਸੱਚਾਈ ਦੀ ਗੱਲ ਇਤਿਹਾਸ ਦੀ ਸੱਚਾਈ ਦੀ ਗੱਲ ਹੱਕ ਸੱਚ ਇਨਸਾਫ ਦੀ ਗੱਲ ਨਹੀਂ ਸੀ ਕਰਨ ਦਿੰਦੀ ਜਾਂਦੀ ਗੁਰਮੁਖ ਪਿਆਰੇ ਪਾਬੰਦੀਆਂ ਜੇ ਤੁਸੀਂ ਗੁਰਬਾਣੀ ਦਾ ਸੱਚ ਇਤਿਹਾਸ ਦਾ ਸੱਚ ਸੰਗਤਾਂ ਦੇ ਸਾਹਮਣੇ ਰੱਖਦੇ ਮੁਕਦਮੇ ਜੇਲ੍ਹਾਂ ਅੱਜ ਵੀ ਕਿੰਨੇ ਗੁਰਮੁਖ ਪਿਆਰੇ ਮੁਕਦਮੇ ਚੱਲਦੇ ਉਸ ਸਮੇਂ ਦੇ ਝੂਠੇ ਮੁਕਦਮੇ ਦਰਜ ਕੀਤੇ ਹੋਏ ਅੱਜ ਵੀ ਉਹ ਜੇਲ੍ਹਾਂ ਆਹੀ ਵਿਸਾਖੀ ਗੁਰਮੁਖ ਪਿਆਰੇ ਤਖ਼ਤ ਸ੍ਰੀ ਦਮਦਮਾ ਸਾਹਿਬ ਇੱਥੇ ਆਏ ਸੇਵਾ ਕਰਨ ਵਾਸਤੇ ਇੱਥੇ ਆਏ ਗੁਰਮੁਖ ਪਿਆਰੇ ਕਥਾ ਕੀਰਤਨ ਦਰਬਾਰ ਕਰਨ ਪਰ ਜ਼ਾਲਮ ਹਕੂਮਤ ਨੇ ਫੜ ਕੇ ਗੁਰਮੁਖ ਪਿਆਰੇ ਇੱਥੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਵਿਸਾਖੀ ਤੋਂ ਬਾਅਦ ਇੱਕ ਹਫ਼ਤੇ ਤੋਂ ਬਾਅਦ ਉੱਥੋਂ ਗੁਰਮੁਖ ਪਿਆਰੇ ਰਿਹਾਈਆਂ ਹੋਈਆਂ ਸੇਵਾਦਾਰ ਵੀ ਜਥਾ ਵੀ ਸਭ ਬਠਿੰਡਾ ਜੇਲ੍ਹ ਵਿੱਚ ਬੰਦ ਪਰ ਅੱਜ ਸਤਿਗੁਰ ਨੇ ਰਹਿਮਤ ਕੀਤੀ ਗੁਰਮੁਖ ਪਿਆਰੇ ਹਕੂਮਤਾਂ ਦਾ ਨਾਸ ਹਰਨਾਕਸ਼ ਦਾ ਨਾਸ ਜਿਵੇਂ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਗੁਰਬਾਣੀ ਦਾ ਵਚਨ ਆਪਣੇ ਭਗਤਾਂ ਸੇਵਕਾਂ ਸੇਵਾਦਾਰਾਂ ਆਪਣਿਆਂ ਦੀ ਪੈਜ ਪਰਮਾਤਮਾ ਆਪ ਰੱਖਦਾ ਲਾਜ ਆਪ ਰੱਖਦਾ ਭਾਵੇਂ ਉਹਦੇ ਵਾਸਤੇ ਹਰਨਾਕਸ਼ਾਂ ਦਾ ਅੰਤ ਕਿਉਂ ਨਾ ਕਰਨਾ ਪਏ ਹਰਨਾਕਸ਼ ਦਾ ਅੰਤ ਜਿਹਨੇ ਇੰਨੇ ਵਰ ਵੀ ਲੈ ਛੱਡੇ ਸਨ ਤੇ ਅੱਜ ਦੇ ਹਰਨਾਕਸ਼ ਉਹਨਾਂ ਨੇ ਵੀ ਵਰਾਂ ਵਾਲੀ ਕਿਹੜੀ ਕਸਰ ਛੱਡੀ ਆ ਸਾਰੇ ਗੁਰਮੁਖ ਪਿਆਰੇ ਜਿੰਨੇ ਪੰਥ ਰਤਨ ਫਖਰੇ ਕੌਮ ਪੰਥ ਦੇ ਅਵਾਰਡ ਜਿਹੜੇ ਸੇਵਾਦਾਰਾਂ ਨੂੰ ਪੰਥ ਲਈ ਕੁਰਬਾਨੀਆਂ ਕਰਨ ਵਾਲਿਆਂ ਨੂੰ ਦਿੱਤੇ ਜਾਂਦੇ ਆ ਉਹ ਆਪਣੇ ਚਾਪਲੂਸਾਂ ਸਪਾਹ ਸਲਾਰਾਂ ਦੇ ਕੋਲੋਂ ਗੁਰਮੁਖ ਪਿਆਰੇ ਜਿਹੜੇ ਅਵਾਰਡ ਬਸ ਆਪ ਹੀ ਸਾਰੇ ਆਪਣੇ ਝੋਲੀ ਚ ਪਾ ਲਏ ਜੇ ਅੱਜ ਗੁਰਮੁਖ ਪਿਆਰੇ ਪੰਥ ਦਾ ਨੁਕਸਾਨ ਕਰਨ ਵਾਲਿਆਂ ਨੂੰ ਫਖਰੇ ਕੌਮ ਤੇ ਪੰਥ ਰਤਨ ਦਿੱਤਾ ਜਾਊਗਾ ਫਿਰ ਪੰਥ ਦੀ ਸੇਵਾ ਕਰਨ ਵਾਲਿਆਂ ਨੂੰ ਕਿਹੜੇ ਵਾਰਡ ਦਿੱਤੇ ਜਾਣਗੇ ਉਹਨਾਂ ਲਈ ਕਿਹੜੀ ਸੇਵਾ
ਅੱਜ ਜੋ ਕੁਛ ਹੋਇਆ ਤੁਹਾਡੇ ਸਾਹਮਣੇ ਰਹੋ ਵਿਚਾਰ ਮੈਂ ਇਸ ਪਾਸੇ ਵਿਸਤਾਰ ਵਿੱਚ ਨਾ ਜਾਵਾਂ ਆਰੰਭਤਾ ਦੇ ਦੀਵਾਨ ਵਿੱਚ ਮੈਂ ਅੱਜ ਕਿਉਂਕਿ ਗੁਰਮੁਖ ਪਿਆਰੇ ਅੱਜ 12 ਅਪ੍ਰੈਲ ਦਾ ਦਿਨ ਹੈ ਕੱਲ ਨੂੰ ਵਿਸਾਖੀ ਹੈ ਅੱਜ ਦਾ ਦੀਵਾਨ ਕੱਲ ਰਾਤ ਦਾ ਦੀਵਾਨ ਵੀ ਸਜਣਾ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਆਓ ਗੁਰਮੁਖ ਪਿਆਰੇ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਖੁਸ਼ੀਆਂ ਤੁਸੀਂ ਇਸ ਸਰ ਜ਼ਮੀਨ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਅੱਜ ਦੇਖੋ ਸਤਿਗੁਰ ਨੇ ਰਹਿਮਤ ਕੀਤੀ ਹੈ ਆਪਾਂ ਸਾਰੇ ਸੱਜ ਬੈਠੇ ਆ 10 ਨਵੰਬਰ 2015 ਸਰਬੱਤ ਖਾਲਸਾ ਗੁਰਮੁਖ ਪਿਆਰੇ ਸ਼ਹੀਦਾਂ ਦੀ ਪਾਵਨ ਧਰਤੀ ਚੰਬਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਜਿੱਥੇ ਹੋਰ ਸੇਵਾਵਾਂ ਕਰਦੇ ਸਾਂ ਉੱਥੇ ਤੁਸੀਂ ਪੰਥ ਨੇ ਇਸ ਪਾਵਨ ਤਖ਼ਤ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਵੀ ਸੌਂਪੀ ਪਰ ਅਸੀਂ ਕਦੇ ਮਰਿਆਦਾਵਾਂ ਚ ਦਖਲ ਨਹੀਂ ਦਿੱਤਾ ਗੁਰਮੁਖ ਪਿਆਰੇ ਅੱਜ ਤੱਕ ਇਹਨਾਂ ਤਖ਼ਤਾਂ ਤੇ ਦਰਸ਼ਨ ਇਸ਼ਨਾਨ ਕਰਦੇ ਆ ਭਾਵੇਂ ਸਰਕਾਰਾਂ ਨੇ ਦਰਸ਼ਨ ਇਸ਼ਨਾਨ ਤੇ ਵੀ ਪਾਬੰਦੀਆਂ ਲਾਈਆਂ ਪਰ ਖਿਆਲ ਕਰਿਓ ਗੁਰਮੁਖ ਪਿਆਰੇ ਅੱਜ ਸਤਿਗੁਰ ਨੇ ਰਹਿਮਤ ਕੀਤੀ ਹੈ ਅੱਜ ਇੱਥੇ ਤੁਸੀਂ ਸੇਵਾਵਾਂ ਨਿਭਾ ਰਹੇ ਹੋ ਕਥਾ ਕੀਰਤਨ ਦਰਬਾਰ ਆਪਾਂ ਕਰ ਸੁਣ ਰਹੇ ਹਾਂ ਸਮਾਂ ਆਵੇਗਾ ਜਦੋਂ ਸਾਰੀਆਂ ਸੇਵਾਵਾਂ ਗੁਰਮੁਖ ਪਿਆਰੇ ਖਾਲਸਾ ਪੰਥ ਖੁਦ ਕਰੇਗਾ ਔਰ ਇਹ ਜਿਹੜੀ ਤਾਨਾ ਸ਼ਾਹੀ ਗੁਰਮੁਖ ਪਿਆਰੇ ਹਿਟਲਰ ਸ਼ਾਹੀ ਨਾਦਰ ਸ਼ਾਹੀ ਕੁਝ ਬਾਕੀ ਬਚੀ ਹੈ ਉਹ ਵੀ ਪੰਥ ਨੇ ਗੁਰਮੁਖ ਪਿਆਰੇ ਥੋੜੇ ਸਮੇਂ ਤੱਕ ਦੂਰ ਕਰ ਦੇਣੀ ਆਪਣੇ ਪਾਵਨ ਤਖ਼ਤਾਂ ਸ਼੍ਰੋਮਣੀ ਸੰਸਥਾਵਾਂ ਆਪਣੇ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ ਵੀ ਪੰਥ ਨੇ ਆਪ ਕਰਨੀ ਹੈ ਪੰਥ ਕਰਦਾ ਰਿਹਾ ਕਰੇਗਾ ਜੋ ਅੱਜ ਹਾਲਾਤ ਨੇ ਜਾਂ ਤੇ ਸੁਧਾਰ ਕਰਨਾ ਪਵੇਗਾ ਨਹੀਂ ਤੇ ਗੁਰਮੁਖ ਪਿਆਰੇ ਨਰੈਣੂ ਮਹੰਤ ਵਾਲੇ ਕਾਰਜ ਛੱਡਣੇ ਪੈਣਗੇ ਉਹਨਾਂ ਲੋਕਾਂ ਨੂੰ ਕਿਉਂਕਿ ਪੰਥ ਇਸ ਨੂੰ ਬਰਦਾਸ਼ਤ ਨਹੀਂ ਕਰਦਾ ਗੁਰੂ ਕਾ ਪੰਥ ਖਾਲਸਾ ਅੱਜ ਜਾਗਰੂਕ ਹੋ ਰਿਹਾ ਮੈਂ ਇਸ ਗੱਲ ਦੀ ਵਧਾਈ ਦਿੰਦਾ ਮੁਬਾਰਕ ਦਿੰਦਾ ਆਪਣੇ ਗੁਰਦੁਆਰਿਆਂ ਗੁਰਧਾਮਾਂ ਆਪਣੇ ਪਾਵਨ ਤਖ਼ਤਾਂ ਆਪਣੇ ਗੁਰਮੁਖ ਪਿਆਰੇ ਆਣ ਸ਼ਾਨ ਦੀ ਬਹਾਲੀ ਵਾਸਤੇ ਔਰ ਇਹੀ ਇਹਨਾਂ ਜੋੜ ਮੇਲਿਆਂ ਦਾ ਸੰਦੇਸ਼ ਇਹੀ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਸੰਦੇਸ਼ ਹੈ ਜੇ ਜੀਵ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ ਅਣਖ ਤੇ ਗੈਰਤ ਮਰ ਚੁੱਕੀ ਸੀ ਭਾਰਤ ਦੇਸ਼ ਦੇ ਲੋਕਾਂ ਦੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਅਣਖ ਤੇ ਗੈਰਤ ਪੈਦਾ ਕੀਤੇ ਗੁਰਮੁਖ ਪਿਆਰਿਓ ਖਾਲਸਾ ਪੰਥ ਦੀ ਸਿਰਜਣਾ ਕਰਕੇ ਅਣਖ ਤੇ ਗੈਰਤ ਪੈਦਾ ਕੀਤੇ ਨਹੀਂ ਤੇ ਇੱਥੋਂ ਦੇ ਲੋਕ ਅਣਖ ਤੇ ਗੈਰਤ ਨਾਂ ਦੀ ਚੀਜ਼ ਨਹੀਂ ਸੀ ਜ਼ਾਲਮ ਜਰਵਾਣੇ ਆਉਂਦੇ ਸਨ ਬਹੁ ਬੇਟੀਆਂ ਦੇ ਡੋਲੇ ਬੰਨ ਕੇ ਲੈ ਜਾਂਦੇ ਸਨ ਖੂਨ ਪਸੀਨੇ ਦੀ ਕਮਾਈ ਲੁੱਟ ਕੇ ਲੈ ਜਾਂਦੇ ਸਨ ਉਹਨਾਂ ਦਾ ਰਾਹ ਰੋਕਣ ਵਾਲਾ ਕੋਈ ਨਹੀਂ ਸੀ ਇਤਿਹਾਸ ਵੱਲ ਨਿਗਾਹ ਮਾਰੀਏ ਇਤਿਹਾਸ ਉਹੀ ਹੈ ਸਤਿਗੁਰਾਂ ਦਾ ਪਰ ਉਸ ਇਤਿਹਾਸ ਨੂੰ ਅਸੀਂ ਪੜ ਸੁਣ ਵਿਚਾਰ ਤੇ ਮੰਨ ਲਈਏ ਸਿੱਖਿਆ ਲੈ ਲਈਏ ਇਤਿਹਾਸ ਤੋਂ ਸਿੱਖਿਆ ਕੀ ਮਿਲਦੀ ਹੈ ਭਾਰਤ ਦੇਸ਼ ਦੇ ਲੋਕ ਇਹਨੇ ਅਣਖ ਤੇ ਗੈਰਤ ਤੋਂ ਹੀਣੇ ਹੋ ਚੁੱਕੇ ਸਨ ਆਉਂਦੇ ਸਨ ਨਾਦਰ ਵਰਗੇ ਚੜ ਕੇ ਅਬਦਾਲੀ ਵਾਲੇ ਵਰਗੇ ਚੜ ਕੇ ਬਹੁ ਬੇਟੀਆਂ ਦੇ ਡੋਲੇ ਬੰਨਦੇ ਲੈ ਜਾਂਦੇ ਕੋਈ ਰਾਹ ਰੋਕਣ ਵਾਲਾ ਨਹੀਂ ਇੱਥੇ ਇੱਕ ਕਹਾਵਤ ਮਸ਼ਹੂਰ ਹੋ ਚੁੱਕੀ ਸੀ ਸਾਡੇ ਦੇਸ਼ ਦੇ ਅੰਦਰ ਕਹਿੰਦੇ ਖਾਧਾ ਪੀਤਾ ਲਾਹੇ ਦਾ ਤੇ ਰਹਿੰਦਾ ਅਹਿਮਦ ਸਾਹੇ ਦਾ ਕਹਿੰਦੇ ਜੋ ਖਾ ਪੀ ਲਿਆ ਉਹ ਤੁਹਾਡਾ ਜਿਹੜਾ ਬਚ ਗਿਆ ਉਹ ਤੇ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਲੈ ਜਾਣਾ ਲੈ ਜਾਂਦੇ ਸਨ ਲੁੱਟ ਕੇ ਕੋਈ ਰਾਹ ਰੋਕਣ ਵਾਲਾ ਨਹੀਂ ਅਣਖ ਤੇ ਗੈਰਤ ਮਰ ਚੁੱਕੀ ਸੀ ਇੱਥੇ ਬਾਪ ਖੁਦ ਧੀਆਂ ਦੇ ਹੱਥ ਜ਼ਾਲਮ ਜ਼ਰਵਾਣਿਆਂ ਨੂੰ ਫੜਾ ਦਿੰਦੇ ਸਨ ਭੈਣਾਂ ਦੇ ਹੱਥ ਭਰਾ ਹੱਥ ਫੜਾ ਦਿੰਦੇ ਸੀ ਉਹਨਾਂ ਜ਼ਾਲਮ ਜ਼ਰਵਾਣਿਆਂ ਨੂੰ ਆਪਣੀ ਜਾਨ ਬਚਾਉਣ ਵਾਸਤੇ ਪਤੀ ਪਤਨੀਆਂ ਦੇ ਹੱਥ ਫੜਾ ਦਿੰਦੇ ਸਨ ਕਿ ਸਾਡੀ ਬੰਦ ਖਲਾਸੀ ਸਾਡੀ ਜਾਨ ਦੀ ਖਲਾਸੀ ਕਰੋ ਜੋ ਲਜਾਣਾ ਲੈ ਜਾਓ ਪਰ ਸਾਨੂੰ ਬਖਸ਼ ਦਿਓ ਤਾਂ ਹੀ 18-18 ਹਜ਼ਾਰ ਬਹੁ ਬੇਟੀਆਂ ਦੇ ਡੋਲੇ ਬੰਨ ਕੇ ਨਾਦਰ ਦੀਆਂ ਫੌਜਾਂ ਅਬਦਾਲੀ ਦੀਆਂ ਫੌਜਾਂ ਇੱਥੋਂ ਲੈ ਜਾਂਦੀਆਂ ਕੋਈ ਰਾਹ ਰੋਕਣ ਵਾਲਾ ਨਹੀਂ ਸੀ ਅਣਖ ਤੇ ਗੈਰਤ ਮਰ ਚੁੱਕੀ ਸੀ ਇੱਥੋਂ ਦੇ ਲੋਕਾਂ ਦੀ ਗੁਰਮੁਖ ਪਿਆਰੇ ਆਉਂਦੇ ਸੀ ਏਡੇ ਏਡੇ ਕੱਦਾਵਰ ਜ਼ਾਲਮ ਜ਼ਰਵਾਣੇ ਜੋ ਗੁਰਮੁਖ ਪਿਆਰੇ ਅਫਗਾਨੀਆਂ ਦੀ ਗੱਲ ਆਉਂਦੇ ਸਨ ਉਹ ਅਫਗਾਨੀ ਤੇ ਦੁਰਾਨੀ ਨਾਦਰ ਸ਼ਾਹ ਵਰਗੇ
ਅਬਦਾਲੀ ਵਰਗੇ ਏਡੇ ਏਡੇ ਕੱਦਾਵਰ ਤੇ ਏਡੇ ਏਡੇ ਜ਼ਬਰਦਸਤ ਨਾਂ ਸਨ ਉਹਨਾਂ ਦੇ ਕਿ ਨਾਂ ਸੁਣ ਕੇ ਹੀ ਇੱਥੋਂ ਦੇ ਲੋਕ ਅੱਧੇ ਦਹਿਲ ਜਾਂਦੇ ਸਨ। ਕਿਸੇ ਦਾ ਨਾਂ ਜ਼ਬਰਦਸਤ ਖਾਨ, ਨਾਰ ਖਾਨ, ਵੱਡੇ ਵੱਡੇ ਨਾਂ ਸੀ ਉਹਨਾਂ ਦੇ ਤੇ ਭਾਰਤ ਦੇ ਲੋਕਾਂ ਦੇ ਇੱਥੋਂ ਦੇ ਲੋਕਾਂ ਦੇ ਨਾਂ ਕੀ ਸੀ? ਕਿਸੇ ਦਾ ਨਾਂ ਕਾਸ਼ੀ ਰਾਮ, ਕਿਸੇ ਦਾ ਨਾਂ ਤੋਲਾ ਰਾਮ, ਕਿਸੇ ਦਾ ਨਾਂ ਸ਼ਟੰਕੀ ਮੱਲ, ਕਿਸੇ ਦਾ ਨਾਂ ਘਾਟੇ ਸ਼ਾਹ। ਸੁਣ ਕੇ ਹੀ ਬੰਦੇ ਦਾ ਅੱਧਾ ਦਿਲ ਬੈਠ ਜਾਂਦਾ ਤੇ ਉਹਨਾਂ ਦੇ ਨਾਂ ਸੁਣ ਕੇ ਘਬਰਾ ਜਾਂਦੇ ਸਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਣਖ ਤੇ ਗੈਰਤ ਜਿੰਦਾ ਕਰਨ ਵਾਸਤੇ, ਉਹ ਡਰ ਨੂੰ ਕੱਢਣ ਵਾਸਤੇ ਸਤਿਗੁਰ ਨੇ ਆਖਿਆ ਆਓ 1699 ਦੀ ਵਿਸਾਖੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰ ਨੇ ਦਾਸਾਂ ਰਾਮਾਂ ਤੇ ਚੰਦਾਂ ਨੂੰ ਸਿੰਘ ਬਣਾਇਆ। ਪੰਜ ਸਿਰਾਂ ਦੀ ਭੇਟਾ ਲੈ ਕੇ ਅੰਮ੍ਰਿਤ ਦੀ ਦਾਤ ਬਖਸ਼ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਖਿਆ ਆਓ ਤੁਹਾਡੇ ਚੋਂ ਅਣਖ ਤੇ ਗੈਰਤ ਜਿਹੜੀ ਮਰ ਚੁੱਕੀ ਆ ਉਸਨੂੰ ਪੈਦਾ ਕਰਾਂ, ਤੁਹਾਡੀਆਂ ਸਰਦਾਰੀਆਂ ਬਹਾਲ ਕਰਾਂ, ਤੁਹਾਨੂੰ ਰਾਜ ਭਾਗ ਦੇਣਾ ਹੈ, ਅਕਾਲ ਪੁਰਖ ਦੀ ਆਗਿਆ, ਅਕਾਲ ਪੁਰਖ ਦਾ ਹੁਕਮ ਹੈ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬਾਜਾਂ ਵਾਲੇ ਸਤਿਗੁਰ ਨੇ ਆਖਿਆ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾ ਹੀ, ਤਿੰਨ ਹੀ ਕੋ ਸਰਦਾਰ ਬਣਾਊ, ਚਿੜੀਆਂ ਸੇ ਮੈਂ ਬਾਜ ਤੜਾਊ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊ, ਸਵਾ ਲਾਖ ਸੇ ਏਕ ਲੜਾਊ ਤਵੇ ਗੋਬਿੰਦ ਸਿੰਘ ਨਾਮ ਕਹਾਊ। ਕੀ ਆਖਿਆ ਸਤਿਗੁਰ ਨੇ? ਬੋਲੋ ਹਾਂ ਸਾਰੇ, ਵੱਡੀ ਗਿਣਤੀ ਚ ਖਾਲਸਾ ਪੰਥ ਸੱਜ ਬੈਠਾ, ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕੋਈ ਰਸਣਾ ਵਾਂਝੀ ਨਾ ਰਹੇ। ਸਾਰੇ ਮਾਈ ਭਾਈ ਗੱਜ ਕੇ ਜਵਾਬ ਦਿਓ, ਸਤਿਗੁਰ ਨੇ ਆਖਿਆ ਚਿੜੀਆਂ ਸੇ ਮੈਂ ਬਾਜ ਤੜਾਊ, ਸਵਾ ਲਾਖ ਸੇ ਏਕ ਲੜਾਊ ਤਵੇ ਗੋਬਿੰਦ ਸਿੰਘ ਨਾਮ ਕਹਾਊ। ਇੱਕ ਵਾਰ ਫਿਰ ਕਹਿ ਦਿਓ, ਕੀ ਆਖਿਆ? ਤਵੇ ਗੋਬਿੰਦ ਸਿੰਘ ਨਾਮ ਕਹਾਊ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ ਸਵਾ ਲੱਖ ਨਾਲ ਇੱਕ ਨੂੰ ਲੜਾਉਣਾ, ਐਸਾ ਪੰਥ ਸਜਾਉਣਾ। ਫਿਰ 1699 ਦੀ ਵਿਸਾਖੀ ਤੇ ਸਤਿਗੁਰ ਨੇ ਸਾਜਿਆ ਜਿਹੜੇ ਦਿਨ ਨੂੰ ਅੱਜ ਅਸੀਂ ਇੱਥੇ ਗੁਰੂ ਕਾਸੀ ਤਲਵੰਡੀ ਸਾਬੋ ਦੀ ਧਰਤੀ ਤੇ 2017 ਦੇ ਵਿੱਚ ਵੀ ਮਨਾ ਰਹੇ ਹਾਂ। ਅੱਜ ਤੋਂ 3 ਸਦੀਆਂ ਪਹਿਲਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਇਹ ਵਰਤਾਰਾ ਵਰਤਿਆ ਤੇ ਆਓ ਕੀ ਆਖਿਆ ਸੀ ਮੇਰੇ ਬਾਜਾਂ ਵਾਲੇ ਸਤਿਗੁਰ ਨੇ? ਆਖਿਆ ਤੁਹਾਨੂੰ ਦਾਸਾਂ ਰਾਮਾਂ ਚੰਦਾਂ ਨੂੰ ਸਿੰਘ ਬਣਾਉਣਾ, ਸਰਦਾਰ ਬਣਾਉਣਾ, ਅਣਖ ਤੇ ਗੈਰਤ ਤੁਹਾਡੇ ਵਿੱਚ ਜਿਹੜੀ ਮਰ ਚੁੱਕੀ ਉਹਨੂੰ ਪੈਦਾ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਚਿੜੀਆਂ ਤੋਂ ਬਾਜ ਤੜਾਉਣੇ ਆ, ਗਿੱਦੜਾਂ ਤੋਂ ਸ਼ੇਰ ਬਣਾਉਣੇ ਆ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਬਖਸ਼ਿਸ਼ ਕੀਤੀ ਸਾਡੇ ਤੇ, ਕੀ ਆਖਿਆ ਸੀ ਭਾਰਤ ਦੇ ਲੋਕਾਂ ਨੂੰ? ਆਓ ਜਰਾ ਰਸਨਾ ਸਫਲੀ ਕਰੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਵਾ ਲੱਖ ਨਾਲ ਇੱਕ ਨੂੰ ਲੜਾਉਂਗਾ, ਐਸਾ ਮੈਂ ਸਜਾਊਂ ਖਾਲਸਾ, ਲੱਖ ਨਾਲ ਇੱਕ ਨੂੰ ਲੜਾਉਂ, ਐਸਾ ਮੈਂ ਸਜਾਊਂ ਖਾਲਸਾ, ਲੱਖ ਨਾਲ ਇੱਕ ਨੂੰ ਲੜਾਉਂਗਾ, ਸਾਰੇ ਦੁੱਖ ਸਜਾਊਂ ਖਾਲਸਾ, ਸਵਾ ਲੱਖ ਨਾਲ ਲੱਖ ਨਾਲ ਜਾਊਂ ਮੇਰੇ ਪਿਆਰੇ ਪੰਥ
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਭਾਰਤ ਦੇ ਲੋਕਾਂ ਨੂੰ ਵੰਗਾਰ ਕੇ ਆਖਿਆ ਆਓ ਚਿੜੀਆਂ ਸੇ ਮੈਂ ਬਾਜ ਤੜਾਊਂ ਗਿਦੜਾਂ ਤੋਂ ਮੈਂ ਸ਼ੇਰ ਬਣਾਊਂ ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਫਿਰ ਕੇਵਲ ਆਖਿਆ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਦੁਨੀਆਂ ਦੇ ਸਾਹਮਣੇ ਕਰਕੇ ਦਿਖਾ ਦਿੱਤਾ ਆ ਜਿਹੜਾ ਦਿਨ ਮਨਾ ਰਹੇ ਫਿਰ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਸਿਰਾਂ ਦੀ ਭੇਟਾ ਲੈ ਕੇ ਖਾਲਸਾ ਪੰਥ ਸਾਜਿਆ ਦਾਸਾਂ ਰਾਮਾ ਚੰਦਾ ਨੂੰ ਸਿੰਘ ਬਣਾਇਆ ਪੰਜ ਕਕਾਰੀ ਮਰਜ਼ਾਦਾ ਬਖਸ਼ਿਸ਼ ਦਿੱਤੀ ਸਾਬਤ ਸਰੂਪ ਬਖਸ਼ਿਆ ਸੱਚੇ ਪਾਤਸ਼ਾਹ ਨੇ ਕੇਸ ਗੁਰੂ ਕੀ ਮੋਹਰ ਹੈ ਵਚਨ ਕੀਤਾ ਕੇਸਾਂ ਨੂੰ ਸਲਾਮਤ ਰੱਖਣਾ ਸਾਬਤ ਸੂਰਤ ਰਹਿਣਾ ਪੰਜ ਕਕਾਰੀ ਮਰਜ਼ਾਦਾ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਫਿਰ ਇਤਿਹਾਸ ਤੁਹਾਡੇ ਸਾਹਮਣੇ ਆ ਗੁਰਮੁਖ ਪਿਆਰੇ ਪਹਿਲਾਂ ਆਉਂਦੇ ਸੀ ਜ਼ਾਲਮ ਜਰਵਾਣੇ ਲੁੱਟ ਕੇ ਲੈ ਜਾਂਦੇ ਕੋਈ ਰਾਹ ਰੋਕਣ ਵਾਲਾ ਨਹੀਂ ਪਰ ਜਦੋਂ ਸਤਿਗੁਰ ਨੇ ਖਾਲਸਾ ਪੰਥ ਸਾਜਿਆ ਮੁੜ ਕੇ ਕੋਈ ਜ਼ਾਲਮ ਜਰਵਾਣਾ ਭਾਰਤ ਤੇ ਚੜ ਕੇ ਨਹੀਂ ਆਇਆ ਤੇ ਜੇ ਕੋਈ ਨਾਦਰ ਬਦਾਲੀ ਵਰਗਾ ਆਇਆ ਚੜ ਕੇ ਉਹ ਗੁਰੂ ਕੇ ਪੰਥ ਖਾਲਸੇ ਨੇ ਸੁੱਕਾ ਨਹੀਂ ਜਾਣ ਦਿੱਤਾ ਗੱਜ ਕੇ ਆਖੋ ਸਤਨਾ ਇੱਕ ਵਾਰ ਫਿਰ ਸਾਰੀ ਸੰਗਤ ਗੱਜ ਕੇ ਆਖੋ ਸਤਨਾ ਫਿਰ ਰਸਨਾ ਕਰੋ ਸਫਲ ਗੱਜ ਕੇ ਆਖੋ ਸਤਨਾ ਸਾਵਧਾਨ ਹੋ ਕੇ ਬੈਠੋ ਸਾਰੀਆਂ ਸੰਗਤਾਂ ਗੁਰਮੁਖ ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਇਤਿਹਾਸ ਗੁਰਬਾਣੀ ਦਾ ਗੁਰਮਤ ਦਾ ਲਾਹਾ ਲੈਣਾ ਇਤਿਹਾਸ ਤੁਹਾਡੇ ਸਾਹਮਣੇ ਆ ਇਹੋ ਜਿਹਾ ਖਾਲਸਾ ਸਾਜਿਆ ਸਤਿਗੁਰ ਨੇ ਜਿਹੜਾ ਸਿਰ ਤਲੀ ਤੇ ਰੱਖ ਕੇ ਵੀ ਲੜਿਆ ਸਿਰ ਤਲੀ ਤੇ ਰੱਖ ਕੇ ਸਿਰਲੱਥ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਇਤਿਹਾਸ ਆਪਾਂ ਪੜ ਸੁਣ ਲਈਏ ਗੁਰਮੁਖ ਪਿਆਰਿਓ ਸਾਡੇ ਸਾਹਮਣੇ ਭਾਵੇਂ ਅੱਜ ਬੜੀਆਂ ਸਾਜਿਸ਼ਾਂ ਹੋ ਰਹੀਆਂ ਨੇ ਇਤਿਹਾਸ ਬਦਲਿਆ ਜਾ ਰਿਹਾ ਇਤਿਹਾਸ ਮਿਲਾਵਟਾਂ ਹੋਈਆਂ ਮਿਲਾਵਟਾਂ ਨੂੰ ਕੱਢਿਆ ਜਾ ਸਕਦਾ ਪਰ ਮਿਲਾਵਟਾਂ ਦੇ ਨਾਂ ਤੇ ਇਤਿਹਾਸ ਨਹੀਂ ਬਦਲਿਆ ਜਾ ਸਕਦਾ ਜਿਹੜੀਆਂ ਮਿਲਾਵਟਾਂ ਨੇ ਉਹਨੂੰ ਖਾਲਸਾ ਪੰਥ ਨਹੀਂ ਮੰਨਦਾ ਸਵੀਕਾਰਦਾ ਨਹੀਂ ਪਰ ਗੁਰਮੁਖ ਪਿਆਰੇ ਜੋ ਇਤਿਹਾਸ ਹੈ ਉਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਧੰਨ ਧੰਨ ਬਾਬਾ ਦੀਪ ਸਿੰਘ ਦਾ ਇਤਿਹਾਸ ਜੋ ਅੱਜ ਤੱਕ ਪੜ੍ਹਿਆ ਸੁਣਿਆ ਜੋ ਅੱਜ ਤੱਕ ਲਿਖਿਆ ਗੁਰਮੁਖ ਪਿਆਰੇ ਸਾਡੇ ਕਰਨੀ ਵਾਲੇ ਬਜ਼ੁਰਗਾਂ ਮਹਾਂਪੁਰਖਾਂ ਵਿਦਵਾਨਾਂ ਨੇ ਸਿਰਲੱਥ ਯੋਧੇ ਸਿਰ ਤਲੀ ਤੇ ਰੱਖ ਕੇ ਲੜਨ ਵਾਲੇ ਜੇ ਤਸਵੀਰਾਂ ਵੀ ਪ੍ਰਚਲਿਤ ਹੋਈਆਂ ਭਾਵੇਂ ਮਨੋਕਲਪਤ ਹੈ ਪਰ ਉਹ ਇਤਿਹਾਸ ਦੇ ਝਰੋਖੇ ਉਹ ਇਤਿਹਾਸ ਵੱਲ ਨਿਗਾਹ ਮਾਰ ਕੇ ਉਹ ਤਸਵੀਰਾਂ ਬਣੀਆਂ ਧੰਨ ਬਾਬਾ ਦੀਪ ਸਿੰਘ ਦੀਆਂ ਸਿਰ ਤਲੀ ਤੇ ਰੱਖ ਕੇ ਜੰਗ ਕਰਨ ਦੀਆਂ ਇਹ ਸਿਰਲੱਥ ਯੋਧੇ ਬਾਬਾ ਦੀਪ ਸਿੰਘ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਉਹ ਬਚਨ ਕੇ ਚਿੜੀਓ ਸੇ ਮੈਂ ਬਾਜ ਤੜਾਊਂ
गिदड़ा तो मैं शेर बनाऊं, सवा लाख से एक लड़ाऊं, तबे गोविंद सिंह नाम कहाऊं, चमकौर गढ़ी दा इतिहास साडे सामने आ, जिथे गुरमुख प्यारे लखां फौजां दा मुकाबला गिनती दे सिंघां ने, और सब ज्यादा बाबा अजीत सिंह, सब ज्यादा बाबा जुझार सिंह ने कीता। पंज प्यारियां चो जिहड़े सतगुर ने पंज साजे सन, उन्हां चो तीन प्यारियां दी शहादत मुकाबला कीता, भाई मोहकम सिंह, प्यारे मोहकम सिंह, प्यारे साहिब सिंह और प्यारे हिम्मत सिंह दी शहादत चमकौर दे मैदान दे विच होई। इतिहास तुहाडे सामने गुरु दे बचना नूं उन्हां ने सफल कीता, अज उस इतिहास नूं बदलिया जा रहा। अज बाबा दीप सिंह दा इतिहास सिर तली ते रख के लड़न वाले सरलथ योधे गुरु दे बचन सन, किहो जिहा खालसा सजना, फिर देखो सतगुर दा साजिया नवाजिया आ तखत दमदमा साहब दी धरती ते आए हो। बाबा दीप सिंह दे भूरा साहब दे दर्शन करदे हो, जिथे बैठ के बाबा दीप सिंह ने तप कीता, बंदगी कीती, गुरु ग्रंथ साहब सच्चे पातशाह दी बाणी दे सतगुर दे स्वरूपां दे चार उलथे कीते। बाबा दीप सिंह ने हथीं गुरबाणी नूं लिखिया, गुरु गोबिंद सिंह सच्चे पातशाह ने सहायक लिखारी वजो ड्यूटी लाई सी, जदों सतगुर इत्थे सरूप लिखा रहे सन। भाई मनी सिंह बंद बंद कटाउण वाले, जिन्हां दा बाद विच बंद बंद कटिया गया, शहादत दा जाम पीता, उन्हां ने गुरबाणी नूं लिखिया। इतिहास कहिंदा कागज कलम स्याही ते कानियां दा इंतजाम बाबा दीप सिंह करदे सन। बाणी लिखी गई ते जिन्नियां गुरमुख प्यारे समगरी बची, जिन्नियां कानियां स्याही जो गजी गुरमुख प्यारे, आ गुरुद्वारा लिखण सर साहब दे दर्शन करदे। सतगुरु ने इस पावन सरोवर दे विच, इस सरोवर दे विच गुरमुख प्यारे ओ बाकी बची हुई समगरी जो गुरबाणी नूं लिखदिआं बची सी, ओ सारी लिखण सर सरोवर विच पा दित्ती गई। गुरु काशी होण दा वर दित्ता, जिवें कंसी बनारस ब्राह्मणां दा सनातन मन मत दा तीर्थ मन्निआ जांदा है, उत्थे विद्वान बनदे पंडित बनदे गुरमुख प्यारे विद्या पढ़ के वेद शास्त्रां पुराणां नूं। इसे तरह सतगुरु ने इस धरती नूं वर दित्ता, इह विद्या दी धरती है। अज इत्थे गुरमुख दे विद्यालय, गुरमुख दी इंस्टीट्यूट, अज इत्थे गुरमुख प्यारे स्कूल कॉलेज, ते अज यूनिवर्सिटियां तक गुरमुख प्यारे इत्थे गुरु कांसी कॉलेज और अज अकाल यूनिवर्सिटी, अज इह विद्या दी धरती, क्योंकि सतगुरु ने वर दिता सी गुरु की काशी है। गुरु काशी होने का वर सतगुरु सच्चे पातशाह दा आख्या, प्रगट है हमारी काशी। सतगुरु ने आख्या जिवें सनातन मत हिंदू धर्म दी कांसी बनारस नूं कांसी अज वाराणसी कह देंदे गुरमुख प्यारे, सतगुरु ने आख्या यह साडी गुरु की कांसी है। इत्थे ढोर मत वाले आके पढ़नगे, मूर्ख मत वालिआं नूं विद्या मिलेगी। अज लिखदे आ ना लिखण सर साहब विखे 35 अखरी सीने बसीने मर्यादा तुरी आ रही है, अज रेत दे उते 35 अखरी लिखदे जिन्हों गुरमुखी नहीं, गुरमत नहीं, विद्या नहीं आंदी। अज उते गुरमुख प्यारे 35 अखरी जदों ऊड़ा ऐड़ा लिखदे आ, श्रद्धा भावना दे नाल सतगुर सच्चे पातशाह दी बख्शिश हुंदी है, क्योंकि सतगुर दे वर जो गुरबाणी सतगुर सच्चे पातशाह ने लिखाई, जो समगरी बची उस लिखण सर सरोवर दे विच भेट कीती गई सी। मैं बेनती कर रहा सी गुरमुख प्यारे उस वेले सहायक लिखारी सन बाबा दीप सिंह, पर जदों भूरा साहब विच बैठे उदों खुद लिखारी बन के बाणी दे सरूप उतारे कीते बाबा दीप सिंह सरलथ जोधे। ओ गुरु दे प्यारियां ने अज कह दिंदे बाबा दीप सिंह दा सिर धड़ तों अलग नहीं सी होया। तरह तरह दियां कहानियां अज गुरमुख प्यारे, मैं समझदा ये नास्तिकता कामरेडी विचारधारा ये अज दी साइंस दी गल लो जी, सिर धड़ तों वखरा हो जावे बंदा किवें जो सकदा। गुरबाणी पढ़ो सतगुर सच्चे पातशाह दी बाणी दे अर्थ जो तुहानू चंगे लगदे उही ना कढ़ी जाओ तरोड़ मरोड़ के, स्पष्ट सीधे अर्थ आ सतगुर दी बाणी दे। सतगुर कहिंदे प्रभ भावै बिन सास ते रखै, जे प्रभु नूं भावे ते प्रभु बिना सास तों बिना सवासां तों भी जिंदा रख सकदा। जे सतगुर
ਸਤਿਗੁਰ ਪੰਜ ਸਿਰਾਂ ਨੂੰ ਵੱਢ ਕੇ ਜੋੜ ਸਕਦੇ ਆ। ਅੰਮ੍ਰਿਤ ਦੀ ਦਾਤ ਗੁਰਮੁਖ ਪਿਆਰੇ, ਸਤਿਗੁਰ ਮੇਰਾ ਮਾਰ ਜੀਵਲ ਹੈ, ਸਤਿਗੁਰ ਮੇਰਾ ਸਰਬ ਪ੍ਰਤਪਲ ਹੈ। ਇਹ ਕੋਈ ਗੁਰਮੁਖ ਪਿਆਰੇ ਦੁਨਿਆਵੀ ਪਖੰਡੀ ਗੁਰੂ ਨੂੰ ਤੇ ਗੁਰਮੁਖ ਪਿਆਰੇ ਉਸ ਗੱਲ ਦਾ ਫਿਕਰ ਹੋ ਸਕਦਾ ਵੀ ਏਦਾਂ ਨਹੀਂ ਕੀਤਾ ਜਾ ਸਕਦਾ, ਪਰ ਜਿਹੜਾ ਸੱਚਾ ਸਤਿਗੁਰ ਮਾਰ ਜਵਾਲਣ ਦੀ ਸਮਰੱਥਾ ਰੱਖਦਾ ਉਹਨੂੰ ਪੰਜ ਸਿਰਾਂ ਨੂੰ ਵੱਢ ਕੇ ਜੋੜਨਾ ਤੇ ਗੁਰਮੁਖ ਪਿਆਰਿਓ ਸਿਰ ਧੜ ਤੋਂ ਵੱਖਰਾ ਹੋਵੇ ਤੇ ਉਹਨੂੰ ਜਿਉਂਦੇ ਰੱਖਣਾ, ਉਸ ਵਾਸਤੇ ਕੁਝ ਵੀ ਗੁਰਮੁਖ ਪਿਆਰਿਓ ਮੁਸ਼ਕਲ ਨਹੀਂ ਹੈ। ਜੇ ਗੁਰਬਾਣੀ ਤੇ ਸ਼ਰਧਾ ਭਾਵਨਾ ਗੁਰੂ ਤੇ ਅਕਾਲ ਪੁਰਖ ਤੇ ਖੁਦਾ ਦੀ ਖੁਦਾਈ ਦੇ, ਜਿਸ ਦਿਨ ਆਪਾਂ ਇਹ ਕਹਿ ਦਿੱਤਾ ਨਾ ਏਦਾਂ ਨਹੀਂ ਹੋ ਸਕਦਾ, ਇਹਦਾ ਮਤਲਬ ਨਾਸਤਿਕ ਪੁਣਾ ਆ ਗਿਆ, ਕਾਮਰੇਡੀ ਵਿਚਾਰਧਾਰਾ ਆ ਗਈ। ਜਦੋਂ ਕਹਿ ਦਿੱਤਾ ਏਦਾਂ ਨਹੀਂ ਹੋ ਸਕਦਾ, ਇੰਪੋਸੀਬਲ ਨਹੀਂ ਹੋ ਸਕਦਾ ਇਸ ਤਰੀਕੇ ਦੇ ਨਾਲ, ਤੇ ਗੁਰਮੁਖ ਪਿਆਰੇ ਉਦਣ ਖੁਦਾ ਦੀ ਖੁਦਾਈ ਖਤਮ ਕਰ ਦਿੰਦੇ। ਅਸੀਂ ਇਹ ਸੋਚਦੇ ਗੁਰਮੁਖ ਪਿਆਰਿਓ ਵੀ ਖੁਦਾ ਦੀ ਖੁਦਾਈ ਖਤਮ, ਉਸ ਦਿਨ ਪਰਮੇਸ਼ਰ ਦੀ ਤਾਕਤ ਵਾਹਿਗੁਰੂ ਅਕਾਲ ਪੁਰਖ ਦੀ ਤਾਕਤ ਖਤਮ। ਜੇ ਸੈਂਸ ਅਨੁਸਾਰ ਸਾਰਾ ਕੁਝ ਵੇਖਣ ਲੱਗ ਗਏ, ਸੈਂਸ ਅਜੇ ਕੱਜ ਦੀਆਂ ਕੱਲ ਦੀਆਂ ਗੱਲਾਂ, ਸੈਂਸ ਖੋਜ ਰਹੀ ਆ, ਅਜੇ ਉਹਦੀ ਖੋਜ ਉੱਥੇ ਤੱਕ ਨਹੀਂ ਪਹੁੰਚੀ ਕਿ ਸਿਰ ਤੋਂ ਬਿਨਾਂ ਧੜ ਕੱਲਾ ਕਿਵੇਂ ਲੜ ਸਕਦਾ ਸਿਰ ਤਲੀ ਤੇ ਰੱਖ ਕੇ। ਪਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਅੰਦਰ ਗੁਰਮੁਖ ਪਿਆਰਿਓ ਸਾਇੰਸ ਦੀ ਖੋਜ ਉੱਥੇ ਪਹੁੰਚ ਜਾਵੇ। ਅੱਜ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਵੇਖਦੇ ਸਾਡੇ ਬਜ਼ੁਰਗਾਂ ਨੇ ਨਹੀਂ ਵੇਖੀਆਂ ਸਨ, ਅੱਜ ਉਹਨਾਂ ਨੂੰ ਚੰਬਾ ਲੱਗਦਾ, ਹੈਰਾਨੀ ਹੁੰਦੀ ਆ। ਜਿਹੜੀਆਂ ਅੱਜ ਵੇਖ ਰਹੇ ਆ ਉਹਨਾਂ ਨਹੀਂ ਸੀ ਦੇਖੀਆਂ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੁਸਤਾਂ ਨੇ ਚੀਜ਼ਾਂ ਵੇਖਣੀਆਂ, ਹੋ ਸਕਦਾ ਅਸੀਂ ਨਾ ਵੇਖ ਸਕੋ, ਸਕਦਾ ਸਾਡੇ ਹੁੰਦਿਆਂ ਹੀ ਅਜੇ ਸਾਡੀ ਆਰਜ਼ਾ ਵਿੱਚ ਹੀ ਇਹੋ ਜਿਹੇ ਵਰਤਾਰੇ ਵਰਤਣ। ਪਰ ਗੁਰਮੁਖ ਪਿਆਰੇ ਨਹੀਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਸਾਇੰਸ ਦੀ ਖੋਜ ਅਗਾਂਹ ਜਿਹੜੀ ਵੱਧਦੀ ਜਾ ਰਹੀ ਹੈ। ਮੈਂ ਤੇ ਅਕਸਰ ਬੇਨਤੀ ਕਰਦਾ ਹੁੰਦਾ, ਤੁਸੀਂ ਸੁਣਿਆ ਹੋਵੇਗਾ, ਆ ਪਹਿਲਾਂ ਗੁਰਮੁਖ ਪਿਆਰੇ ਵਾਇਰਲੈਸ ਹੁੰਦੀ ਸੀ ਕਿਸੇ ਵੱਡੇ ਅਫਸਰ ਕੋਲੇ, ਪਿੰਡ ਵਿੱਚ ਆਇਆ ਸਾਰਾ ਪਿੰਡ ਕੋਠਿਆਂ ਤੇ ਚੜ ਕੇ ਵੇਖਦਾ ਵੀ ਪਤਾ ਨੀ ਕੀ ਆ, ਟੁੱਕ ਜਿਹਾ ਪੁਰਜਾ ਜਿਹਾ ਉਹਦੇ ਤੇ ਗੱਲਾਂ ਕਰਦੇ ਆ। ਅੱਜ ਹਰੇਕ ਦੇ ਹੱਥ ਵਿੱਚ ਵਾਇਰਲੈਸ ਮੋਬਾਈਲ ਫੋਨ, ਤਾਰ ਤੋਂ ਬਿਨਾਂ ਸਿੱਧਾ ਟਾਵਰ ਨਾਲ ਜੁੜਿਆ, ਦੁਨੀਆ ਸੁੰਗੜ ਕੇ ਰਹਿ ਗਈ, ਗਲੋਬਲ ਪਿੰਡ ਬਣ ਗਿਆ ਸਾਰਾ ਸੰਸਾਰ ਦੁਨੀਆ। ਤੁਸੀਂ ਦੁਨੀਆ ਚ ਇੱਕ ਸੈਕਿੰਡ ਵਿੱਚ ਜਿੱਥੇ ਮਰਜ਼ੀ ਗੱਲ ਕਰ ਸਕਦੇ ਹੋ ਗੁਰਮੁਖ ਪਿਆਰੇ, ਸਾਰੀ ਦੁਨੀਆ ਸੱਤ ਸਮੁੰਦਰੋਂ ਪਾਰ ਵੀ ਇੱਕ ਪਿੰਡ ਦੀ ਤਰ੍ਹਾਂ ਪ੍ਰਤੀਤ ਹੁੰਦੀ ਆ। ਸਾਇੰਸ ਨੇ ਖੋਜਿਆ ਤੇ ਖੋਜ ਇੱਥੋਂ ਤੱਕ ਪਹੁੰਚ ਗਈ ਗੁਰਮੁਖ ਪਿਆਰੇ ਕਿ ਕਿੱਥੇ ਛੇ-ਛੇ ਮਹੀਨੇ ਸੁਨੇਹਾ ਨਹੀਂ ਸੀ ਪਹੁੰਚਦਾ ਤੇ ਅੱਜ ਇੱਕ ਸਕਿੰਟ ਵਿੱਚ ਫੋਨ ਤੇ ਗੱਲ ਸੁਣ ਸਕਦੇ ਹੋ, ਅੱਖਾਂ ਸਾਹਮਣੇ ਰੱਖ ਕੇ। ਅੱਜ ਸਾਇੰਸ ਇੰਟਰਨੈਟ ਫੇਸਬੁੱਕ ਮਾਧਿਅਮ ਦੇ ਰਾਹੀਂ ਅੱਜ ਕਿੰਨੇ ਵਟਸਐਪ ਗੁਰਮੁਖ ਪਿਆਰੇ ਔਰ ਫੇਸ ਟਾਈਮ ਹੋਰ ਕਿੰਨੀਆਂ ਚੀਜ਼ਾਂ ਨੇ, ਇਹੋ ਜਿਹੇ ਕਿੰਨੇ ਸਾਫਟਵੇਅਰ ਆ ਗਏ ਜਿੱਥੇ ਤੇ ਸਿੱਧੀਆਂ ਲਾਈਵ ਤੁਸੀਂ ਗੱਲਾਂ ਕਰਦੇ ਹੋ, ਪੀਸੀ ਗੁਰਮੁਖ ਪਿਆਰੇ ਸਿੱਧੀ ਵੀਸੀ ਕਰਦੇ, ਵੀਡੀਓ ਕਾਨਫਰੰਸ ਕਾਲਿੰਗ ਸਾਰਾ ਕੁਝ ਤੁਸੀਂ ਆਪ ਆਪਣੇ ਸਾਹਮਣੇ ਰੱਖ ਕੇ ਤੁਸੀਂ ਕਰ ਸਕਦੇ। ਸਾਇੰਸ ਨੇ ਖੋਜਿਆ, ਬਜ਼ੁਰਗਾਂ ਨੇ ਨਹੀਂ ਸੀ ਦੇਖਿਆ, ਜਿਹੜੇ ਜਹਾਨੋਂ ਕੂਚ ਕਰ ਗਏ ਅਸੀਂ ਦੇਖ ਰਹੇ ਹਾਂ। ਤੇ ਗੁਰਮੁਖ ਪਿਆਰੇ ਆਉਣ ਵਾਲੇ ਸਮੇਂ ਚ ਸਾਇੰਸ ਦੀ ਖੋਜ ਦੇਖੋ ਗਾਂ ਤੱਕ ਕਿੱਥੇ ਪਹੁੰਚ ਜਾਂਦੀ ਆ। ਇੱਕ ਦਿਨ ਸਾਇੰਸ ਇਹ ਮੰਨੇਗੀ ਸਾਰਾ ਕੁਝ ਜੋ ਇਤਿਹਾਸ ਵਰਤਿਆ ਗੁਰੂਆਂ ਦਾ, ਸਿੰਘਾਂ ਸ਼ਹੀਦਾਂ ਦਾ, ਇਹ ਸਾਇੰਸ ਨੂੰ ਮੰਨਣਾ ਪੈਣਾ, ਖੋਜ ਉੱਥੇ ਤੱਕ ਜਾਵੇਗੀ। ਕੁਦਰਤ ਦੀ ਗੁਰਮੁਖ ਪਿਆਰਿਓ ਆਸ ਬ੍ਰਹਿਮੰਡ ਦੇ ਅੰਦਰ, ਐਸ ਲੁਕਾਈ ਦੇ ਅੰਦਰ, ਐਸ ਗੁਰਮੁਖ ਪਿਆਰਿਓ ਸੰਸਾਰ ਦੇ ਅੰਦਰ ਕਿੰਨੇ ਭੇਦ ਪਏ ਆ। ਗੁਰਬਾਣੀ ਨੇ ਤੇ ਆਖਿਆ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਸ ਵਾਹਿਗੁਰੂ ਦਾ ਕੋਈ ਆਦਿ ਅੰਤ ਨਹੀਂ ਹੈ, ਉਹਦੀ ਕੁਦਰਤ ਦਾ ਆਦਿ ਅੰਤ ਨਹੀਂ ਹੈ। ਪਰ ਜਦੋਂ ਅਸੀਂ ਕਹਿ ਦਿੰਦੇ ਏਦਾਂ ਨਹੀਂ ਹੋ ਸਕਦਾ, ਉਸ ਵੇਲੇ ਅਸੀਂ ਖੁਦਾ ਦੀ ਖੁਦਾਈ ਖਤਮ ਕਰ ਦਿੰਦੇ ਹਾਂ। ਉਸ ਵੇਲੇ ਅਸੀਂ ਉਸ ਵਾਹਿਗੁਰੂ ਦੀ ਕੁਦਰਤ ਦੀ ਗੁਰਮੁਖ ਪਿਆਰੇ ਅੰਤ ਤੱਕ ਚਲੇ ਜਾਂਦੇ। ਇੰਪੋਸੀਬਲ ਨਹੀਂ ਹੋ ਸਕਦਾ ਨਹੀਂ, ਜਿਹੜਾ ਬੰਦਾ ਸ਼ਰਧਾ ਰੱਖਦਾ ਭਾਵਨਾ ਗੁਰੂ ਤੇ ਗੁਰਬਾਣੀ ਤੇ ਪਰਮਾਤਮਾ ਤੇ, ਜਿਹੜਾ ਉਸ ਅੱਲਾ ਖੁਦਾ ਦੀ ਤਾਕਤ ਨੂੰ
ਮੰਨਦਾ ਉਹ ਕਦੇ ਨੀ ਕਹੇਗਾ ਇੰਪੋਸੀਬਲ, ਉਹਦੇ ਬੋਲ ਹੋਣਗੇ ਐਵਰੀਥਿੰਗ ਇਜ਼ ਪੋਸੀਬਲ, ਇੱਥੇ ਕੁਝ ਵੀ ਹੋ ਸਕਦਾ, ਸਾਰਾ ਕੁਝ ਮੁਮਕਿਨ ਹੈ, ਮੁਸ਼ਕਿਲ ਨਹੀਂ ਹੈ। ਜੇ ਤੁਹਾਨੂੰ ਰੱਬ ਤੇ ਵਿਸ਼ਵਾਸ, ਪਰਮਾਤਮਾ ਤੇ ਵਿਸ਼ਵਾਸ ਹੈ, ਗੁਰੂ ਤੇ ਵਿਸ਼ਵਾਸ ਸੀ, ਕਦੇ ਬਾਬਾ ਦੀਪ ਸਿੰਘ ਵਾਲੀ ਜਗ੍ਹਾ ਤੇ ਖੜ ਕੇ ਦੇਖੋ, ਅੱਜ ਸਾਡਾ ਓਨਾ ਜਪ ਤਪ ਨਹੀਂ, ਭਜਨ ਪਾਠ ਨਹੀਂ ਹੈ, ਓਨੀ ਬੰਦਗੀ ਨਹੀਂ, ਓਨੀ ਤਾਕਤ ਨਹੀਂ ਸਾਡੇ ਅੰਦਰ ਗੁਰਮੁਖ ਪਿਆਰੇ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਗੁਰਮੁਖਾਂ ਦਾ ਇਤਿਹਾਸ ਖਤਮ ਕਰ ਦਈਏ ਜੇ ਸਾਡਾ ਜਪ ਤਪ ਨਹੀਂ, ਸਾਡੀ ਤਾਕਤ ਨਹੀਂ ਹੈ, ਤੇ ਅਸੀਂ ਉਹਨਾਂ ਦੇ ਇਤਿਹਾਸ ਤੋਂ ਮੁਨਕਰ ਹੋ ਜਾਈਏ। ਧੰਨ ਬਾਬਾ ਦੀਪ ਸਿੰਘ ਦਾ ਜੀਵਨ ਪੜ੍ਹੋ, ਸਿਰਲੱਥ ਯੋਧੇ ਬਾਬਾ ਦੀਪ ਸਿੰਘ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਚਨਾਂ ਤੇ ਜਿਨ੍ਹਾਂ ਨੇ ਗੁਰਮੁਖ ਪਿਆਰੇ ਫੁੱਲ ਚੜਾਏ ਜੀਵਨ ਜੀਵਿਆ ਤੇ ਸਤਿਗੁਰ ਦੇ ਬਚਨਾਂ ਨੂੰ ਸਤ ਕਰਕੇ ਦਿਖਾਇਆ, ਇਹੋ ਜਿਹਾ ਖਾਲਸਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਜਿਆ। ਧੰਨ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਦਾ ਜੀਵਨ ਥੋੜਾ ਵਿਸਥਾਰ ਨਾਲ ਵੇਖ ਲਓ। ਮਾਝੇ ਦੀ ਧਰਤੀ, ਪਹੁਵਿੰਡ ਦੀ ਧਰਤੀ ਦੇ ਉੱਤੇ ਜਨਮ ਹੋਇਆ ਬਾਬਾ ਦੀਪ ਸਿੰਘ ਦਾ। ਬਚਪਨ ਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਬਚਪਨ ਬੀਤਿਆ, ਸਾਹਿਬਜ਼ਾਦਿਆਂ ਦੇ ਨਾਲ ਖੇਡਦਿਆਂ, ਸਾਹਿਬਜ਼ਾਦਿਆਂ ਦੇ ਨਾਲ ਵਿਦਿਆ ਪੜ੍ਹਦਿਆਂ, ਸਾਹਿਬਜ਼ਾਦਿਆਂ ਦੇ ਨਾਲ ਜਪ ਤਪ ਭਜਨ ਪਾਠ ਕਰਦਿਆਂ, ਜਿਨ੍ਹਾਂ ਦਾ ਬਚਪਨ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਵਾਂਗ ਬੀਤਿਆ ਗੁਰਮੁਖ ਪਿਆਰੇ, ਉਹ ਬਾਬਾ ਦੀਪ ਸਿੰਘ ਨੂੰ ਤੁਸੀਂ ਆਪਣੀ ਥਾਂ ਤੇ ਨਾ ਰੱਖ ਕੇ ਵੇਖੋ ਕਿ ਸਾਡੇ ਚ ਤਾਕਤ ਨਹੀਂ ਅੱਜ ਸਿਰ ਤਲੀ ਤੇ ਰੱਖ ਕੇ ਲੜਨ ਦੀ, ਤੇ ਬਾਬਾ ਦੀਪ ਸਿੰਘ ਨਹੀਂ ਲੜ ਸਕੇ। ਕਹਿਣਗੇ ਜੀ ਗਰਦਨ ਨੂੰ ਚੀਰਾ ਆ ਗਿਆ, ਖੂਨ ਵਗਣ ਲੱਗ ਗਿਆ, ਖੱਬੇ ਹੱਥ ਦਾ ਆਸਰਾ ਦੇ ਕੇ ਸੱਜੇ ਨਾਲ ਖੰਡੇ ਦਾ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਤੁਰੇ ਗਏ, ਸਿਰ ਅਖੇ ਧੜ ਤੋਂ ਵੱਖਰਾ ਨਹੀਂ ਸੀ ਹੋਇਆ। ਪਰ ਨਹੀਂ ਗੁਰਮੁਖ, ਗੁਰੂ ਗੋਬਿੰਦ ਸਿੰਘ ਨੇ ਜਿਹੜਾ ਖਾਲਸਾ ਸਾਜਿਆ 1699 ਦੀ ਵਿਸਾਖੀ ਨੂੰ, ਤੇ ਜਿਹੜਾ ਦਿਨ ਅੱਜ ਅਸੀਂ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਮਨਾ ਰਹੇ ਗੁਰਮੁਖ, ਇਹ ਉਹ ਖਾਲਸਾ ਜਿਹੜਾ ਸਿਰ ਤਲੀ ਤੇ ਰੱਖ ਕੇ ਵੀ ਜੂਝਿਆ, ਜਿਹਨੇ ਬੰਦ ਬੰਦ ਕਟਾਏ ਖੋਪੜੀਆਂ ਲੁਹਾਈਆਂ, ਜਿਹੜੇ ਉਬਲਦੀਆਂ ਦੇਗਾਂ ਚ ਉਬਲੇ ਗੁਰਮੁਖ ਪਿਆਰੇ, ਇਹ ਉਸ ਪੰਥ ਖਾਲਸੇ ਦਾ ਸਾਜਨਾ ਦਿਹਾੜਾ। ਧੰਨ ਬਾਬਾ ਦੀਪ ਸਿੰਘ ਗੁਰਮੁਖ ਪਿਆਰੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਚ ਜਾ ਕੇ ਜਿਨ੍ਹਾਂ ਨੇ ਗੁਰਮੁਖ ਪਿਆਰੇ ਸੀਸ ਰੱਖ ਕੇ ਮੱਥਾ ਟੇਕਿਆ, ਬਚਨ ਜਿਹੜਾ ਪ੍ਰਣ ਕਰਕੇ ਇਥੋਂ ਤੁਰੇ ਸਨ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤਾਂ ਸੂਰਬੀਰ ਬਚਨ ਕੇ ਬਲੀ, ਉਹ ਬਾਬਾ ਦੀਪ ਸਿੰਘ ਗੁਰਮੁਖ ਪਿਆਰੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਲਾਡਲੇ ਬਾਬਾ ਦੀਪ ਸਿੰਘ, ਅੱਜ ਤੁਸੀਂ ਉਹਨਾਂ ਦੇ ਭੋਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਦਮਦਮਾ ਸਾਹਿਬ ਜਿਨ੍ਹਾਂ ਨੇ ਨਹੀਂ ਕੀਤੇ ਕਰਕੇ ਜਾਇਓ, ਔਰ ਬਾਬਾ ਦੀਪ ਸਿੰਘ ਦਾ ਜੀਵਨ ਵੇਖਿਓ, ਤਿਆਰ ਬਰ ਤਿਆਰ ਖਾਲਸੇ ਦਾ ਜੀਵਨ ਆ। ਧੰਨ ਕਮਾਈ ਸਿੱਖ ਦੀ ਗੁਰਮੁਖ ਪਿਆਰੇ, ਜਿਹੜਾ ਬਚਨ ਕੀਤਾ ਉਹ ਪੂਰਾ ਨਿਭਾਇਆ ਬਾਬਾ ਦੀਪ ਸਿੰਘ ਨੇ, ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਸਿਰ ਰੱਖ ਕੇ ਮੱਥਾ ਟੇਕਿਆ। ਬਾਬਾ ਦੀਪ ਸਿੰਘ ਨੇ ਸਿਰ ਸੀਸ ਭੇਟਾ ਰੱਖ ਕੇ ਜਿਹੜਾ ਬਚਨ ਕੀਤਾ ਸੀ ਉਹ ਪੂਰਾ ਨਿਭਾਇਆ, ਜਿਹੜਾ ਖਾਲਸਾ ਸਾਜਿਆ ਸਾਜ ਕੇ ਨਵਾਜਿਆ ਉਹ ਸਾਰੇ ਰਸਨਾ ਵੀ ਸਫਲੀ ਕਰ ਲਏ, ਉਹ ਖਾਲਸਾ ਸਾਜਿਆ। ਅੱਜ ਦੇ ਦਿਨ ਜਿਹੜਾ ਦਿਨ ਮਨਾ ਰਹੇ ਆ ਗਿਆ, ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ, ਉਹ ਖਾਲਸਾ ਪੰਥ ਗੁਰਮੁਖ ਪਿਆਰੇ। ਧੰਨ ਬਾਬਾ ਦੀਪ ਸਿੰਘ, ਸਾਰੀ ਸੰਗਤ ਇੱਕ ਵਾਰੀ ਰਸਨਾ ਸਫਲੀ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ, ਸਾਵਧਾਨ ਹੋ ਕੇ ਬੈਠੋ, ਜਿਹੜਾ ਕੋਈ ਆਲਸ ਕਰਦਾ ਉਹਦੇ ਨਾਲ ਵਾਲਾ ਸਾਵਧਾਨ ਕਰ ਦਿਓ, ਸਭ ਮਾਈ ਭਾਈ ਗੁਰਮੁਖ ਪਿਆਰੇ ਪਲਾਥੀਆਂ ਮਾਰ ਕੇ ਚੌਂਕੜੇ ਮਾਰ ਕੇ ਗੁਰਦੁਆਰ ਵਿੱਚ ਬੈਠੋ। ਅੱਜ ਦਮਦਮਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਮਨਾਉਣ ਆਏ ਆ, ਤੇ ਥੋੜਾ ਸਮਾਂ ਹਾਜ਼ਰੀ ਭਰਨੀ ਆ, ਫਿਰ ਸਾਰਿਆਂ ਸਮਾਪਤੀ ਚ ਸ਼ਾਮਿਲ ਹੋਣਾ ਆਪਾਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਚ ਜੁੜ ਬੈਠੇ ਆ, ਆਓ ਜਰਾ ਹਾਜ਼ਰੀਆਂ ਲਵਾਈਏ ਗੁਰੂ ਦੇ ਚਰਨਾਂ ਚ, ਤੇ ਉਹ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਸਮੇਂ ਉਸ ਖਾਲਸੇ ਦਾ ਜੀਵਨ ਵੇਖੀਏ। ਇਸ ਧਰਤੀ ਤੋਂ ਬਚਨ ਕਰਕੇ ਤੁਰੇ ਸੂਰਬੀਰ ਬਚਨ ਕੇ ਬਲੀ, ਕੱਲਾ ਬਪਰੀ ਸ਼ਾਂਤੀ ਛਲੀ, ਉਹ ਖਾਲਸਾ ਜਿਹੜਾ ਬਚਨ ਦਾ ਬਲੀ ਜਿਹੜਾ ਪ੍ਰਣ ਕੀਤਾ ਉਹ ਨਿਭਾਇਆ ਗੁਰਮੁਖ
ਪਿਆਰੇ ਸਿਰ ਤਲੀ ਤੇ ਰੱਖ ਕੇ ਜੂਜੇ ਤੇ ਦਰਬਾਰ ਸਾਹਿਬ ਪਰਕਰਮਾ ਚ ਜਾ ਕੇ ਸਿਰ ਰੱਖ ਕੇ ਫਿਰ ਮੱਥਾ ਟੇਕਿਆ ਜਿਹੜਾ ਪ੍ਰਣ ਕਰਕੇ ਤੁਰੇ ਸਨ ਗੁਰਮੁਖ ਪਿਆਰੇ ਧੰਨ ਬਾਬਾ ਦੀਪ ਸਿੰਘ ਸਾਰੀ ਸੰਗਤ ਇੱਕ ਵਾਰ ਰਸਨਾ ਸਫਲੀ ਕਰੋ ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਗੁਰੂ ਦੇ ਚਰਨਾਂ ਚ ਕਿਉਂਕਿ ਜੋ ਹਰ ਜਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ ਆਪਾਂ ਗੁਰੂ ਦੀ ਉਸਤਤ ਕਰਨੀ ਹੈ ਤੇ ਗੁਰੂ ਦੇ ਪਿਆਰਿਆਂ ਦੀ ਉਸਤਤ ਗੁਰੂ ਦੀ ਉਸਤਤ ਹੈ ਜੋ ਹਰ ਜਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ ਹਰੇ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ ਜੈਕਾਰ ਕੀ ਉਹ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਆਓ ਸਾਰੇ ਰਸਨਾ ਸਫਲੀ ਕਰਿਓ ਜਿਹੜਾ ਗੁਰਮੁਖ ਪਿਆਰਿਓ ਵਚਨ ਕੀਤਾ ਨਿਭਾਇਆ ਸਿਰ ਤਲੀ ਤੇ ਰੱਖ ਕੇ ਜੂਜੇ ਤੇ ਜਾ ਕੇ ਦਰਬਾਰ ਸਾਹਿਬ ਪਰਕਰਮਾ ਚ ਸੀਸ ਭੇਟਾ ਕੀਤਾ ਇਤਿਹਾਸ ਕੀ ਕਹਿ ਰਿਹਾ ਸਾਰੇ ਰਸਨਾ ਸਫਲੀ ਕਰਿਓ ਸਿਰ ਰੱਖ ਕੇ ਗੁਰਾਂ ਨੂੰ ਮੱਥਾ ਟੇਕਿਆ ਧੰਨ ਬਾਬਾ ਦੀਪ ਸਿੰਘ ਨੇ ਰੱਖ ਕੇ ਗੁਰਾਂ ਨੂੰ ਮੱਥਾ ਟੇਕਿਆ ਧੰਨ ਬਾਬਾ ਦੀਪ ਸਿੰਘ ਨੇ ਸਿੰਘ
ਸਿਰਜਣ ਕੀਤਾ ਉਹ ਪੂਰਾ ਨਿਭਾਇਆ ਖਾਲਸਾ ਜੀ ਸਿਰ ਤਲੀ ਤੇ ਰੱਖ ਕੇ ਜੂਜੇ ਤੇ ਸਿਰ ਜਾ ਕੇ ਦਰਬਾਰ ਸਾਹਿਬ ਪਰਿਕਰਮਾ ਚ ਭੇਟ ਕੀਤਾ ਐਸਾ ਖਾਲਸਾ ਸਾਜਿਆ ਮੇਰੇ ਸਤਿਗੁਰ ਬਾਜਾਂ ਵਾਲੇ ਨੇ ਅੱਜ 1699 ਦੀ ਵਿਸਾਖੀ ਤੇ ਇਹੋ ਜਿਹਾ ਖਾਲਸਾ ਆਓ ਜਰਾ ਵਿਸਥਾਰ ਨਾਲ ਲੈ ਲਈਏ ਜਦੋਂ ਆ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਬਿਰਾਜੇ ਬੇਅੰਤ ਸਤਿਗੁਰ ਨੇ ਪਰਉਪਕਾਰ ਕੀਤੇ ਕੰਠੋਂ ਬਾਣੀ ਉਚਾਰਨ ਕਰਕੇ ਸਤਿਗੁਰ ਨੇ ਲਿਖਵਾਈ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਿਉਂਕਿ ਧੀਰ ਮੱਲੀਆਂ ਨੇ ਬੀੜ ਦੇਣ ਤੋਂ ਸਰੂਪ ਦੇਣ ਤੋਂ ਨਾ ਕਰ ਦਿੱਤੀ ਸੀ ਜਿਹੜਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਲਿਖਵਾਇਆ ਸੀ ਬੜੇ ਸਤਿਕਾਰ ਨਾਲ ਸਿੰਘ ਭੇਜੇ ਸਨ ਸਤਿਗੁਰੂ ਨੇ 25 ਸਿੰਘਾਂ ਦਾ ਜਥਾ ਪਰ ਜਵਾਬ ਦੇ ਦਿੱਤਾ ਆਖਿਆ ਜੇ ਗੁਰੂ ਪੂਰਾ ਤੇ ਕੰਠੋਂ ਬਾਣੀ ਉਚਾਰਨ ਕਰਕੇ ਲਿਖਵਾ ਦੇਵੇ ਕਿਉਂਕਿ ਧੀਰ ਮੱਲ ਉਹ ਆਪਣੇ ਆਪ ਨੂੰ ਗੁਰੂ ਸਮਝਦੇ ਸੀ ਧੀਰ ਮੱਲੀਏ ਰਾਮ ਰਾਈਏ ਉਹ ਆਪਣੇ ਆਪ ਨੂੰ ਗੁਰੂ ਸਮਝਦੇ ਤਾਂ ਹੀ ਗਾਈ ਮੰਜੀਆਂ ਲੱਗੀਆਂ ਸੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੀ ਧਰਤੀ ਤੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਵਚਨ ਕਰ ਦਿੱਤੇ ਸੀ ਸੰਗਤੇ ਬਾਬਾ ਬਕਾਲੇ ਬਾਬਾ ਵਸੇ ਗ੍ਰਾਮ ਬਕਾਲੇ ਬਨਗੁਰ ਸੰਗਤ ਆਪ ਸੰਭਾਲੇ ਆਖਿਆ ਗੁਰੂ ਨਾਨਕ ਦੀ ਜੋਤ ਬਕਾਲੇ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣੇ ਨਿਵਾਸ ਸਥਾਨ ਭੋਰਾ ਸਾਹਿਬ ਬੰਦਗੀ ਜਪ ਤਪ ਅੱਜ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਦੇ ਆ ਸਤਿਗੁਰ ਸੱਚੇ ਪਾਤਸ਼ਾਹ ਉੱਥੇ ਬਿਰਾਜਮਾਨ ਸਨ ਤੇ ਬਾਹਰ 22 ਮੰਜੀਆਂ ਲੱਗ ਗਈਆਂ ਸੀ ਸੋਢੀਆਂ ਬੇਦੀਆਂ ਦੀਆਂ ਧੀਰ ਮੱਲ ਵਰਗੇ ਬਣ ਕੇ ਬਹਿ ਗਏ ਸੀ ਗੁਰੂ ਗੱਦੀਆਂ ਲਾ ਕੇ ਉਹ ਆਪਣੇ ਆਪ ਨੂੰ ਗੁਰੂ ਸਮਝਦੇ ਸਨ ਜਦੋਂ ਸਤਿਗੁਰ ਨੇ ਸਰੂਪ ਮੰਗਵਾਇਆ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਜਿਹੜਾ ਪੰਜਵੇਂ ਜਾਮੇ ਚ ਲਿਖਾਇਆ ਸੀ ਜਵਾਬ ਮਿਲ ਗਿਆ ਤੇ ਨਾਲ ਹੀ ਇੱਕ ਕੜਵਾ ਬਚਨ ਕਹਿ ਦਿੱਤਾ ਆਖਿਆ ਜੇ ਗੁਰੂ ਨਾਨਕ ਦੀ ਜੋਤ ਆ ਦਸਵਾਂ ਜਾਮਾ ਤੇ ਪਹਿਲਾਂ ਵੀ ਲਿਖਵਾਈ ਸੀ ਬਾਣੀ ਹੁਣ ਲਿਖਵਾ ਲੈਣ ਫਿਰ ਇਸ ਧਰਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਆ ਕੇ ਸਿੰਘਾਂ ਨੇ ਦੱਸਿਆ ਮਹਾਰਾਜ ਜਵਾਬ ਦੇ ਦਿੱਤਾ ਬਾਣੀ ਦਾ ਸਰੂਪ ਨਹੀਂ ਦਿੱਤਾ ਤੇ ਨਾਲ ਹੀ ਆ ਬਚਨ ਆਖਿਆ ਤੇ ਨਾਲ ਹੀ ਸਿੰਘਾਂ ਨੇ ਆ ਖਾਲਸੇ ਨੇ ਆਖਿਆ ਮਹਾਰਾਜ ਹੁਕਮ ਕਰੋ ਫਿਰ ਦੂਜੀ ਤਰ੍ਹਾਂ ਲੈ ਆਉਂਦੇ ਆ ਸਰੂਪ ਨਹੀਂ ਦਿੱਤਾ ਮੰਗਿਆ ਤੇ ਤਾਂ ਹੁਣ ਖਾਲਸੇ ਦਾ ਕੰਮ ਜਾਤ ਗੋਦ ਸਿੰਘਣ ਕੋ ਦੰਗਾ ਦੰਗਾ ਹੀ ਗੁਰ ਤੇ ਮੰਗਾ ਗੁਰੂ ਕੇ ਪੰਥ ਖਾਲਸੇ ਨੇ ਆਖਿਆ ਮਹਾਰਾਜ ਹੁਕਮ ਕਰੋ ਧੀਰ ਮੱਲ ਤੋਂ ਖੋਹ ਲਿਆਉਂਦੇ ਆ ਜੇ ਉਹਨੇ ਨਹੀਂ ਬੇਨਤੀ ਕਰਨ ਤੇ ਦਿੱਤਾ ਤਾਂ ਹੁਣ ਪੰਥ ਖਾਲਸੇ ਦਾ ਬੋਲਾ ਕਹਿੰਦੇ ਮਹਾਰਾਜ ਬੇਨਤੀ ਨਹੀਂ ਮੰਨੀ ਬੇਨਤਾ ਕਰ ਲੈਨੇ ਜਿਵੇਂ ਭਗਤ ਧੰਨੇ ਨੇ ਆਖਿਆ ਸੀ ਨਾ ਆਖਿਆ ਦੂਜੇ ਭਗਤਾਂ ਨੇ ਆਰਤੀ ਉਤਾਰੀ ਆ ਮੈਂ ਤੇ ਆਰਤਾ ਤਾਰੂ ਜੱਟਦਾ ਤੇ ਆਰਤਾ ਗੋਪਾਲ ਤੇਰਾ ਆਰਤਾ ਜੋ ਦਿਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ ਆਖਿਆ ਧੰਨੇ ਦਾ ਤੇ ਆਰਤਾ ਤੇ ਖਾਲਸੇ ਦਾ ਬੇਨਤਾ ਆਖਿਆ ਸੱਚੇ ਪਾਤਸ਼ਾਹ ਹੁਕਮ ਕਰੋ ਮਹਾਰਾਜ ਲੈ ਆਉਂਦੇ ਆ ਜਾ ਕੇ ਧੀਰ ਮੱਲ ਤੋਂ ਉਹਦੀ ਕੀ ਮਜ਼ਾਲ ਆ ਜਵਾਬ ਦੇ ਦੇ ਸਤਿਗੁਰ ਕਹਿੰਦੇ ਨਹੀਂ ਮੈਨੂੰ ਪਤਾ ਤੁਸੀਂ ਲੈ ਆਓਗੇ ਸਰੂਪ ਉਸਦੇ ਕੋਲੋਂ ਭਾਈ ਮੱਖਣ ਸਾਹਿਬ ਲਬਾਣਾ ਵੀ ਲੈ ਗਿਆ ਸੀ ਇੱਕ ਵਾਰੀ ਕਰਤਾਰਪੁਰ ਤੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਦੋਂ ਧੀਰ ਮੱਲ ਨੇ ਬਾਬੇ ਬਕਾਲੇ ਦੀ ਧਰਤੀ ਨੂੰ ਲੁੱਟਿਆ ਸੀ ਨਾ ਤੇ ਫਿਰ ਭਾਈ ਮੱਖਣ ਸਾਹਿਬ ਲਬਾਣਾ
ਜਦੋਂ ਉਹਨੂੰ ਪਤਾ ਲੱਗਿਆ ਬੜਾ ਤਗੜਾ ਸੌਦਾਗਰ ਸੀ ਪਰ ਤਗੜਾ ਸ਼ਰਧਾਵਾਨ ਸੀ ਘੋੜ ਸਿਪਾਹੀ ਉਸ ਦੇ ਨਾਲ ਗੁਰਮੁਖ ਪਿਆਰਿਓ 500 ਘੋੜ ਸਮਾਈ ਨਾਲ ਰਹਿੰਦਾ ਸੀ ਭਾਈ ਮੱਖਣ ਸਾਹ ਲਬਾਣੇ ਦੇ ਲੈ ਕੇ ਆਪਣੇ ਘੋੜ ਸਿਪਾਹੀਆਂ ਨੂੰ ਤੇ ਹਮਲਾ ਕਰ ਦਿੱਤਾ ਕਰਤਾਰਪੁਰ ਦੀ ਧਰਤੀ ਤੇ ਧੀਰ ਮਲ ਭੱਜ ਗਿਆ ਸਾਰਾ ਕੁਝ ਜੋ ਬਾਬੇ ਬਕਾਲਿਓ ਲੁੱਟ ਕੇ ਲਿਆਇਆ ਸੀ ਉਹ ਤੇ ਲੈ ਕੇ ਨਾਲ ਹੀ ਬਾਣੀ ਦਾ ਸਰੂਪ ਵੀ ਲੈ ਗਿਆ ਉਹ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਵਾਪਸ ਕਰਵਾਇਆ ਉਸ ਵੇਲੇ ਵੀ ਸਿੱਖ ਲੈ ਭਾਈ ਮੱਖਣ ਸਾਹ ਲਗਾਉਣਾ ਤੇ ਅੱਜ ਗੁਰੂ ਦਾ ਤਿਆਰ ਪਰ ਤਿਆਰ ਖਾਲਸਾ ਆਖਿਆ ਮਹਾਰਾਜ ਹੁਕਮ ਕਰੋ ਲੈ ਆਉਂਦੇ ਆ ਸਤਿਗੁਰ ਕਹਿੰਦੇ ਨਹੀਂ ਮਹਾਰਾਜ ਕਹਿੰਦੇ ਸ਼ੰਕਾ ਰਹਿ ਜੋ ਸੰਗਤਾਂ ਦੇ ਮਨਾਂ ਚ ਵਾਕਿਆ ਹੀ ਜੇ ਗੁਰੂ ਨਾਨਕ ਦੀ ਜੋਤ ਦਸਵਾਂ ਜਾਮਾ ਚ ਪਹਿਲਾਂ ਪੰਜਵੇਂ ਜਾਮੇ ਚ ਲਿਖਾਈ ਤੇ ਹੁਣ ਵੀ ਲਿਖਾ ਦੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੋ ਗਿਆ ਤੇ ਫਿਰ ਇਸ ਧਰਤੀ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਵੇਰ ਦੇ ਦੀਵਾਨ ਵਿੱਚ ਬਾਣੀ ਲਿਖਾਉਂਦੇ ਉਚਾਰਦੇ ਬਾਣੀ ਭਾਈ ਮਨੀ ਸਿੰਘ ਲਿਖੀ ਜਾਂਦੇ ਤੇ ਸ਼ਾਮ ਦੇ ਦੀਵਾਨ ਵਿੱਚ ਅਰਥ ਕਰਦੇ ਉਸ ਗੁਰਬਾਣੀ ਦੇ ਇਤਿਹਾਸ ਵਿੱਚ ਲਿਖਿਆ 48 ਸਿੱਖਾਂ ਨੇ ਸਾਰੇ ਅਰਥ ਸੰਪੂਰਨ ਅਰਥ ਸੁਣੇ ਤੇ 48 ਦੇ 48 ਵਿਦੇ ਮੁਕਤ ਹੋਏ ਸਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਗੁਰਬਾਣੀ ਨੂੰ ਲਿਖਵਾਇਆ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕੰਠੋਂ ਬਾਣੀ ਲਿਖਾਈ ਨਾਲੇ ਸਤਿਗੁਰ ਨੇ 9ਵੇਂ ਪਾਤਸ਼ਾਹ ਦੀ ਬਾਣੀ ਨੂੰ ਵੀ ਚੜ੍ਹਾਇਆ ਕਿਉਂਕਿ 5ਵੇਂ ਪਾਤਸ਼ਾਹ ਵੇਲੇ ਲਿਖੀ ਬਾਣੀ ਤੇ 9ਵੇਂ ਪਾਤਸ਼ਾਹ ਦੀ ਬਾਣੀ ਨਹੀਂ ਸੀ ਦਰਜ ਉਸ ਰੂਪ ਵਿੱਚ ਬਾਣੀ 30 ਰਾਗਾਂ ਵਿੱਚ ਸੀ 31ਵੇਂ ਰਾਗ ਵਿੱਚ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ ਰਾਗ ਜੈ ਜੈ ਬੰਤੀ ਵਿੱਚ ਪਹਿਲੇ 5 ਗੁਰੂ ਸਾਹਿਬਾਨਾਂ ਨੇ ਜਾਂ ਕਿਸੇ ਵੀ ਭਗਤ ਨੇ ਜੈ ਜੈ ਬੰਤੀ ਰਾਗ ਚ ਬਾਣੀ ਨਹੀਂ ਉਚਾਰੀ 9ਵੇਂ ਪਾਤਸ਼ਾਹ ਨੇ ਉਚਾਰੀ ਆ ਤਾਂ ਹੀ 31ਵਾਂ ਰਾਗ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹਦੇ ਚ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਰਾਗ ਜੈ ਜੈ ਬੰਤੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਰਾਗ ਵੱਲ ਚੜਾਇਆ ਸਤਿਗੁਰ ਸੱਚੇ ਪਾਤਸ਼ਾਹ ਨੇ ਕੰਠੋਂ ਉਚਾਰਨ ਕਰ ਬਾਣੀ ਲਿਖਵਾਈ ਤੇ ਫਿਰ ਜਿਹੜਾ ਸਰੂਪ ਤਿਆਰ ਹੋਇਆ 1 ਓਂਕਾਰ ਤੋਂ ਲੈ ਕੇ 18-10-20 ਤੱਕ ਜਿਹਨੂੰ ਅੱਜ ਅਸੀਂ ਸਰਦਾ ਸਾਹਿਤ ਮੱਥਾ ਟੇਕਦੇ ਹਾਂ ਤੇ ਜਿਸ ਨੂੰ ਸਤਿਗੁਰ ਨੇ ਗੁਰਿਆਈ ਅਰਪਣ ਕੀਤੀ ਤੇ ਸਾਨੂੰ ਹੁਕਮ ਕੀਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਉਪਦੇਸ਼ ਸਾਰੇ ਸੰਸਾਰ ਨੂੰ ਇਸ ਗੁਰਬਾਣੀ ਦਾ ਪਰ ਸਿੱਖ ਦੇ ਵੱਡੇ ਭਾਗ ਆ ਜਿਹਨੂੰ ਇਹ ਬਾਣੀ ਗੁਰੂ ਰੂਪ ਵਿੱਚ ਮਿਲੀ ਹੈ ਪੜ ਸੁਣ ਮਨ ਮੁਸਲਮਾਨ ਵੀਰ ਵੀ ਸਕਦਾ ਈਸਾਈ ਵੀ ਬੋਧੀ ਵੀ ਜੈਨੀ ਵੀ ਬ੍ਰਾਹਮਣ ਵੀ ਕੋਈ ਪੜੇ ਸੁਣੇ ਗੁਰਬਾਣੀ ਦਾ ਉਪਦੇਸ਼ ਸਾਰੇ ਸੰਸਾਰ ਨੂੰ ਸਾਂਝਾ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ 4 ਵਰਨਾ ਕੋ ਸਾਂਝਾ ਉਪਦੇਸ਼ ਸਾਰੇ ਸੰਸਾਰ ਨੂੰ ਸਾਂਝਾ ਕੋਈ ਪੜ ਸੁਣ ਸਕਦਾ ਵਿਚਾਰ ਮੰਨ ਸਕਦਾ ਪਰ ਸਿੱਖ ਨੂੰ ਇਹ ਬਾਣੀ ਗੁਰੂ ਰੂਪ ਵਿੱਚ ਮਿਲੀ ਆ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਹ ਸਰੂਪ ਸਤਿਗੁਰ ਸੱਚੇ ਪਾਤਸ਼ਾਹ ਨੇ ਕੰਠੋਂ ਉਚਾਰਨ ਕਰਕੇ ਇੱਥੇ ਲਿਖਵਾਇਆ ਤਾਂ ਹੀ ਦਮਦਮੇ ਵਾਲੀ ਬੀੜ ਆਖਿਆ ਜਾਂਦਾ ਇਹ ਕਰਤਾਰਪੁਰ ਸਾਹਿਬ ਵਾਲੀ ਬੀੜ ਇੱਕ ਦਮਦਮੇ ਵਾਲੀ ਬੀੜ ਅੱਜ ਦਮਦਮਾ ਸਾਹਿਬ ਵਾਲੀ ਬੀੜ ਦਮਦਮਾ ਸਾਹਿਬ ਵਾਲੇ ਸਰੂਪ ਨੂੰ ਸਤਿਗੁਰ ਨੇ ਗੁਰਿਆਈ ਬਖਸ਼ੀ ਸੀ ਤਖ਼ਤ ਸਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਜੋਤੀ ਜੋਤ ਸਮਾਉਣ ਵੇਲੇ 5 ਪੈਸੇ ਨਾਰੀਅਲ ਰੱਖ ਇਤਿਹਾਸ ਵਿੱਚ ਮਿਲਦਾ ਕਿ ਸਤਿਗੁਰ ਨੇ ਆਖਿਆ ਅੱਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਸ ਧਰਤੀ ਦੇ ਉੱਤੇ ਇੱਥੋਂ ਹੀ ਸਤਿਗੁਰ ਨੇ ਬਾਣੀ ਦੇ ਸ਼ੁੱਧ ਪਾਠ ਤੇ ਅਰਥਾਂ ਦੀਆਂ ਟਕਸਾਲਾਂ ਚਲਾਈਆਂ ਦਮਦਮੀ ਟਕਸਾਲ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀ ਟਕਸਾਲ ਇੱਥੋਂ ਹੀ ਟਕਸਾਲਾਂ ਚੱਲੀਆਂ ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਤਖ਼ਤ ਦਮਦਮਾ ਸਾਹਿਬ ਤੇ ਵੀ ਜਥੇਦਾਰ ਥਾਪਿਆ ਇਹ ਤਖ਼ਤ ਥਾਪਿਆ ਸਤਿਗੁਰ ਨੇ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਨੂੰ ਥਾਪਿਆ ਤੇ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦੇ ਵੀ ਪਹਿਲੇ ਮੁਖੀ ਥਾਪੇ
ਪਹਿਲੇ ਮੁਖੀ ਵੀ ਦਰਬਾਰ ਸਾਹਿਬ ਚ ਜਾ ਕੇ ਗੁਰਮੁਖ ਪਿਆਰੇ ਸ਼ਹੀਦੀ ਜਾਮ ਸੀਸ ਭੇਟਾ ਕੀਤਾ। ਦੂਜੇ ਮੁਖੀ ਬਾਬਾ ਗੁਰਬਖਸ਼ ਸਿੰਘ ਨੇ ਵੀ ਉੱਥੇ ਅਕਾਲ ਤਖ਼ਤ ਸਾਹਿਬ ਦੇ ਪਿਛਲੇ ਪਾਸੇ ਅੱਜ ਉਹਨਾਂ ਦਾ ਸਥਾਨ ਆ, ਦਰਬਾਰ ਸਾਹਿਬ ਪਰਿਕਰਮਾ ਚ ਬਾਬਾ ਦੀਪ ਸਿੰਘ ਦਾ ਸਥਾਨ ਹੈ, ਉੱਥੇ ਸ਼ਹਾਦਤ ਦਾ ਜਾਮ ਪੀਤਾ। ਅਬਦਾਲੀ ਦੀਆਂ ਫੌਜਾਂ ਨਾਲ ਲੜਦੇ ਬਾਬਾ ਜਥੇਦਾਰ ਬਾਬਾ ਗੁਰਬਖਸ਼ ਸਿੰਘ ਸ਼ਹੀਦ ਹੋਏ, ਦਮਦਮੀ ਟਕਸਾਲ ਦੇ ਦੂਜੇ ਜਥੇਦਾਰ, ਤੇ ਉਸੇ ਦਰਬਾਰ ਸਾਹਿਬ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿੱਖਾਂ ਦੀ ਆਣ ਛਾਣ ਲਈ ਜੂਝ ਕੇ ਸ਼ਹੀਦ ਹੋਏ ਦਮਦਮੀ ਟਕਸਾਲ ਦੇ 14ਵੇਂ ਮੁਖੀ, 20ਵੀਂ ਸਦੀ ਦੇ ਮਹਾਨ ਸਿੱਖ, ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਤੋਂ ਬਿਠਾਪ ਦਿੱਤਾ ਗਿਆ ਪੰਥ ਨੇ ਇੱਕ ਮੱਤ ਹੋ ਕੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸਤਿ ਸ੍ਰੀ ਅਕਾਲ। ਦਮਦਮੀ ਟਕਸਾਲ ਦੇ 14ਵੇਂ ਮੁਖੀ ਉਹ ਵੀ ਉੱਥੇ ਹੀ ਸ਼ਹੀਦ ਹੋਏ, ਤੇ ਅੱਜ ਉਹਨਾਂ ਦਾ ਵੀ ਅਸਥਾਨ ਸ਼ਹੀਦੀ ਅਸਥਾਨ ਦਰਬਾਰ ਸਾਹਿਬ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਦੋ ਨਿਸ਼ਾਨ ਸਾਹਿਬਾਂ ਦੇ ਕੋਲ ਸ਼ਹੀਦੀ ਯਾਦਗਾਰ ਦੇ ਰੂਪ ਵਿੱਚ, ਉਹਨਾਂ ਤੇ ਉਹਨਾਂ ਦੇ ਸਾਥੀਆਂ ਦੀ ਯਾਦਗਾਰ ਅੱਜ ਦਰਸ਼ਨ ਕਰਦੇ ਉੱਥੇ ਜਾ ਕੇ ਕਿੱਡਾ ਵੱਡਾ ਮਾਣ ਉਹਨਾਂ ਸਿੰਘਾਂ ਨੂੰ ਮਿਲਿਆ ਜਿਹਨਾਂ ਸ਼ਹਾਦਤਾਂ ਪਾਈਆਂ। ਦਰਬਾਰ ਸਾਹਿਬ ਕੰਪਲੈਕਸ ਉਹਨਾਂ ਦੇ ਅਸਥਾਨ ਹੈ, ਤੇ ਆਪ ਚਲਾਈ ਟਕਸਾਲ ਸਤਿਗੁਰ ਨੇ ਜਿਹਦੇ ਮੁਖੀਆਂ ਨੂੰ ਏਡਾ ਵੱਡਾ ਮਾਣ ਕੇ ਤਿੰਨ ਮੁਖੀ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਹੋਏ, ਤੇ ਸ਼ਹੀਦੀ ਅਸਥਾਨ ਉਹਨਾਂ ਦੇ ਦਰਬਾਰ ਸਾਹਿਬ ਕੰਪਲੈਕਸ। ਬਥੇਰਾ ਸਰਕਾਰਾਂ ਨੇ ਅੱਤਵਾਦੀ ਵੱਖਵਾਦੀ ਆਖਿਆ, ਪਰ ਮੈਨੂੰ ਤੁਸੀਂ ਦੱਸੋ ਖਾਲਸਾ ਜੀ, ਦਰਬਾਰ ਸਾਹਿਬ ਸਰਵ ਸਾਂਝਾ ਸਥਾਨ ਆ, ਭਗਤੀ ਦਾ ਘਰ, ਸ਼ਾਂਤੀ ਦਾ ਸੋਮਾ, ਉੱਥੇ ਕਿਸੇ ਅੱਤਵਾਦੀ ਦਾ ਸਥਾਨ ਥੋੜੀ ਬਣ ਸਕਦਾ। ਉੱਥੇ ਤੇ ਸੰਤ ਸਿਪਾਹੀਆਂ ਦੇ ਸਥਾਨ ਬਣਦੇ ਆ, ਯੋਧਿਆਂ ਦੇ ਸਥਾਨ ਬਣਦੇ ਆ, ਤੇ ਅੱਜ ਯੋਧਿਆਂ ਦੇ ਸਥਾਨ ਆ। ਭਾਵੇਂ ਸਰਕਾਰਾਂ ਅੱਤਵਾਦੀ ਵੱਖਵਾਦੀ ਕਹਿੰਦੀਆਂ ਰਹੀਆਂ, ਜਦੋਂ ਭਾਰਤ ਗੁਲਾਮ ਸੀ ਉਦੋਂ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਤੇ ਭਗਤ ਸਿੰਘ ਵਰਗੇ ਵੀ ਅੱਤਵਾਦੀ ਸੀ ਅੰਗਰੇਜ਼ ਹਕੂਮਤ ਲਈ, ਪਰ ਜਦੋਂ ਭਾਰਤ ਆਜ਼ਾਦ ਹੋ ਗਿਆ ਤੇ ਵੱਡੇ ਸ਼ਹੀਦਾਂ ਵਿੱਚ ਉਹਨਾਂ ਦੇ ਨਾਂ ਸ਼ਹੀਦੇ ਆਜ਼ਮ ਕਰਕੇ ਲਏ ਜਾਂਦੇ ਆ, ਅੱਜ ਕੌਮ ਗੁਲਾਮ ਹੈ ਤੇ ਸਾਡੇ ਸ਼ਹੀਦਾਂ ਨੂੰ, ਯੋਧਿਆਂ ਨੂੰ ਅੱਤਵਾਦੀ ਵੱਖਵਾਦੀ ਕਿਹਾ ਜਾਂਦਾ, ਜਦੋਂ ਸਾਡੀ ਕੌਮ ਕਦੋਂ ਗੁਲਾਮੀ ਲਾ ਕੇ ਪੂਰਨ ਆਜ਼ਾਦੀ ਆਜ਼ਾਦ ਸਿੱਖ ਰਾਜ ਦਾ ਝੰਡਾ ਗੱਡ ਦੇਵੇਗੀ। ਉਸ ਵੇਲੇ ਗੁਰਮੁਖ ਪਿਆਰਿਓ, ਸਭ ਤੋਂ ਵੱਡੇ ਸ਼ਹੀਦਾਂ ਵਿੱਚ ਇਹਨਾਂ ਯੋਧਿਆਂ ਦਾ ਨਾਮ ਆਉਣਾ ਜਿਹੜੇ ਆਜ਼ਾਦ ਸਿੱਖ ਰਾਜ ਲਈ ਜੂਝੇ। ਮੈਂ ਬੇਨਤੀ ਕਰ ਰਿਹਾ ਸੀ ਖਾਲਸਾ ਜੀ, ਸਰਲੱਥ ਯੋਧੇ ਬਾਬਾ ਦੀਪ ਸਿੰਘ, ਇੱਥੇ ਹੀ ਸਤਿਗੁਰ ਸੱਚੇ ਪਾਤਸ਼ਾਹ ਨੇ ਬਾਣੀ ਉਚਾਰੀ ਤੇ ਲਖਵਾਈ, ਟਕਸਾਲਾਂ ਚਲਾਈਆਂ, ਮੁਖੀ ਥਾਪੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਸਤਿਗੁਰ ਇੱਥੋਂ ਨੰਦੇੜ ਨੂੰ ਚਲੇ ਗਏ, ਇੱਥੇ ਬਾਬਾ ਦੀਪ ਸਿੰਘ ਨੂੰ ਜਥੇਦਾਰ ਥਾਪ ਕੇ ਗਏ। ਧੰਨਿਆ ਜਥੇਦਾਰ ਬਾਬਾ ਦੀਪ ਸਿੰਘ ਸਿਰਲੱਥ ਜੋਧੇ, ਜਦੋਂ ਇੱਥੇ ਬਾਣੀ ਲਿਖੀ, ਬਾਣੀ ਦਾ ਪ੍ਰਚਾਰ ਕੀਤਾ, ਬਾਣੀ ਪਾਣਿਆਂ ਦਾ, ਉੱਧਰ ਮੁਗਲਾਂ ਨੇ ਆ ਕੇ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ, ਅੰਮ੍ਰਿਤ ਸਰੋਵਰ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਇੱਕ ਵਾਰ ਨਹੀਂ, ਕਈ ਵਾਰ ਦਰਬਾਰ ਸਾਹਿਬ ਤੇ ਹਮਲੇ ਹੋਏ, ਕਈ ਵਾਰ ਸਰੋਵਰ ਨੂੰ ਪੂਰਨ ਦੀਆਂ ਗੱਲਾਂ, ਕਈ ਵਾਰ ਦਰਬਾਰ ਸਾਹਿਬ ਕੰਪਲੈਕਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖ਼ਤ ਸਾਹਿਬ ਨੂੰ ਢਾਹ ਢੇਰੀ ਕਰਨ ਦੀਆਂ ਸਾਜ਼ਿਸ਼ਾਂ, ਇਹ ਕੱਲੇ 1984 ਦੀ ਗੱਲ ਨਹੀਂ, ਉਸ ਤੋਂ ਪਹਿਲਾਂ ਵੀ ਕਿੰਨੀ ਵਾਰ ਫੌਜਾਂ ਚੜ੍ਹ ਕੇ ਆਉਂਦੀਆਂ ਰਹੀਆਂ, ਕਿੰਨੀ ਵਾਰ ਢਹਿ ਢੇਰੀ ਕਰ, ਕਿੰਨੀ ਵਾਰ ਤੋਪਾਂ ਦੇ ਗੋਲਿਆਂ ਨਾਲ ਨੇਸ ਤੋਂ ਨਬੂਦ ਕਰਨ ਦੀਆਂ ਗੱਲਾਂ। ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਮੁਗਲਾਂ ਨੇ ਵੀ ਆ ਕੇ, ਉਸ ਅੰਮ੍ਰਿਤ ਸਰੋਵਰ, ਗੁਰੂ ਰਾਮਦਾਸ ਸਰੋਵਰ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਉਸ ਅੰਮ੍ਰਿਤ ਸਰੋਵਰ ਨੂੰ ਪੂਰਨ ਦੀਆਂ ਗੱਲਾਂ, ਜਿੱਥੋਂ ਸਾਂਝੀ ਵਾਰਤਾ ਦਾ ਸੰਦੇਸ਼, ਉਹ ਗੁਰਬਾਣੀ ਦਾ ਸੰਦੇਸ਼ ਸਾਰੀ ਦੁਨੀਆਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਾਂਦਾ, ਕਿਹੜਾ ਸੰਦੇਸ਼? ਕਹਿ ਖੁਦਾ ਵਾਜਾ ਮਾਰਦਾ ਕੋਈ ਤੈਨੂੰ
ਮਿਆ ਖੁਦਾ ਕੋਈ ਐਸੋ ਖੁਦਾ ਵਾਜਾ ਮਾਰ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਖੁਦਾ ਵਾਜਾ ਮਾਰ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰ ਹਾਂ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਕੋਈ ਕਹਿ ਕੇ ਖੁਦਾ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਕੋਈ ਰਾਮ ਵਾਜਾ ਮਾਰਦਾ ਕੋਈ ਤੈਨੂੰ ਰਾਮ ਆਖਦਾ ਪਿਆਰ ਜੀ ਕੋਈ ਤੈਨੂੰ ਰਾਮ ਆਖਦਾ ਮੇਰੇ ਪਿਆਰੇ ਕੋਈ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਮੇਰੇ ਪਿਆਰੇ ਕੋਈ ਤੈਨੂੰ ਰਾਮ ਆਖਦਾ ਰਾਮ ਆਖਦਾ ਕੋਈ ਤੈਨੂੰ ਜੀਵਨ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਖੁਦਾ ਵਾਜਾ ਮਾਰ ਕੋਈ ਤੈਨੂੰ ਰਾਮ ਆਖਦਾ ਕੋਈ ਅੱਲਾ ਅੱਲਾ ਕਹਿ ਕੇ ਵਾਜਾ ਮਾਰਦਾ ਤੈਨੂੰ ਰਾਮ ਆਖਦਾ ਕੋਈ ਅੱਲਾ ਅੱਲਾ ਕਹਿ ਕੇ ਵਾਜਾ ਮਾਰਦਾ ਤੈਨੂੰ ਰਾਮ ਆਖਦਾ ਕੋਈ ਤੈਨੂੰ ਰਾਮ ਆਖਦਾ ਕੋਈ ਕੋਈ ਤੈਨੂੰ ਰਾਮ ਆਖਦਾ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੋਂ ਜਿੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬਾਣੀ ਦਾ ਪਹਿਲਾ ਪ੍ਰਕਾਸ਼ ਕਰਾਇਆ ਭਾਈ ਗੁਰਦਾਸ ਤੋਂ ਲਿਖਾ ਕੇ ਬਾਣੀ ਪਹਿਲਾ ਪ੍ਰਕਾਸ਼ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਪਹਿਲੇ ਗ੍ਰੰਥੀ ਥਾਪਿਆ ਉਹ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੋਂ ਬਾਣੀ ਦੀਆਂ ਸਾਂਝੀ ਵਾਲਤਾ ਦੀਆਂ ਧੁਨਾਂ ਉੱਠਦੀਆਂ ਸੀ ਉੱਥੇ ਮੁਗਲਾਂ ਨੇ ਵੀ ਆ ਕੇ ਤਹਿਸ ਨਹਿਸ ਕਰਨ ਦੀਆਂ ਗੱਲਾਂ ਅੰਮ੍ਰਿਤ ਸਰੋਵਰ ਪੂਰਨ ਦੀਆਂ ਗੱਲਾਂ ਇਤਿਹਾਸ ਸਾਡੇ ਸਾਹਮਣੇ ਆ ਖਾਲਸਾ ਜੀ ਕਈ ਵਾਰ ਪਰ ਅੱਜ ਜਦੋਂ ਦਰਬਾਰ ਸਾਹਿਬ ਤੇ ਆ ਕੇ ਕਬਜ਼ਾ ਕੀਤਾ ਤੇ ਇੱਧਰ ਬਾਬਾ ਦੀਪ ਸਿੰਘ ਨੂੰ ਖਬਰ ਹੋਈ ਜਿਸ ਵੇਲੇ
ਪੰਥ ਦੇ ਬੁੱਢੇ ਜਰਨੈਲ ਪਰ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਦਰ ਸੁਰਤ ਬਿਆਨ ਬਾਣੀ ਦਾ ਬਚਨ ਹੈ ਜਿਹੜੇ ਗੁਰਬਾਣੀ ਨਾਲ ਜੁੜੇ ਬਾਣੀ ਬਾਣੇ ਦੇ ਧਾਰਨੀ ਆ ਗੁਰਮੁਖ ਪਿਆਰਿਓ ਸਦਾ ਤਿਆਰ ਪਰ ਤਿਆਰ ਨੇ ਉਹਨਾਂ ਚ ਬੁਢੇਪਾ ਨਹੀਂ ਗਏ ਜਿਹੜੇ ਬਾਣੀ ਨਾਲੋਂ ਟੁੱਟੇ ਆ ਗੁਰਮੁਖ ਪਿਆਰਿਓ ਬਾਣੀ ਬਾਣੇ ਤੋਂ ਟੁੱਟੇ ਆ ਉੱਥੇ ਜਵਾਨੀ ਚ ਬਚਪਨ ਚ ਵੀ ਬੁਢੇਪਾ ਝਲਕਦਾ ਤੇ ਜਿੱਥੇ ਸਤਿਗੁਰ ਦੀ ਬਾਣੀ ਤੇ ਬਾਣਾ ਜਿੱਥੇ ਗੁਰਬਾਣੀ ਦਾ ਜਪ ਤਪ ਬੰਦਗੀ ਪਾਠ ਪੂਜਾ ਉੱਥੇ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਦੇ ਸਤਿਗੁਰ ਦੀ ਰਹਿਮਤ ਹੋ ਗਈ ਅੱਸੀਆਂ ਸਾਲਾਂ ਦੇ ਨੇੜੇ ਢੁੱਕਿਆ ਬਜ਼ੁਰਗ ਬਾਬਾ ਬਾਬਾ ਦੀਪ ਸਿੰਘ ਤੇ ਜਦੋਂ ਇਹ ਸੁਨੇਹਾ ਮਿਲਿਆ ਕਿਸੇ ਨੇ ਆ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਇੱਥੇ ਬੈਠੇ ਤਖ਼ਤ ਦਮਦਮਾ ਸਾਹਿਬ ਤੇ ਉੱਧਰ ਅੰਮ੍ਰਿਤ ਸਰੋਵਰ ਨੂੰ ਪੂਰਿਆ ਜਾ ਰਿਹਾ ਹਰਿਮੰਦਰ ਸਾਹਿਬ ਦੀ ਬੇਅਦਬੀ ਮੁਗਲਾਂ ਨੇ ਕਬਜ਼ਾ ਕਰ ਲਿਆ ਧੰਨ ਬਾਬਾ ਦੀਪ ਸਿੰਘ ਗੁਰਮੁਖ ਪਿਆਰੇ ਆਏ ਭੋਰਾ ਸਾਹਿਬ ਤੋਂ ਬਾਹਰ 18 ਸ਼ੇਰ ਦਾ ਖੰਡਾ ਕਿਵੇਂ ਕਹਾਂਗੇ ਉਹਨਾਂ ਨੂੰ ਬੁੱਢੇ ਗੁਰਮੁਖ ਪਿਆਰੇ 18 ਸ਼ੇਰ ਦਾ ਖੰਡਾ ਅੱਜ ਨੌਜਵਾਨ ਚੁੱਕ ਨਹੀਂ ਸਕਦਾ ਚਲਾਉਣਾ ਤੇ ਦੂਰ ਦੀ ਗੱਲ ਆ ਚੁੱਕ ਕੇ ਚੰਗੀ ਥੜਾ ਪਕੜ ਨਹੀਂ ਸਕਦਾ ਪਰ ਬਾਬਾ ਦੀਪ ਸਿੰਘ ਨੇ ਉਠਾਇਆ ਤਾਕਤ ਬੰਦਗੀ ਦੀ ਆ ਭਗਤੀ ਦੀ ਆ ਖਾਲਸਾ ਜੀ ਇਹ ਨਾ ਵੇਖੋ ਕਿ ਖੰਡਾ ਬਾਬਾ ਦੀਪ ਸਿੰਘ ਨੇ ਚੁੱਕਿਆ ਇਹ ਦੇਖੋ ਕਿ ਬਾਬਾ ਦੀਪ ਸਿੰਘ ਪਿੱਛੇ ਤਾਕਤ ਕੀ ਆ ਬਾਬਾ ਦੀਪ ਸਿੰਘ ਦੇ ਅੰਦਰ ਤਾਕਤ ਕੀ ਕੰਮ ਕਰਦੀ ਆ ਗੁਰਮੁਖ ਪਿਆਰੋ ਪਿਛਲੀ ਤਾਕਤ ਵੱਲ ਉਹ ਤਾਕਤਾਂ ਕੰਮ ਕਰਦੀਆਂ ਨੇ ਉਹ ਬੰਦਗੀ ਜਿਹੜੀ ਅੰਦਰ ਗੁਰਮੁਖ ਪਿਆਰੋ ਕੰਮ ਕਰਦੀ ਆ ਬਾਣੀ ਦੀ ਬੰਦਗੀ ਬਾਣੀ ਦੀ ਤਾਕਤ ਤਾਕਤਾਂ ਕੰਮ ਕਰਦੀਆਂ ਅੱਜ ਜਿਹੜੀ ਥਾਂ ਥਾਂ ਤੇ ਬਾਣੀ ਦੀ ਬੇਅਦਬੀ ਗੁਰਮੁਖ ਪਿਆਰੇ ਲੋਕ ਕਰਵਾ ਰਹੇ ਆ ਨਾ ਕਿਤੇ ਫੜੇ ਜਾਂਦੇ ਕਿਤੇ ਬਰਗਾੜੀ ਵਰਗਾ ਕਾਂਡ ਅੱਜ ਤੱਕ ਨਹੀਂ ਉਜਾਗਰ ਹੋਇਆ ਇੱਕ ਸਰਕਾਰ ਕਹਿੰਦੀ ਲੰਘ ਗਈ ਕਿ ਅਸੀਂ ਲੱਭਾਂਗੇ ਲੱਭਾਂਗੇ ਲੱਭਿਆ ਕੋਈ ਨਹੀਂ ਸਗੋਂ ਜਿਹੜੇ ਇਨਸਾਫ਼ ਮੰਗਦੇ ਜੇਲ੍ਹਾਂ ਚ ਡੱਕਦੇ ਝੂਠੇ ਮੁਕਦਮੇ ਦਰਜ ਕਰ ਜਿਹੜੇ ਇਨਸਾਫ਼ ਮੰਗਦੇ ਗੋਲੀਆਂ ਮਾਰ ਕੇ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਸ਼ਹੀਦ ਕਰ ਦਿੱਤੇ ਕਿੰਨੇ ਜ਼ਖਮੀ ਕਰ ਦਿੱਤੇ ਆਪਾਂ ਸਾਰਿਆਂ ਨੇ ਹੱਡੀ ਹੰਢਾਇਆ ਬਰਗਾੜੀ ਤੇ ਬਹਿਬਲ ਕਾਂਡ ਕੋਟ ਕਪੂਰਾ ਚੌਂਕ ਲੰਘ ਗਈਆਂ ਸਰਕਾਰਾਂ ਬਦਲ ਗਈਆਂ ਸਰਕਾਰਾਂ ਪਰ ਅੱਜ ਵੀ ਇਨਸਾਫ਼ ਉੱਥੇ ਖੜਾ ਦੇਖੋ ਨਵੀਆਂ ਆਈਆਂ ਸਰਕਾਰਾਂ ਕਿੱਥੋਂ ਕੁ ਤੱਕ ਜਾਂਦੀਆਂ ਫੜਦੇ ਬੇਅਦਬੀ ਵਾਲਿਆਂ ਨੂੰ ਦਿੰਦੇ ਸਜਾਵਾਂ ਸਿੰਘਾਂ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਕਿ ਜਾਂ ਕੇਵਲ ਗੱਲਾਂ ਦਾ ਨਾਲ ਹੀ ਸਾਰਦੇ ਆਉਣ ਵਾਲਾ ਸਮਾਂ ਦੱਸੂਗਾ ਇਹ ਆਉਣ ਵਾਲੇ ਸਮੇਂ ਦੀ ਗੱਲ ਆ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਸਵਾਲਾਂ ਦੇ ਜਵਾਬ ਇਹਨਾਂ ਸਰਕਾਰਾਂ ਨੂੰ ਦੇਣੇ ਪੈਣਗੇ ਇਨਸਾਫ਼ ਹੋਣਾ ਚਾਹੀਦਾ ਦੋਸ਼ੀ ਲੱਭੇ ਜਾਣੇ ਚਾਹੀਦੇ ਆਖਿਰ ਕਿਉਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਿਹੜਾ ਬੇਅਦਬੀ ਕਰਦਾ ਬੜੀਆਂ ਤਾਕਤਾਂ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ 100 ਤੋਂ ਵੱਧ ਥਾਵਾਂ ਤੇ ਬੇਅਦਬੀ ਹੋਈ ਲਗਾਤਾਰ ਨਿਰੰਤਰ ਜਾਰੀ ਸਰਕਾਰਾਂ ਬਦਲ ਗਈਆਂ ਬੇਅਦਬੀ ਦੀਆਂ ਘਟਨਾਵਾਂ ਜਾਰੀ ਆ ਆ ਪਿਛਲੇ ਦਿਨੀ ਤਰਨ ਤਾਰਨ ਸਾਹਿਬ ਦੇ ਕੋਲ ਹੋਈ ਮਲੋਟ ਵਿੱਚ ਹੋਈ ਕਈ ਥਾਵਾਂ ਤੇ ਗੁਨਿਆਣਾ ਦੇ ਨੇੜੇ ਪਰ ਇਹ ਤੇ ਕਹਿ ਦਿੱਤਾ ਗਿਆ ਜੀ ਸਰਕਟ ਸ਼ਾਰਟ ਹੋ ਗਿਆ ਬਿਜਲੀ ਦਾ ਸੱਚਾਈ ਕੀ ਰੱਬ ਜਾਣਦਾ ਪਰ ਚਲੋ ਮੰਨ ਵੀ ਲੈਂਦੇ ਆ ਕਿਤੇ ਇੱਕਾ ਦੁੱਕਾ ਘਟਨਾਵਾਂ ਏਦਾਂ ਦੀਆਂ ਵਾਪਰ ਸਕਦੀਆਂ ਪਰ ਹਰੇਕ ਥਾਂ ਤੇ ਨਹੀਂ ਮੈਂ ਬੇਨਤੀ ਕਰ ਰਿਹਾ ਸੀ ਇਹਨਾਂ ਪਿੱਛੇ ਕੋਈ ਤਾਕਤ ਕੰਮ ਕਰਦੀ ਹੈ ਤਾਕਤਾਂ ਕਰਾਉਂਦੀਆਂ ਇਹੋ ਜਿਹਾ ਸਿੱਖ ਵਿਰੋਧੀ ਤਾਕਤਾਂ ਬੇਅਦਬੀ ਕਰਾਉਂਦੀਆਂ ਨਹੀਂ ਤੇ ਕਿਸੇ ਦਾ ਸਿਰ ਫਿਰਿਆ ਕਿਉਂ ਕੋਈ ਬਾਣੀ ਦੇ ਪੱਤਰੇ ਰੂੜੀਆਂ ਤੇ ਗਲੀਆਂ ਚ ਖਲਾਰੇਗਾ ਕਿਉਂ ਕੋਈ ਬਾਣੀ ਦੇ ਸਰੂਪਾਂ ਨੂੰ ਅੱਗੇ ਲਾਵੇਗਾ ਜਿਹੜੀ ਬਾਣੀ ਸਰਬ ਸਾਂਝੀ ਵਾਲਤਾ ਤੇ ਸਰਬੱਤ ਦੇ ਭਲੇ ਦਾ ਉਪਦੇਸ਼ ਦਿੰਦੀ ਆ ਕਿਉਂ ਕਰੇਗਾ ਕੋਈ ਇਹਨਾਂ ਪਿੱਛੇ ਤਾਕਤਾਂ ਕੰਮ ਕਰਦੀਆਂ ਤੁਹਾਡੀ ਨਸ਼ਲ ਕੁਸ਼ੀ ਕੀਤੀ ਗਈ ਜਿਹੜੇ ਅੱਗਾਂ ਲਾ ਰਹੇ ਗਲਾਂ ਚ ਟੈਰ ਪਾ ਕੇ ਸਾੜ ਰਹੇ ਉਹ ਨਹੀਂ ਉਹਨਾਂ ਦੇ ਪਿੱਛੇ ਤਾਕਤਾਂ ਕੰਮ ਕਰਦੀਆਂ ਸੀ ਪੰਜਾਬ ਦੀ ਧਰਤੀ ਤੇ ਚੌਂਕ ਤੇ ਚੁਰਾਹਿਆਂ ਚ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਗਿਆ
एक पुलिस अफसर या एक मुख्यमंत्री की गल कर लीए नहीं उन्हें पिछे भी ताकत कम कर दी जिथे उन्होंने उन्होंने ताकत बोलती वो ताकत कम कर दी। तो मैं भी बेनती कर दिया गुरमुख प्यारे जे माड़े काम पिछे ताकत के चंगे काम पिछे चंगिया ताकत काम कर दिया जेड़े 18 सेर का खंडा सिया साल नेड़े ढुके भी चुक लेंगे धर्म वास्ते उन्हां च भी बाणी दियां बंदगी दियां ताकत कम कर दिया। तुसीं इह ना देखो उन्हां दा श्री उन्हां पिछे बंदगी भाई बजित्र सिंह ने गुरु का थापड़ा लैके हाथी का मुकाबला किया मस्ते हाथी दे अज तक पढ़िया सुनिया बजुर्गों ने दसिया शरदावान ने मनिया नास्तक ने शंकावां कीतियां अज कई वीर साडे कहिंदे की कुछ सुने जांदे आ तुसी देख रहे रबी राखा उल्टी गंगा पोहे नूं पता नहीं किधर नूं चले आ ख्याल करो बाबा दीप सिंह भाई बचित्र सिंह इन्हां पिछे गुरु दियां ताकत इन्हां दे अंदर गुरु दियां ताकत कम करदियां बाणी बाणे दी ताकत आया मस्तिया हाथी लोहे नाल जड़िया अज तुसी इह कह के इतिहास बदलने की कोशिश ना करो कि भाई बचित्र सिंह ने नागड़ी उहदी अख च मारी ते उह चंगाड़ा मारदा चलिया गया नहीं नहीं गुरमुखो मत्थे विच मारी लोहे दे तवे जड़े हुए सन तवियां सन तुसी उहना लोहे दे तवियां वल ना वेखो तुसी भाई बचित्र सिंह दी उह नागणी जिहदे अज भी दर्शन करदे हो तख्त श्री केसगढ़ साहब जाके उहदे वल ना देखो तुसी भाई बचित्र सिंह वल ना देखो खालसा जी भाई बचित्र सिंह विच वरतदी ताकत गुरु गोबिंद सिंह दी उस ताकत वल वेखो ਉਹ ਨਾਗਣੀ ਗੁਰਮੁਖ ਪਿਆਰੇ ਦੋ ਚਾਰ ਲੋਹੇ ਦੇ ਤਵੇ ਪਾੜਨੇ ਤਾਂ ਕਿਹੜੀ ਗੱਲ ਸੀ ਜੇ ਉੱਥੇ ਗੁਰਮੁਖ ਪਿਆਰੇ 100 ਤਵਿਆਂ ਦੀ ਤਹਿ ਵੀ ਹੁੰਦੀ ਨਾ ਤੇ ਬਾਬਾ ਦੀਪ ਭਾਈ ਬਚਿੱਤਰ ਸਿੰਘ ਦੀ ਨਾਗਣੀ 100 ਤਵਿਆਂ ਚੋਂ ਵੀ ਲੰਘ ਕੇ ਹਾਥੀ ਦੇ ਮੱਥੇ 'ਤੇ ਧਸਣੀ ਕਿਉਂਕਿ ਉੱਥੇ ਤਾਕਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਤਾਕਤ ਉਹ ਭਗਤੀ ਸ਼ਕਤੀ ਦੀ ਤਾਕਤ ਬਾਣੀ ਬਾਣੇ ਦੀ ਤਾਕਤ ਰੋਮ ਰੋਮ ਵਿੱਚ ਵਸਿਆ ਪਰਮਾਤਮਾ ਦਾ ਨਾਮ ਅੱਜ 18 ਸੇਰ ਦਾ ਖੰਡਾ ਐਵੇਂ ਨਹੀਂ ਚੁੱਕ ਲਿਆ ਬਾਬਾ ਦੀਪ ਸਿੰਘ ਨੇ ਰੋਮ ਰੋਮ ਵਿੱਚ ਵਾਹਿਗੁਰੂ ਵਸਿਆ ਬਾਣੀ ਕੀ ਕਹਿੰਦੀ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਦੇ ਵਿੱਚ ਵਾਹਿਗੁਰੂ ਵਸਿਆ ਗੁਰਮੁਖ ਪਿਆਰਿਓ ਅੱਜ ਬਾਬਾ ਦੀਪ ਸਿੰਘ ਆ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਉੱਠ ਖੜੇ ਹੋਏ ਧੂਲਿਆ 18 ਸੇਰ ਦਾ ਖੰਡਾ ਸੋਧਿਆ ਅਰਦਾਸਾ ਗੁਰੂ ਦੇ ਚਰਨਾਂ 'ਚ ਧਿਆਇਆ ਕਾਲ ਪੁਰਖ ਪਰਮਾਤਮਾ ਨੂੰ ਤੇ ਆਖਿਆ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੁਛ ਖਾਏ ਆਖਿਆ ਹਰਿਮੰਦਰ ਸਾਹਿਬ ਦੀ ਬੇਅਦਬੀ ਅੰਮ੍ਰਿਤ ਸਰੋਵਰ ਦੀ ਬੇਅਦਬੀ ਹੋਵੇ ਤੇ ਅਸੀਂ ਬੈਠੇ ਰਹੀਏ ਸੋਧ ਕੇ ਅਰਦਾਸਾ ਤੁਰ ਪਿਆ ਆਖਿਆ ਸਿਰ ਤੇ ਸਤਿਗੁਰ ਦੀ ਪਰਕਰਮਾ ਦੀ ਭੇਟ ਕਰਨਾ ਸਤਿਗੁਰ ਨੂੰ ਭੇਟ ਕਰਨਾ ਸਤਿਗੁਰ ਦਾ ਸੀਸ ਹੈ ਜਦੋਂ ਅੰਮ੍ਰਿਤ ਦੀ ਦਾਤ ਲਈ ਤੇ ਪੰਜਾਂ ਨੇ ਆਖਿਆ ਸੀ ਅੱਜ ਤੋਂ ਸੀਸ ਗੁਰੂ ਦਾ ਸਮਝਣਾ ਇਹ ਤੇ ਹੈ ਹੀ ਗੁਰੂ ਦਾ ਤੁਰੇ ਬਾਬਾ ਦੀਪ ਸਿੰਘ ਗੁਰਮੁਖ ਪਿਆਰਿਓ ਅਰਦਾਸਾ ਸੋਧ ਕੇ ਕਿ ਹਰਿਮੰਦਰ ਆਜ਼ਾਦ ਕਰਾਉਣਾ ਅੰਮ੍ਰਿਤ ਸਰੋਵਰ ਆਜ਼ਾਦ ਕਰਾਉਣਾ ਤੇ ਸੀਸ ਦਰਬਾਰ ਸਾਹਿਬ ਪਰਕਰਮਾ 'ਚ ਭੇਟਾ ਕਰਨਾ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਗੁਰਮੁਖ ਪਿਆਰਿਓ ਸ਼ਕਤੀ ਗੁਰਬਾਣੀ ਦੀ ਕਿਉਂਕਿ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ ਜਿਹੜੇ ਗੁਰਮੁਖ ਨੇ ਗੁਰਮੁਖ ਪਿਆਰਿਓ ਰੋਮ ਰੋਮ ਧਿਆਉਂਦੇ ਜਪਿਓ ਹਾਂ ਜਰਾ ਸਾਰੇ ਕਰਿਓ ਰਸਨਾ ਸਫਲੀ ਬਾਣੀ ਕੀ ਕਹਿ ਰਹੀ ਹੈ ਐਸੇ ਗੁਰਮੁਖਾਂ ਲਈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਓ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ ਰੋਮ ਹਰ ਧਿਆਵੈ ਗੁਰਮੁਖ ਰੋਮ ਰੋਮ ਹਰ ਧਿਆਵੈ ਰੋਮ
ਦਾ ਬਚਨ ਲੈ ਕੇ ਗੁਰਮੁਖ ਰੋਮ ਰੋਮ ਹਰ ਧਿਆਵੈ। ਧੰਨ ਬਾਬਾ ਦੀਪ ਸਿੰਘ ਗੁਰਮੁਖ ਪਿਆਰੇ, ਰੋਮ ਰੋਮ ਵਿੱਚ ਵਸਿਆ ਸਤਿਗੁਰ ਦਾ ਨਾਂ। ਤੁਰ ਪੇ 18 ਸਿਰ ਦਾ ਖੰਡਾ ਲੈ ਕੇ ਸੁੱਧ ਧਾਰ ਦਾਸਾ, ਸਿਰ ਪਰਿਕਰਮਾ ਚ ਭੇਟ ਕਰਨਾ, ਸਿਰ ਗੁਰੂ ਨੂੰ ਭੇਟ ਕਰਨਾ, ਹਰਿਮੰਦਰ ਆਜ਼ਾਦ ਕਰਾਉਣਾ। ਜਾਂ ਹਰਿਮੰਦਰ ਆਜ਼ਾਦ ਹੋਊਗਾ ਤੇ ਜਾਂ ਸਿਰ ਧੜਤੇ ਨਹੀਂ ਰਹੂਗਾ। ਧੰਨ ਬਾਬਾ ਦੀਪ ਸਿੰਘ, ਮਾਫ ਕਰਿਓ ਗੁਰਮੁਖ ਪਿਆਰੇ। ਤੁਰ ਪੇ ਬਾਬਾ ਦੀਪ ਸਿੰਘ ਸੁੱਧ ਕੇ ਅਰਦਾਸਾ, ਇਸ ਤਖ਼ਤ ਸ੍ਰੀ ਦਮਦਮਾ ਸਾਹਿਬ ਸਿੱਖ ਪੰਥ ਦੇ ਚੌਥੇ ਤਖ਼ਤ, ਚੌਥਾ ਤਖ਼ਤ ਹੈ ਸਿੱਖ ਪੰਥ ਦਾ ਪੰਜਵਾਂ ਤਖ਼ਤ, ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਸਤਿਗੁਰ ਸੱਚੇ ਪਾਤਸ਼ਾਹ ਦੇ ਪਿਆਰੇ ਚੌਥਾ ਤਖ਼ਤ ਸ੍ਰੀ ਦਮਦਮਾ ਸਾਹਿਬ। ਤੁਰੇ ਇੱਥੋਂ ਸੋਧ ਕੇ ਅਰਦਾਸਾ, ਜਦੋਂ ਮਾਝੇ ਦੀ ਧਰਤੀ ਚ ਪੈਰ ਪਾਇਆ ਨਾ ਮਾਲਵੇ ਤੋਂ, ਰਾਹ ਵਿੱਚ ਵਹੀਰਾਂ ਘੱਟ ਕੇ ਜਿਵੇਂ ਸ਼ਮਾ ਬਲਦੀ ਤੇ ਪਰਵਾਨੇ ਆ ਜਾਂਦੇ ਆ, ਤਿਆਰ ਪਰ ਤਿਆਰ ਸਿੰਘ ਗੁਰੂ ਕੇ ਆ ਰਲੇ ਬਾਬਾ ਦੀਪ ਸਿੰਘ ਦੇ ਨਾਲ। ਬਾਬਾ ਦੀਪ ਸਿੰਘ ਜੂਝਣ ਜਾ ਰਿਹਾ ਹਰਿਮੰਦਰ ਸਾਹਿਬ ਦੀ ਆਜ਼ਾਦੀ ਲਈ। ਬਾਬਾ ਦੀਪ ਸਿੰਘ ਮੁਗਲਾਂ ਦਾ ਘੇਰਾ ਛਡਾਉਣ ਜਾ ਰਿਹਾ ਤੇ ਅਸੀਂ ਵੀ ਜਾਈਏ, ਸ਼ਮਾ ਬਲਦੀ ਪਰਵਾਨੇ ਆ ਜਾਂਦੇ। ਪਰਵਾਨਾ ਹੈ ਹੀ ਉਹੀ ਗੁਰਮੁਖ ਪਿਆਰੇ, ਕਹਿੰਦੇ ਪਰਵਾਨਿਆਂ ਨੇ ਇੱਕ ਪਰਵਾਨੇ ਨੂੰ ਆਖਿਆ, ਜਾ ਦੇਖ ਕੇ ਆ ਪਿੰਡ ਵਿੱਚ ਕੋਈ ਸ਼ਮਾ ਬਲੀ ਆ। ਉਹਨੇ ਵਾਪਸ ਆ ਕੇ ਆਖਿਆ, ਆ ਕੇ ਕਹਿਣ ਲੱਗਾ, ਕਹਿੰਦਾ ਦੋ ਚਾਰੀ ਬਹੁਤੀਆਂ ਨਹੀਂ। ਜਦੋਂ ਪਰਵਾਨੇ ਨੂੰ ਪਤੰਗੇ ਨੂੰ ਦੂਜੇ ਪਤੰਗਿਆਂ ਨੇ ਆਖਿਆ ਵੇਖ ਕੇ ਆ, ਵਾਪਸ ਆ ਕੇ ਕਹਿੰਦਾ ਦੋ ਚਾਰ ਨੇ ਬਹੁਤੀਆਂ ਨਹੀਂ। ਉਹ ਕਹਿੰਦੇ ਜਾ ਤੂੰ ਪਰਵਾਨਾ, ਪਤੰਗਾ ਕਿੱਥੇ, ਪਤੰਗਾ ਹੋਵੇ ਤੇ ਸ਼ਮਾ ਵੇਖ ਕੇ ਵਾਪਸ ਮੁੜ ਆਵੇ। ਕਹਿੰਦੇ ਤੂੰ ਪਤੰਗਾ ਨਹੀਂ, ਤੂੰ ਪਰਵਾਨਾ ਨਹੀਂ, ਸ਼ਮਾ ਬਲਦੀ ਆ, ਪਤੰਗੇ ਪਰਵਾਨੇ ਸੜ ਬਲਦੇ ਆ, ਜਾਨ ਦੇ ਦਿੰਦੇ ਆ, ਬਲਦੀ ਸ਼ਮਾ ਨਾ। ਇੰਨਾ ਪਿਆਰ ਪਰਵਾਨੇ ਆ ਪਤੰਗਿਆਂ ਨੂੰ, ਉਹ ਮੁੜ ਕੇ ਦੱਸਣ ਨਹੀਂ ਆਉਂਦੇ। ਧੰਨ ਬਾਬਾ ਦੀਪ ਸਿੰਘ ਦੇ ਨਾਲ ਉਹ ਯੋਧੇ ਆ ਜੁੜੇ, ਸ਼ਮਾ ਬੜੀ, ਪਰਵਾਨੇ ਆ ਗਏ, ਪਤੰਗੇ ਆ ਗਏ, ਸੈਂਕੜੇ ਸਿੰਘਾਂ ਦਾ ਜਥਾ ਬਣ ਗਿਆ ਮਾਝੇ ਦੀ ਧਰਤੀ ਤੇ ਜਦੋਂ ਗਏ। ਧੰਨ ਧੰਨ ਬਾਬਾ ਦੀਪ ਸਿੰਘ, ਵੇਖਿਆ ਬੜੇ ਸਿੰਘ ਆ ਗਏ ਆ, ਸਾਰੇ ਆ ਕੇ ਕਹਿਣ ਬਾਬਾ ਜੀ ਅਸੀਂ ਤੁਹਾਡੇ ਨਾਲ ਜਾਵਾਂਗੇ, ਜੂਝਾਂਗੇ, ਫੌਜਾਂ ਬਣ ਕੇ ਲੜਾਂਗੇ। ਬਾਬਾ ਦੀਪ ਸਿੰਘ ਨੇ ਵੇਖਿਆ, ਕਹਿੰਦੇ ਪਰਖ ਕਰ ਲੈਣੀ ਚਾਹੀਦੀ ਆ, ਜੰਗ ਦੇ ਮੈਦਾਨ ਵਿੱਚ ਪਰ ਤੋੜ ਕੇ ਲੜਨਾ ਚਾਹੀਦਾ। ਬਾਬਾ ਦੀਪ ਸਿੰਘ ਕਹਿਣ ਲੱਗੇ, ਭਰਾਓ ਮੈਂ ਸਤਿਕਾਰ ਕਰਦਾ ਤੁਹਾਡਾ ਜਿੰਨੇ ਤੁਸੀਂ ਆਏ ਹੋ, ਪਰ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ, ਜੇ ਕੋਈ ਇਹ ਮਨ ਚ ਖਿਆਲ ਰੱਖ ਕੇ ਆਇਆ ਕਿ ਲੁੱਟ ਖੋ ਕਰਾਂਗੇ ਤੇ ਮਾਲ ਘਰ ਲੈ ਜਾਵਾਂਗੇ, ਉਹ ਭੁਲੇਖਾ ਕੱਢ ਜੋ, ਵਾਪਸ ਮੁੜ ਜੋ। ਜੇ ਕੋਈ ਇਹ ਮਨ ਵਿੱਚ ਰੱਖ ਕੇ ਆਇਆ ਖਿਆਲ ਤੋਂ ਮੁੜ ਜੋ। ਦੂਸਰਾ ਵਚਨ ਕੀਤਾ ਬਾਬਾ ਦੀਪ ਸਿੰਘ ਨੇ, ਆਖਿਆ ਜੇ ਕਿਸੇ ਨੂੰ ਜੀਵਨ ਦਾ ਜ਼ਿੰਦਗੀ ਦਾ ਮੋਹ ਜਾਗਦਾ ਤੇ ਉਹ ਵੀ ਵਾਪਸ ਮੁੜ ਜੋ, ਕਿਉਂਕਿ ਜੂਝਣ ਜਾ ਰਹੇ, ਸ਼ਮਾ ਬੜੀ, ਪਰਵਾਨੇ ਆ ਸੜਨਾ। ਜੇ ਕਿਸੇ ਨੂੰ ਜ਼ਿੰਦਗੀ ਦਾ ਮੋਹ ਜਾਗਦਾ ਉਹ ਵੀ ਮੁੜ ਜੋ। ਤੀਜਾ ਵਚਨ ਕੀਤਾ, ਕਿਸੇ ਨੂੰ ਘਰ ਪਰਿਵਾਰ ਧੀਆਂ ਪੁੱਤਰਾਂ ਦਾ ਬਾਲ ਬੱਚੇ ਦਾ ਮੋਹ ਜਾਗਦਾ ਉਹ ਵੀ ਮੁੜ ਜੋ। ਪਤਾ ਨਹੀਂ ਅੱਗੇ ਹਾਲਾਤ ਕੀ ਬਣਨੇ ਆ, ਸਿਰ ਤਲੀ ਤੇ ਰੱਖ ਕੇ ਜਾਣਾ, ਖੰਡੇ ਨਾਲ ਲਕੀਰ ਖਿੱਚ ਦਿੱਤੀ ਬਾਬਾ ਦੀਪ ਸਿੰਘ ਨੇ, ਖਿੱਚ ਕੇ ਲਕੀਰ ਲਲਕਾਰ ਮਾਰੀ ਬਾਬਾ ਦੀਪ ਸਿੰਘ ਨੇ, ਆਖਿਆ ਇਦੋਂ ਅਗਾਂਹ ਮਰ ਜੀਵੜੇ ਆਇਓ। ਇਤਿਹਾਸ ਕਹਿੰਦਾ ਗੁਰਮੁਖ ਪਿਆਰੇ, ਜਦੋਂ ਬਾਬਾ ਦੀਪ ਸਿੰਘ ਨੇ ਆਵਾਜ਼ ਦਿੱਤੀ ਨਾ ਗੁਰੂ ਦੇ ਬਚਨਾਂ ਦੀ, ਗੁਰੂ ਨਾਨਕ ਸਾਹਿਬ ਦੇ ਉਹ ਬੋਲ, ਜੋ ਤੋ ਪ੍ਰੇਮ ਫੈਲਣ ਕਾ ਚਾਹੋ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀ ਜੈ ਸਿਰ ਦੀਜੈ ਕਾਣ ਨਾ ਕੀਜੈ। ਬਾਬਾ ਦੀਪ ਸਿੰਘ ਨੇ ਖਿੱਚ ਕੇ ਖੰਡੇ ਨਾਲ ਲਕੀਰ ਲਲਕਾਰ ਦੇ ਕੇ ਕੀ ਆਖਿਆ, ਆਖਿਆ ਗੁਰੂ ਕਹਿ ਰਿਹਾ ਜੇ ਗੁਰੂ ਦੇ ਬਚਨ ਯਾਦ ਕਰੋ, ਘਰ ਤੇ ਤਲੀ ਦੇ ਉੱਤੇ ਆ ਜਾ, ਲੰਘਣਾ ਦੇ ਪ੍ਰੇਮ ਦੀ ਗਲੀ ਸਿਰ, ਘਰ ਤੇ ਤਲੀ ਉੱਤੇ ਆ ਜਾ,
लंबड़ा जे प्रेम दी गलिए के तोरी दे लंबड़ा जे प्रेम दी गलिए ताई के तोरी दे लंबड़ा जे प्रेम दी गलिए याद कराए जाओ तो प्रेम खेलन का चाहो सिर कर तली गली मेरी आओ एक मार्ग प्यार करी जय सिर दीजा ताण ना की वो भी मर्दी बड़े आए सन मेला वेखण वाले नहीं वो कोई तमाशगीर तमाशबीन नहीं सी आए वो भी गुरु के जोबे मर्दी बड़े बाबा दीप सिंह दी ललकार गुरु दे बचन ते खिची लकीर आख्या लकीर तो आगा ओही आयो जिन्ना ने जूझना जिन्ना नु मोह जागदा जिंदगी दा परिवार दा बाल बच्चे दा जा भावना कोई होर पछा मुड़ सकदे मौका दिता जांदा पर इतिहास कहिंदा गुरमुख प्यारे एक भी सिख ओ लकीर तो पछा ना रहा जिन्ने आए सी छाला मार के लकीर पार करके बाबा दीप सिंह दे नाल हो गए योद्धे सन मर जीवड़े सन ओ कोई मेला वेखण वाले नहीं भी चलिए वैसाखी ते चंडोल झूट के आवांगे चलिए वैसाखी ते सर्कस वेख के आवांगे ਚੱਲੀਏ ਵਿਸਾਖੀ ਤੇ ਉਤਰ ਉਤਰ ਗੇੜੇ ਦੇ ਕੇ ਆਵਾਂਗੇ ਕੋਈ ਏਦਾਂ ਦੇ ਨਹੀਂ ਸੀ ਉਹ ਸੀ ਮਰ ਜੀਵੜੇ ਉਹ ਸੀ ਗੁਰੂ ਦੇ ਪਿਆਰ ਵਾਲੇ ਜਿਵੇਂ ਤੁਸੀਂ ਸੱਜ ਬੈਠੇ ਹੋ ਕਿ ਵਿਸਾਖੀ ਦੇ ਜੋੜ ਮੇਲੇ ਤੇ ਆਏ ਹੋ ਕੋਈ ਗੁਰੂ ਦੀ ਗੱਲ ਬਾਣੀ ਇਤਿਹਾਸ ਦੀ ਗੱਲ ਸੁਣ ਕੇ ਜਾਈਏ ਪੱਲੇ ਬੰਨ੍ਹ ਕੇ ਜਾਈਏ ਜਿਹਦੇ ਨਾਲ ਜੀਵਨ ਬਦਲ ਜਾਵੇ ਕਿਉਂਕਿ ਇੱਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਇਹ ਤੱਖਰ ਵੀ ਗੁਰੂ ਦੀ ਬਾਣੀ ਦਾ ਗੁਰੂ ਦੇ ਬਚਨ ਦਾ ਸਾਡਾ ਜੀਵਨ ਬਦਲ ਦਿੰਦਾ ਪਰ ਸੁਣ ਕੇ ਹਿਰਦੇ ਤੋਂ ਵਸਾ ਲਈਏ ਜੀਵਨ ਬਦਲ ਜਾਂਦਾ
एक अखर भी एक शब्द भी रहो विचार तुरपे नाल माणी पढ़ते जितारे छड़ते सिंह जदे जा रहे हैं ते खबर का मुगलां नूं पहुंच गई बाबा दीप सिंह आ रहे हैं फौजां समेत तख्त श्री दमदमा साहब का जथेदार दमदमी टकसाल का जथेदार ओ बुजुर्ग बाबा प्रत्यार प्रत्यार नेत्रां च खून उतरिया अखां च झाकिया नहीं जांदा क्योंकि विद्वान कहिंदा रगों में दौड़ने फिरने वाले खून के हम नहीं कायल जो आंख से न टपके वो लहू के अखां चो खून टपकदा बाबा दीप सिंह दे ओ कोई अमृत सरोवर नूं पूरे कोई हरिमंदर साहब नूं ढावे ते सिख दा खून ना खोले बाणी दी बेअदबी होवे इतिहास बदलिया जावे ते सिख दा खून ना खोले घर विच बैठा दे ए हो नहीं सकदा ओ सिख कादा रहो विचार बाबा दीप सिंह दे नेत्रां चो खून टपकदा आ गया को मुगल सेनापति एक उन्हां ने थाप के भेजिया दे के फौजां दी टुकड़ी गुरद्वारा टाला साहब दर्शन कर दे अमृतसर साहब दे बार शहीद बाबा नौत सिंह दी समाध तो अगे जंग दा मैदान बन गया उधरों मुगल फौजां ते इधरों बाबा दीप सिंह ते त्यार पर त्यार खालसे मैं बेनती कर रहा सी जिहड़ा दिन मनाउण आए किहो जिहा खालसा साजिया सतगुर ने खालसा साजना दिवस विसाखी तख्त दमदमा साहब से दर्शन इशनान करन आए देशों विदेशों तो ओ खालसा साजना दिवस आ कि हो जिया साजिया साज के नवाजिया आज आ रहा खालसा हरिमंदर साहब की आजादी लई पालिया मुगल फौजां ने घेरा सामना हो गया ललकारे एक दूजे नूं घमशाण दी जंग शुरू होई मुगलां ने वार कीते जवाब फिर सिंघां ने दिते नाले जूझदे नाले गुरु दे बचन दागे होए सो रण में जूझे बिन दागे भग जाई गुरु के सिंह जूझदे आ जिस मरने ते जग डरे मेरे मन आनंद मरने ही ते पाईए पूर्ण परमानंद धर्म खातर जूझदे बाबा दीप सिंह उन्हां दे साथी नाले मुगलां ते वार करदे नाले बाणी पढ़दे उधर अली अली दे जयकारे अली अली करदे ते उधर सत श्री अकाल दे जयकारे बोले सो निहाल दे जयकारे सामना होया मुगल सेनापति दा बाबा दीप सिंह दे नाल मैं विस्तार विच ना जावां समाप्ति वल वधां बाबा दीप सिंह ने आखिया ओ जरनैला क्यों मावां दे पुत मरवाए आपां ही दो हाथ कर लईए फैसला हो जाऊगा हो गया सामना गुरु दे सिख ने आख्या वार कर तेरी खास ना रह जे मन विच वार करन वाली मुगल सेनापति ने बाबा दीप सिंह ते वार कीता बाबा दीप सिंह ने वार रोकिया फिर मौका दिता फिर उन्हें वार कीता फिर रोकिया तीजा वार जदो कीता ते फिर वार ते वार जंग शुरू हो गई घमसाण दी जंग उधर बाबा दीप सिंह ते मुगल सेनापति जूझदे ते उधर गुरु के सिंह त्यार पर त्यार गुरु दा पंथ खालसा जेड़ा साजिया साज के नवाजिया अमृत दी दात जिन्हों पंज तकारी मर्यादा बाणी ते बाणा इक वर्दी दी वखरा सूर ते सिधांत वखरा स्वरूप सतगुरु सच्चे पातशाह ने बख्शिया बड़ी घमसाण दी जंग होई योधे शहीद होए इतिहास कहिंदा इक सांझे वार दे नाल बाबा दीप सिंह ते मुगल सेनापति दा सिर कटिया गया दोने सिर वखरे ते धड़ वखरे धरती ते डिगे किसे आखिया होनी ने बोली मारी आखिया मैं ते अज वेखिया सिख भी झूठ बोलदे बाबा दीप सिंह तू ते कहा सी सिर हरिमंदर साहब दी परिक्रमा च भेट करना ते अज हरिमंदर साहब दे इत्थों अजे अगे अगा दूर आ किसे आखिया
ਇਤਿਹਾਸਕਾਰਾਂ ਦੀਆਂ ਵੱਖ ਵੱਖ ਰਾਵਾਂ ਕਿਸੇ ਆਖਿਆ ਸਿੰਘਾਂ ਨੇ ਆਖਿਆ ਬਾਬਾ ਜੀ ਅਰਦਾਸ ਯਾਦ ਕਰੋ ਅਰਦਾਸ ਯਾਦ ਕਰੋ ਜਿਹੜੀ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕਰਕੇ ਆਏ ਅਜੇ ਹਰਿਮੰਦਰ ਅੰਮ੍ਰਿਤ ਸਰੋਵਰ ਆਜ਼ਾਦ ਨਹੀਂ ਹੋਇਆ ਚੀਜ਼ ਉੱਥੇ ਜਾ ਕੇ ਭੇਟਾ ਕਰਨਾ ਗੁਰੂ ਦੀ ਰਾਹ ਰੁਮਕੀ ਗੁਰਮੁਖ ਪਿਆਰੇ ਕੋਈ ਇਤਿਹਾਸ ਹੀ ਪੜ੍ਹਨਾ ਹੁੰਦਾ ਸਾਡੇ ਲਈ ਪ੍ਰੇਰਨਾ ਸਰੋਤ ਬਾਬਾ ਦੀਪ ਸਿੰਘ ਨੇ ਗੁਰਮੁਖ ਪਿਆਰੇ ਰੋਮ ਰੋਮ ਵਿੱਚ ਜੋਸ਼ ਜਾਗਿਆ ਸੱਜੇ ਹੱਥ ਦੇ ਨਾਲ ਖੱਬੇ ਹੱਥ ਦੀ ਤਲੀ ਤੇ ਸੀਸ ਟਕਾ ਲਿਆ ਸੱਜੇ ਹੱਥ ਵਿੱਚ ਖੰਡਾ ਲੈ ਲਿਆ ਤੇ ਉੱਠ ਕੇ ਯੋਧਾ ਖੜਾ ਹੋ ਗਿਆ ਸਿਰ ਵਿੱਢੇ ਗਏ ਸੀ ਦੋਨਾਂ ਜਰਨੈਲਾਂ ਦੇ ਪਰ ਮੁਗਲ ਜਰਨੈਲ ਨਹੀਂ ਉੱਠਿਆ ਝੂਠ ਨਾਲ ਜੁੜਿਆ ਇਧਰਲਾ ਜਰਨੈਲ ਸੱਚ ਨਾਲ ਜੁੜਿਆ ਬਾਬਾ ਦੀਪ ਸਿੰਘ ਉੱਠ ਕੇ ਖੜਾ ਹੋ ਗਿਆ ਸੂਰਬੀਰ ਵਜਨ ਕੇ ਬੜੀ ਤੇ ਜਦੋਂ ਖੱਬੇ ਹੱਥ ਦੀ ਤਲੀ ਤੇ ਸੀਸ ਤੇ ਸੱਜੇ ਨਾਲ ਖੰਡਾ ਵਾਹੁਣਾ ਸ਼ੁਰੂ ਕੀਤਾ ਫਿਰ ਕਿਹਨੇ ਖੜਨਾ ਸੀ ਸੂਰਮੇ ਦੇ ਸਾਹਮਣੇ ਸਿਰ ਤੋਂ ਬਿਨਾਂ ਧਰ ਲੜੇ ਵੱਡੇ ਵੱਡੇ ਯੋਧੇ ਭੱਜ ਜਾਂਦੇ ਆ ਸਾਹਮਣਾ ਕਰਕੇ ਇਹੋ ਜਿਹਾ ਤੁਰਿਆ ਬਾਬਾ ਦੀਪ ਸਿੰਘ ਇਹੋ ਜਿਹੀ ਧਮਕ ਪਈ ਯੋਧੇ ਦੀ ਖੰਡਾ ਵਾਹੁੰਦਾ ਜਾਂਦਾ ਬਾਬਾ ਦੀਪ ਸਿੰਘ ਪਹਿਲੀ ਗੱਲ ਤੇ ਬਾਹਲੇ ਧਮਕ ਸੁਣ ਕੇ ਹੀ ਧਮਕ ਨਾਲ ਹੀ ਕੰਮ ਤੇ ਡਿੱਗੀ ਜਾਂਦੇ ਤੇ ਪਾਸੇ ਹੋਈ ਜਾਂਦੇ ਜਿਹੜਾ ਰਾਹ ਚ ਆਇਆ ਉਹ ਖੰਡੇ ਨਾਲ ਪਾਸੇ ਕਰੀ ਜਾਂਦਾ ਕੁਝ ਅੱਗੇ ਲੰਘ ਕੇ ਭੱਜ ਲੇ ਬਾਬਾ ਦੀਪ ਸਿੰਘ ਦੇ ਅੰਮ੍ਰਿਤ ਸਰੋਵਰ ਦੇ ਆਜ਼ਾਦੀ ਹਰਿਮੰਦਰ ਦੀ ਆਜ਼ਾਦੀ ਵਾਸਤੇ ਬਾਬਾ ਦੀਪ ਸਿੰਘ ਦੇ ਕਦਮਾਂ ਦਰਬਾਰ ਸਾਹਿਬ ਵੱਲ ਵਧਣੇ ਸ਼ੁਰੂ ਹੋ ਗਏ ਅਗਾਂਹ ਜਾ ਕੇ ਜਦੋਂ ਭੱਜੇ ਹੋਏ ਮੁਗਲ ਸਿਪਾਹੀਆਂ ਦੇ ਚਿਹਰੇ ਉੱਤੇ ਰੰਗ ਉੱਡਿਆ ਸਾਹੋ ਸਾਈ ਹੋਏ ਦੂਜੇ ਜਰਨੈਲ ਕੋਲੇ ਸੈਨਾਪਤੀ ਕੋਲੇ ਪਹੁੰਚੇ ਤੂੰ ਕਹਿੰਦਾ ਕੀ ਗੱਲ ਆ ਇੰਨੇ ਸਾਹੋ ਸਾਈ ਹੋਏ ਇੰਨੇ ਡਰੇ ਹੋਏ ਚਿਹਰੇ ਉੱਤਰੇ ਆ ਭੈ ਭੀਤ ਉਹ ਕਹਿੰਦੇ ਇੱਕ ਬਾਬਾ ਸਿਰ ਤੋਂ ਬਿਨਾਂ ਧਾੜੀ ਲੜਦਾ ਆ ਰਿਹਾ ਖੰਡਾ ਵਾਹੁੰਦਾ ਆ ਰਿਹਾ ਉਹਦੇ ਅੱਗੇ ਲੱਗ ਭੱਜ ਤੁਰੇ ਆ ਉਹ ਕਹਿੰਦਾ ਜੰਗ ਲੜੀ ਕਹਿੰਦਾ ਬੜੀ ਲੜੀ ਮਾਰੇ ਕਹਿੰਦੇ ਬਹੁਤ ਮਾਰੇ ਕਹਿੰਦੇ ਬਹੁਤ ਮਰੇ ਵੀ ਬਹੁਤ ਮਾਰੇ ਵੀ ਕਹਿੰਦਾ ਬਚੇ ਕਿੰਨੇ ਕਾ ਜਿੰਨਾ ਮੂਹਰੇ ਲੱਗ ਕੇ ਭੱਜੇ ਆਉਂਦੇ ਹੋ ਕਿੰਨੇ ਕੁ ਬਚੇ ਆ ਕਿੰਨੇ ਕੁ ਸਨ ਜਿਹੜੇ ਰਹਿ ਗਏ ਜਿੰਨਾ ਤੋਂ ਡਰਦੇ ਭੱਜੇ ਆਏ ਹੋ ਜਿਹੜੇ ਮੁਗਲ ਸਿਪਾਹੀ ਭੱਜ ਕੇ ਗਏ ਸੀ ਉਹਨਾਂ ਜਵਾਬ ਦਿੱਤਾ ਕਹਿੰਦੇ ਸੈਨਾਪਤੀ ਸਾਹਿਬ ਸਾਨੂੰ ਤੇ ਇੱਕ ਹੀ ਬਾਬੇ ਨੇ ਖੰਡਾ ਵਾਹੁੰਦੇ ਨੇ ਪਿਛਾਂ ਭੌਂ ਕੇ ਵੇਖਣ ਹੀ ਨਹੀਂ ਦਿੱਤਾ ਅਸੀਂ ਤੇ ਡਰਦੇ ਹੀ ਭੱਜੇ ਆਏ ਅਸੀਂ ਤੇ ਮੁੜ ਕੇ ਨਹੀਂ ਵੇਖਿਆ ਪਿੱਛੇ ਹੋਰ ਕੌਣ ਸਾਨੂੰ ਤੇ ਇੱਕ ਬਾਬੇ ਨੇ ਸਾਹ ਨਹੀਂ ਲੈਣ ਦਿੱਤਾ ਬਾਕੀਆਂ ਦਾ ਤੇ ਪਤਾ ਨਹੀਂ ਅਜੇ ਪਿਛਾਂ ਕੀ ਬਣਿਆ ਧੰਨ ਬਾਬਾ ਦੀਪ ਸਿੰਘ ਸਿਰ ਤਲੀ ਤੇ ਰੱਖ ਕੇ ਅੱਜ ਇਤਿਹਾਸ ਬਦਲਿਆ ਜਾ ਰਿਹਾ ਮੈਨੂੰ ਬੜਾ ਦੁੱਖ ਹੋਇਆ ਆ ਪਿਛਲੇ ਦਿਨੀ ਜਦੋਂ ਅਸੀਂ ਸ੍ਰੀ ਦਰਬਾਰ ਸਾਹਿਬ ਪਹੁੰਚੇ ਅਕਾਲ ਤਖ਼ਤ ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹਿਲਾਂ 15 ਜੁਲਾਈ ਤੇ 15 ਮਾਰਚ ਤੇ ਫਿਰ 30 ਮਾਰਚ ਆ ਪਿਛਲੀਆਂ ਵਿਧਾਨ ਸਭਾ ਚੋਣਾਂ ਚ ਜਿਹੜੇ ਅਖੰਡੀ ਸੌਦਾ ਸਾਹਿਬ ਦੇ ਪੈਰਾਂ ਚ ਜਾ ਕੇ ਬੈਠੇ ਵੋਟਾਂ ਮੰਗਣ ਵਾਸਤੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਤਲਬ ਕਰਨ ਵਾਸਤੇ ਸਰਬੱਤ ਖਾਲਸਾ ਵੱਲੋਂ ਸਾਜੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਤਲਬਿਆ ਗਿਆ ਉਹਨਾਂ ਨੂੰ ਜਿਨ੍ਹਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਪਿੱਠ ਦਿੱਤੀ 30 ਨੂੰ ਦੋਸ਼ੀ ਕਰਾਰ ਦਿੱਤਾ ਗਿਆ ਉਹਨਾਂ ਨੂੰ ਜਿਨ੍ਹਾਂ ਦੇ ਜਾਂਚ ਰਿਪੋਰਟ ਨੇ ਨਾਂ ਦਿੱਤੇ ਸਨ ਉੱਥੇ ਜਦੋਂ ਅਸੀਂ ਬਾਹਰ ਆਏ ਤੇ ਮੇਰੇ ਮਨ ਦਾ ਫੁਰਨਾ ਸੀ ਬੜਾ ਪੜਿਆ ਤੇ ਸੁਣਿਆ ਕਿ ਪਿਛਲੀ ਸਰਕਾਰ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਸਾਹਮਣੇ ਪਲਾਜ਼ਾ ਬਣਾਇਆ ਤੇ ਹੇਠਾਂ ਇਤਿਹਾਸ ਦਿਖਾਇਆ ਜਾਂਦਾ ਅੱਜ ਕੱਲ ਦੀ ਟੈਕਨੋਲੋਜੀ ਦੇ ਨਾਲ ਦੇਖੀਏ ਜਾ ਕੇ ਕੀ ਦਿਖਾਇਆ ਜਾਂਦਾ ਕੁਝ ਸ਼ਿਕਾਇਤਾਂ ਵੀ ਸਨ ਸੰਗਤਾਂ ਦੀਆਂ ਪਰ ਜਦੋਂ ਜਾ ਕੇ ਦੇਖਿਆ ਤੇ ਸੱਚਮੁੱਚ ਉਹੀ ਕੁਝ ਜਿੱਥੇ ਸਾਡੀਆਂ ਬਹੁਤ ਚੰਗੀਆਂ ਗੱਲਾਂ ਬਹੁਤ ਇਤਿਹਾਸ ਉੱਥੇ ਨਾਲ ਹੀ ਆ ਮਿਲਾਵਟ ਜਦੋਂ ਬਾਬਾ ਦੀਪ ਸਿੰਘ ਦੀ ਗੱਲ ਦਿਖਾਈ ਨਾ
ਜਦੋਂ ਬਾਬਾ ਦੀਪ ਸਿੰਘ ਦਾ ਇਤਿਹਾਸ ਦਿਖਾਇਆ ਤੇ ਜਿਹੜੀ ਤਸਵੀਰ ਸਕਰੀਨ ਤੇ ਦਿਖਾਈ ਉਹੀ ਗਰਦਨ ਤੇ ਵਾਰ ਹੋਇਆ ਖੂਨ ਨਿਕਲ ਰਿਹਾ ਤੇ ਖੱਬੇ ਹੱਥ ਦਾ ਸਹਾਰਾ ਦੇ ਕੇ ਤੇ ਸੱਜੇ ਨਾਲ ਖੰਡਾ ਵਾਹੁੰਦਾ ਬਾਬਾ ਦੀਪ ਸਿਰ ਤਲੀ ਤੇ ਰੱਖਿਆ ਨਹੀਂ ਦਿਖਾਇਆ ਸਿਰ ਕੱਟਿਆ ਨਹੀਂ ਦਿਖਾਇਆ ਮੈਂ ਸੁਣਾਇਆ ਪਤਾ ਕੀਤਾ ਕੌਣ ਚਲਾ ਰਿਹਾ ਪਲਾਜ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਨਹੀਂ ਪੰਜਾਬ ਸਰਕਾਰ ਇਹਦਾ ਪ੍ਰਬੰਧ ਅਖੇ ਸਰਕਾਰ ਨੇ ਰੱਖਿਆ ਕੀ ਹੱਕ ਹੈ ਪੰਜਾਬ ਦੀ ਸਰਕਾਰ ਨੂੰ ਸਾਡਾ ਇਤਿਹਾਸ ਬਦਲਣ ਦੀ ਕਿੰਨਾ ਦਿੱਤਾ ਹੱਕ ਜਿੰਨੇ ਉੱਥੇ ਮੁਲਾਜ਼ਮ ਸਨ ਕਹਿੰਦੇ ਅਸੀਂ ਸਰਕਾਰ ਦੇ ਮੁਲਾਜ਼ਮ ਹਾਂ ਸ਼੍ਰੋਮਣੀ ਕਮੇਟੀ ਦੇ ਨਹੀਂ ਇਹ ਸਰਕਾਰ ਦਾ ਪ੍ਰਬੰਧ ਆ ਸਰਕਾਰ ਦਿਖਾ ਰਹੀ ਹੈ ਕਿ ਦੇਖੋ ਕਿੱਡੀ ਵੱਡੀ ਸਾਜਿਸ਼ ਆ ਪਰਦੇ ਪਿੱਛੇ ਕੌਣ ਲੋਕ ਆ ਜਿਹੜੇ ਇਹੋ ਜਿਹਾ ਕੁਝ ਕਹਿ ਰਹੇ ਕਿ ਇਤਿਹਾਸ ਬਦਲ ਦਿਓ ਸਿਰ ਨਹੀਂ ਸੀ ਲੱਥਾ ਝਰੀਟਾ ਹੀ ਸੀ ਬੜਾ ਦੁੱਖ ਹੋਇਆ ਉਹਨਾਂ ਲੋਕਾਂ ਦੀਆਂ ਗੱਲਾਂ ਜਿਹੜੇ ਵੱਡੀਆਂ ਸਾਜਿਸ਼ਾਂ ਦਾ ਸ਼ਿਕਾਰ ਹੋਏ ਸਾਜਿਸ਼ਾਂ ਕਰ ਰਹੇ ਆ ਕਿਹੜੀਆਂ ਤਾਕਤਾਂ ਸਾਨੂੰ ਉਹਨਾਂ ਤਾਕਤਾਂ ਨੂੰ ਪਛਾਣਨਾ ਪਵੇਗਾ ਮੈਂ ਬੇਨਤੀ ਕਰਾਂ ਖਾਲਸਾ ਜੀ ਹਮੇਸ਼ਾ ਤਾਕਤਾਂ ਉਹਨਾਂ ਨਾਲ ਲੜੀਏ ਉਹਨਾਂ ਨੂੰ ਪਛਾਣੀਏ ਜੋ ਅੱਜ ਸਾਡੀ ਬਾਣੀ ਬਦਲਣ ਤੇ ਇਤਿਹਾਸ ਬਦਲਣ ਤੇ ਅਰਥ ਬਦਲਣ ਵੱਲ ਲੱਗੀਆਂ ਨੇ ਸਿੱਖੀ ਆਣ ਛਾਣ ਦੇ ਖਿਲਾਫ ਦਿਖਾਇਆ ਸਰਕਾਰ ਨੇ ਇਤਿਹਾਸ ਕਹਿੰਦੇ ਸੀ ਪੰਥ ਦੇ ਠੇਕੇਦਾਰ ਪੰਥ ਦੇ ਖੈਰ ਖਵਾ ਆ ਲੰਘੀ ਸਰਕਾਰ ਪਰ ਇਤਿਹਾਸ ਤੇ ਦਿਖਾਇਆ ਅੱਜ ਤੱਕ ਦਾ ਪਰ ਉਹਨਾਂ ਢੱਠਿਆ ਕਾਲ ਤਖਤ ਨਹੀਂ ਦਿਖਾਇਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਦੀ ਸ਼ਹਾਦਤ ਨਹੀਂ ਦਿਖਾਈ ਜਰਨਲ ਸੁਵੇਦ ਸਿੰਘ ਬਾਬਾ ਠਾਰਾ ਸਿੰਘ ਭਾਈ ਅਮਰੀਕ ਸਿੰਘ ਦੀ ਸ਼ਹਾਦਤ ਨਹੀਂ ਦਿਖਾਈ ਇਹ ਨਹੀਂ ਦੱਸਿਆ ਕਿ ਇੱਥੇ ਫੌਜਾਂ ਨੇ ਹਮਲਾ ਕੀਤਾ ਸੀ ਨਹੀਂ ਦਿਖਾਇਆ ਸਰਕਾਰ ਕਿਉਂਕਿ ਸਾਰੇ ਸਰਕਾਰ ਸਰਕਾਰ ਦਾ ਪੱਖ ਰਲੇ ਹੋਏ ਲੋਕ ਜਾਂ ਉਹੀ ਸ਼ਕਤੀਆਂ ਸਾਜਿਸ਼ਾਂ ਪਿੱਛੇ ਦਿਖਾਓ ਸਾਰਾ ਜੋ ਕੁਝ ਵਾਪਰਿਆ ਜੋ ਯਹੂਦੀਆਂ ਨਾਲ ਵਾਪਰਿਆ ਹਾਲੋਕਾਸ਼ਟ ਸਾਰਾ ਦਿਖਾਇਆ ਜਾਂਦਾ ਦਿਖਾਓ ਜੋ ਵਾਪਰਿਆ ਸਬਕ ਲਈਏ ਉਹਦੇ ਤੋਂ ਸਰਕਾਰਾਂ ਵੀ ਲੈਣ ਅਫਸਰ ਲੋਕ ਵੀ ਲੈਣ ਵੀ ਨਹੀਂ ਇਹੋ ਜਿਹਾ ਕੁਝ ਕਰਨਾ ਮਨੁੱਖਤਾ ਦਾ ਕਤਲੇ ਆਮ ਗੁਰਧਾਮਾਂ ਦੇ ਹਮਲੇ ਨਹੀਂ ਕਰ ਪਰ ਨਹੀਂ ਦਿਖਾਇਆ ਬਾਬਾ ਦੀਪ ਸਿੰਘ ਦਾ ਉਹ ਚਿੱਤਰ ਦਿਖਾ ਕੇ ਉਹ ਇਤਿਹਾਸ ਦਿਖਾ ਕੇ ਇਤਿਹਾਸ ਬਦਲਣ ਦੀਆਂ ਗੱਲਾਂ ਅੱਜ ਲੋੜ ਹੈ ਹਮਲਾ ਮਾਰਨ ਦੀ ਇਹਨਾਂ ਚੀਜ਼ਾਂ ਨੂੰ ਬਦਲਿਆ ਜਾਵੇ ਜਿਹੜੇ ਇਤਿਹਾਸ ਹੀ ਬਦਲਣ ਲੱਗੇ ਆ ਉਹ ਬਾਬਾ ਦੀਪ ਸਿੰਘ ਦੀ ਤਾਕਤ ਵੱਲ ਦੇਖੋ ਜਿਹੜੀ ਤਾਕਤ ਕੰਮ ਕਰਦੀ ਸੀ ਉਹਦੇ ਚ ਆਪਾਂ ਤਾਕਤ ਵੇਖੀਏ ਤਾਕਤ ਭਾਈ ਬਚਿੱਤਰ ਸਿੰਘ ਵਿੱਚ ਵਰਤਦੀ ਤਾਕਤ ਵੇਖੋ ਇਹ ਨਾ ਵੇਖੋ ਹਾਥੀ ਦੇ ਮੱਥੇ ਤੇ ਤਵੇ ਸੀ ਨਾਗਣੀ ਕਿਵੇਂ ਲੰਘ ਗਈ ਇਹ ਵੇਖੋ ਤਾਕਤ ਕਿਹੜੀ ਸੀ ਉਹ ਪਾੜ ਦੇਵੇ ਤਵਿਆਂ ਨੂੰ ਉਹਦੇ ਧਰਤੀ ਗਰਭ ਹੋ ਸਕਦੀ ਉਸ ਤਾਕਤ ਨਾਲ ਅਸਮਾਨ ਫੜ ਸਕਦਾ ਹੈ ਤੇ ਉਹ ਤਾਕਤ ਆ ਜੋ ਨਦੀਆਂ ਵਿੱਚ ਟਿੱਬੇ ਦਿਖਾਲੇ ਫਲੀ ਕਰੇ ਸਗਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਏ ਤੇ ਉਹ ਤਾਕਤ ਤਾਕਤ ਨੂੰ ਦੇ ਪਿੱਛੇ ਤਾਕਤਾਂ ਕੰਮ ਕਰਦੀ ਮੈਂ ਬੇਨਤੀ ਕਰ ਰਿਹਾ ਸੀ ਤਾਕਤਾਂ ਵੇਖੋ ਅਸੀਂ ਕਈ ਵਾਰੀ ਸਾਹਮਣੇ ਲੜਨ ਲੱਗ ਜਾਂਦੇ ਪਰ ਪਿੱਛੇ ਤਾਕਤ ਨਹੀਂ ਵੇਖਦੇ ਤਾਕਤਾਂ ਆ ਜਿੱਥੇ ਤੁਸੀਂ ਜੁੜ ਬੈਠੇ ਹੋ ਆ ਪਿਛਲੀ ਸਰਕਾਰ ਮੁਲਾਜ਼ਮ ਆਉਂਦੇ ਨਹੀਂ ਲਾਉਣ ਦੇਣਾ ਪੱਟ ਦਿਓ ਟੈਂਟ ਖਾੜ ਦਿਓ ਕਈ ਲੜਨ ਵਾਸਤੇ ਮੈਂ ਬੇਨਤੀ ਕਰਦਾ ਨਾ ਗੁਰਮੁਖੋ ਮੁਲਾਜ਼ਮਾਂ ਨਾਲ ਕਾਹਦੀ ਲੜਾਈ ਮੈਂਬਰਾਂ ਨਾਲ ਕਾਹਦੀ ਲੜਾਈ ਇਹਨਾਂ ਪਿੱਛੇ ਤਾਕਤ ਕਿਹੜੀ ਕੰਮ ਕਰਦੀ ਹੈ ਦੇਖੋ ਅੱਜ ਸਰਕਾਰਾਂ ਬਦਲ ਗਈਆਂ ਤਾਕਤਾਂ ਬਦਲ ਗਈਆਂ ਅੱਜ ਸਮਾਗਮ ਹੋ ਰਹੇ ਕਥਾ ਕੀਰਤਨ ਦਰਬਾਰ ਲੰਗਰ ਲੱਗ ਰਹੇ ਜਿਹੜੀਆਂ ਤਾਕਤਾਂ ਕੰਮ ਕਰਦੀਆਂ ਸੀ ਅੱਜ ਉਹ ਤਾਕਤਾਂ ਸੱਤਾ ਚ ਨਹੀਂ ਰਹੀਆਂ ਅੱਜ ਉਹਨਾਂ ਤਾਕਤਾਂ ਦੀਆਂ ਕੁਰਸੀਆਂ ਖੁੱਜਦੀਆਂ ਜਿਹੜੇ ਪਿਓ ਦਾਦੇ ਦੀ ਜਗੀਰ ਬਣਾਈ ਬੈਠੇ ਸੀ ਅੱਜ ਉਹ ਤਾਕਤਾਂ ਨਹੀਂ ਆ ਜੇ ਉਹ ਤਾਕਤਾਂ ਹੋਣ ਤੇ ਉਹ ਕਿੱਥੇ ਕਰਨ ਦੇਣੇ ਸਾਰਾ ਕੁਝ ਅੱਜ ਸਰਕਾਰਾਂ ਬਦਲੀਆਂ ਉਹ ਤਾਕਤਾਂ ਬਦਲ ਗਈਆਂ ਆ ਕਥਾ ਕੀਰਤਨ ਦਰਬਾਰ ਗੁਰੂ ਕੇ ਲੰਗਰਾਂ ਦੀ ਸੇਵਾ ਕਰਨੀ ਸੇਵਾ ਮੈਂ ਤੇ ਬੇਨਤੀ ਕਰਦਾ ਹਾਂ ਨਾ ਇੱਥੇ ਇੰਨੀ ਭਾਵਨਾ ਲੈ ਕੇ ਆਉਂਦੇ ਹਾਂ ਇੰਨੀ ਸ਼ਰਧਾ ਲੈ ਕੇ ਇੱਥੇ ਸੇਵਾ ਕਰਨ ਵਾਸਤੇ ਸੰਗਤਾਂ ਦੀ ਕਥਾ ਕੀਰਤਨ ਦਰਬਾਰ ਤੇ ਸਾਰਾ ਸਾਲ ਹੀ ਦੇਸਾਂ ਪ੍ਰਦੇਸਾਂ ਚ ਕਰਦੇ ਹਾਂ ਪਰ ਇੱਕ ਭਾਵਨਾ ਮਨ ਦੇ ਅੰਦਰ ਪਿਛਲੇ 20 ਸਾਲਾਂ ਤੋਂ ਜਿਉਂ ਇੱਥੋਂ ਪ੍ਰਚਾਰ ਸ਼ੁਰੂ ਕੀਤਾ ਕਿ ਸਾਰਾ ਸਾਲ ਸੰਗਤਾਂ ਚ ਰਹੀਦਾ
साल च एक बार संगत साढ़े को विसाखी के समय तख्त दमदमा साहब देशों प्रदेशों तो असी सारा साल संगत को रहने एक साल दे वेच एक बार सानू मौका मिलता संगतां दी सेवा करन दा इत्थे तख्त साहब विखे कथा कीर्तन दरबार ते गुरु के लंगरां दी सेवा इन्नी भावना लैके आउंदे पर उस भावना ते सट वजे उस भावना नू समझिया ना जावे ते सरकारी जोर अजमाई पर अज देखो समा बदलिया सरकारां बदलियां ताकतां बदलियां ताकत नू पछाणो असि उस ताकत नाल जुड़िए वो गुरु की ताकत बाणी की ताकत ना जिहड़ी उन्हां च काम करदी माड़ियां ताकतां वल ना जाइए जिहड़ा माड़ा काम कराउंदियां चंगी ताकत गुरु बाणी दी बाबे दी बाणी गुरु की भगती शक्ति बाबा दीप सिंह गुरमुख प्यारे वो ताकत काम करदी सी गुरु दी बाणी दी सिर तली ते रख के जा रहे आ वो ताकत काम करदी सी बाजां वाले दी ਕਿ ਹਾਥੀ ਦੇ ਤਵੇ ਪਾਟ ਕੇ ਤੇ ਮੱਥੇ ਚ ਨਾਗਣੀ ਧਸਗੀ ਤੇ ਹਾਥੀ ਝੰਗਾੜਾ ਮਾਰਦਾ ਭੱਜ ਗਿਆ ਐਵੇਂ ਨਾ ਕਹੀ ਜਾਓ ਅੱਜ ਵਿਅਖ ਚ ਮਾਰੀ ਨਾਗਣੀ ਤੇ ਕਹੀ ਜਾਓ ਅੱਜ ਕਈ ਸਾਡੇ ਵੀਰ ਜਿਵੇਂ ਅਰਜਨ ਦੀ ਅੱਖ ਅੱਖ ਦੇ ਵਿੱਚ ਮਛਲੀ ਦੀ ਅੱਖ ਦੇ ਵਿੱਚ ਨਿਗਾਹ ਸੀ ਅਰਜਨ ਦੀ ਅੱਖ ਵਿੱਚ ਤੀਰ ਮਾਰਨਾ ਉਸੇ ਤਰ੍ਹਾਂ ਹਾਥੀ ਦੀ ਅੱਖ ਨਹੀਂ ਨਹੀਂ ਗੁਰਮੁਖ ਪਿਆਰਿਓ ਐਵੇਂ ਇਹੋ ਜਿਹੀਆਂ ਦਲੀਲਾਂ ਜਿਹੜੀਆਂ ਨੇ ਇੱਥੇ ਸਿੱਖ ਇਤਿਹਾਸ ਨਾਲ ਨਾ ਜੋੜੋ ਨਾ ਜੋਧਿਆਂ ਜਰਨੈਲਾਂ ਨਾਲ ਨਾ ਜੋੜੋ ਜਿਹੜੇ ਬਾਣੀ ਬਾਣੇ ਦੇ ਧਾਰਨੇ ਬੰਦਗੀ ਭਗਤੀ ਦੇ ਵਿੱਚ ਰੱਖੇ ਹੋਏ ਭਾਈ ਬਚਿੱਤਰ ਸਿੰਘ ਵਰਗੇ ਤੇ ਬਾਬਾ ਦੀਪ ਸਿੰਘ ਵਰਗੇ ਉਹ ਖਾਲਸਾ ਜਿਹੜਾ ਸਤਿਗੁਰ ਨੇ ਸਾਜਿਆ ਨਵਾਜਿਆ ਜਾ ਪਹੁੰਚੇ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਚ ਖਾਲਸਾ ਜੀ ਮੁਗਲਾਂ ਦੇ ਪਸੀਨੇ ਛੁੱਟ ਗਏ ਭੱਜ ਗਏ ਜਾ ਸੈਨਾਪਤੀ ਨੂੰ ਕਹਿੰਦੇ ਜੀ ਬੁਰਾ ਹਾਲ ਜੰਗ ਦੇ ਮੈਦਾਨ ਹਾਰ ਗਏ ਬੜੇ ਮਾਰੇ ਪਰ ਫਿਰ ਵੀ ਕਹਿੰਦੇ ਹਾਰ ਤੁਸੀਂ ਭੱਜੇ ਆਏ ਚਿਹਰੇ ਉਤਰੇ ਆ ਗੱਲ ਕੀ ਸਾਹੋ ਸ਼ਾਹੀ ਕਹਿੰਦੇ ਕਿ ਬਾਬਾ ਬਿਨਾਂ ਧੜ ਤੋਂ ਹੀ ਬਿਨਾਂ ਸਿਰ ਤੋਂ ਹੀ ਧੜ ਲੜਦਾ ਆ ਰਿਹਾ ਸਿਰ ਤਲੀ ਤੇ ਰੱਖਿਆ ਖੰਡਾ ਵਾਹੁੰਦਾ ਰਿਹਾ ਕਿੰਨੇ ਕੁ ਜਾਣੇ ਕਹਿੰਦੇ ਸਾਨੂੰ ਦੇਖ ਕੀ ਬਾਬੇ ਨੇ ਭੌਂ ਕੇ ਪਛਾਣ ਨਹੀਂ ਵੇਖਣ ਦਿੱਤਾ ਮੁੜ ਕੇ ਪਛਾਣ ਨਹੀਂ ਵੇਖਣ ਦਿੱਤਾ ਬਾਕੀਆਂ ਦਾ ਤੇ ਪਤਾ ਨਹੀਂ ਜਾ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਵਿੱਚ ਸੀਸ ਰੱਖਿਆ ਜੋ ਸਥਾਨ ਬਣਿਆ ਉੱਥੇ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਜਦੋਂ ਅਸੀਂ ਜਾਂਦੇ ਹਾਂ ਧੰਨ ਬਾਬਾ ਦੀਪ ਸਿੰਘ ਨੇ ਰੱਖਦਾ ਸੀਸ ਟੇਕਿਆ ਮੱਚਾ ਗੁਰਮੁਖ ਪਿਆਰੇ ਜਿਹੜਾ ਬਚਨ ਕੀਤਾ ਸੀ ਨਾ ਸੂਰਬੀਰ ਬਚਨ ਕੇ ਬਲੀ ਕੱਲਾ ਵਪਰੀ ਸ਼ਾਂਤੀ ਸਲੀ ਇਹੋ ਜਿਹਾ ਸਾਜਿਆ ਸਤਿਗੁਰ ਨੇ ਖਾਲਸਾ ਗੁਰਮੁਖੋ ਜਿਹੜਾ ਦਿਨ ਮਨਾ ਰਹੇ ਹੋ ਬਚਨ ਕੀਤਾ ਨਿਭਾਇਆ ਸਿਰ ਤਲੀ ਤੇ ਰੱਖ ਕੇ ਲੜਿਆ ਖਾਲਸਾ ਜਿਹੜੀ ਮੌਤ ਤੋਂ ਦੁਨੀਆ ਡਰਦੀ ਆ ਖਾਲਸੇ ਨੇ ਮੌਤ ਮੂਹਰੇ ਲਾ ਲਈ ਮੌਤ ਮੂਹਰੇ ਲਾ ਕੇ ਜੰਗ ਦੇ ਮੈਦਾਨ ਚੋਂ ਦਰਬਾਰ ਸਾਹਿਬ ਦੀ ਪ੍ਰਕਰਮਾ ਤੱਕ ਮੌਤ ਨੂੰ ਨੇੜੇ ਨਹੀਂ ਆਉਣ ਦਿੱਤਾ ਜਿਹੜੀ ਮੌਤ ਤੋਂ ਸੰਸਾਰ ਡਰਦਾ ਨਾ ਉਸ ਮੌਤ ਨੂੰ ਗੁਰੂ ਕੇ ਖਾਲਸੇ ਨੇ ਡਰਾਇਆ ਪੜ੍ਹ ਵੀ ਲਿਓ ਪਿਆਰ ਵਿੱਚ ਸਾਰੇ ਗੁਰੂ ਕਿਆ ਸਿੰਘਾਂ ਨੇ ਡਰਾਈ ਕਿਸੇ ਕੋਲੋਂ ਹੋਰ ਨਾ ਡਰੀ ਮੌਤ ਗੁਰੂ ਕਿਆ ਸਿੰਘਾਂ ਨੇ ਡਰਾਈ ਆ ਕਿਸੇ ਕੋਲੋਂ ਹੋਰ ਨਾ ਡਰੀ ਗੁਰੂ ਕਿਆ ਸਿੰਘਾਂ ਨੇ ਡਰਾਈ ਕਿਸੇ ਕੋਲੋਂ ਹੋਰ ਨਾ ਡਰੀ ਮੌਤ ਗੁਰੂ ਕਿਆ ਸਿੰਘਾਂ ਨੇ ਡਰਾਈ ਕਿਸੇ ਕੋਲੋਂ ਹੋਰ ਨਾ ਡਰੀ ਕਿਸੇ ਕੋਲੋਂ ਹੋਰ ਨਾ ਡਰੀ ਹੋ ਮੌਤ ਗੁਰੂ ਕਿਆ ਸਿੰਘਾਂ ਨੇ ਡਰਾਈ ਹੋਰ ਨਾ ਡਰੀ ਮੌਤ ਗੁਰੂ ਕਿਆ ਸਿੰਘਾਂ ਨੇ ਡਰਾਈ ਹੋਰ ਨਾ ਡਰੀ ਮੌਤ ਗੁਰੂ ਕਿਆ ਸਿੰਘਾਂ ਨੇ ਡਰਾਈ ਜਿਸ ਮਰਨੇ ਤੇ ਜਗ ਦੇ ਰਾਮ ਮੇਰਾ ਮਨੰਦ ਮਰਨੇ ਹੀ ਤੇ ਪਾਈਆ ਪੂਰਨ ਪਰਮਾਨੰਦ ਜਿਹੜੀ ਮੌਤ ਤੋਂ ਦੁਨੀਆ ਡਰਦੀ ਸੰਸਾਰ ਡਰਦਾ
ਉਹ ਮੌਤ ਨੂੰ ਹੀ ਮੂਹਰੇ ਲਾ ਲਿਆ ਖਾਲਸੇ ਨੇ ਜਾਂ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਸੀਸ ਰੱਖਿਆ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਿਆ ਤੇ ਆਖਿਆ ਸੱਚੇ ਪਾਤਸ਼ਾਹ ਸਿਰ ਦੀ ਭੇਟਾ ਪ੍ਰਵਾਨ ਕਰੋ ਕੋਈ ਪੈਸਾ ਰੱਖ ਕੇ ਗੁਰੂ ਨੂੰ ਮੱਥਾ ਟੇਕਦਾ ਕੋਈ ਫਲ ਫਰੂਟ ਬਸਤਰ ਰੱਖ ਕੇ ਮੱਥਾ ਟੇਕਦਾ ਪਰ ਧੰਨ ਬਾਬਾ ਦੀਪ ਸਿੰਘ ਜਿੰਨਾ ਸਿਰ ਰੱਖ ਕੇ ਮੱਥਾ ਟੇਕਿਆ ਇੱਕ ਵਾਰ ਫਿਰ ਸਾਰੇ ਕਹਿ ਦਿਓ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜਾ ਪ੍ਰਣ ਕੀਤਾ ਸੀ ਨਿਭਾਇਆ ਗੁਰਮੁਖ ਪਿਆਰੇ ਧੰਨ ਕਮਾਈ ਸਿੱਖ ਦੀ ਪੜਿਓ ਧਾਰਨਾ ਪਿਆਰ ਦੇ ਨਾਲ ਕੀਤਾ ਸੀ ਨਿਭਾਤਾ ਪੂਰਾ ਧੰਨ ਬਾਬਾ ਦੀਪ ਸਿੰਘ ਨੇ ਪ੍ਰਣ ਕੀਤਾ ਸੀ ਨਿਭਾਤਾ ਪੂਰਾ ਧੰਨ ਬਾਬਾ ਦੀਪ ਸਿੰਘ ਨੇ ਖਾਲਸਾ ਜੀ ਬਾਬਾ ਦੀਪ ਸਿੰਘ ਨੇ ਨਿਭਾਇਆ ਪੂਰਾ ਕੀਤਾ ਗੁਰੂ ਦੀ ਤਾਕਤ ਵਰਤੀ ਗੁਰਮੁਖ ਰੋਮ ਰੋਮ ਹਰ ਧਿਆਵੈ ਬਾਣੀ ਬਾਣੇ ਦੇ ਧਾਰਨੀ ਇਹੋ ਜਿਹਾ ਖਾਲਸਾ ਸਾਜਿਆ ਸਤਿਗੁਰ ਸੱਚੇ ਪਾਤਸ਼ਾਹ ਨੇ ਖਾਲਸਾ ਕਾਲ ਪੁਰਖ ਦੀ ਫੌਜ ਪ੍ਰਗਟੇ ਖਾਲਸਾ ਪਰਮਾਤਮ ਕੀ ਮੌਤ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਜੋ ਪ੍ਰਭ ਕੋ ਮਿਲਵੋ ਜਹੈ ਖੋਜ ਸ਼ਬਦ ਮੈਂ ਲੇਹ ਰਾਜ ਕਰੇਗਾ ਖਾਲਸਾ ਆਕੀ ਰਹੇ ਮੈਂ ਕੋਈ ਖੁਆਰ ਹੋਏ ਸੰਗਲਾਂਗੇ ਲਗੇ ਸ਼ਰਮ ਜੋ ਹੋਏ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤੇਰੇ ਪਾਰ ਜੋ ਸ਼ਰਧਾ ਕਰ ਸੇਵਨ ਦੇ ਖਾਲਸਾ ਸਾਜਨਾ ਦਿਵਸ ਵਿਸਾਖੀ ਮਨਾਉਣ ਆਏ ਹੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਖਾਲਸਾ ਜੀ ਲੱਖ ਲੱਖ ਮੁਬਾਰਕਾਂ ਆਪ ਜੀ ਨੂੰ ਇਹੋ ਜਿਹਾ ਖਾਲਸਾ ਜੋ ਕਾਲ ਪੁਰਖ ਦੀ ਮੌਜ ਵਿੱਚ ਪ੍ਰਗਟ ਹੈ ਸੰਸਾਰ ਦੇ ਵਿੱਚ ਅੱਜ ਦੁਨੀਆਂ ਦੇ ਹਰ ਕੋਨੇ ਚ ਪੰਥ ਖਾਲਸਾ ਵੱਸਦਾ ਆਓ ਬਾਣੀ ਬਾਣੇ ਦੇ ਧਾਰਨੀ ਬਣ ਕੇ ਐਸੇ ਖਾਲਸੇ ਬਣੀਏ ਸਾਬਤ ਸੂਰਤ ਹੋ ਕੇ ਠੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਬਾਣੀ ਬਾਣੇ ਦੇ ਧਾਰਨ ਔਰ ਆਪਣੇ ਹੱਕਾਂ ਲਈ ਗੁਰੂ ਗ੍ਰੰਥ ਪੰਥ ਦੇ ਮਾਣ ਸਨਮਾਨ ਲਈ ਕਤਾਰਾਂ ਦਸਤਾਰਾਂ ਦੀ ਰਾਖੀ ਲਈ ਤਿਆਰ ਵਿਰ ਤਿਆਰ ਹੋਈਏ ਗੁਰਮੁਖ ਪਿਆਰਿਓ ਆਓ ਅੱਜ ਉਹ ਖਾਲਸੇ ਬਣਨ ਦੀ ਲੋੜ ਹੈ ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਮਨਾਉਣ ਵਾਸਤੇ ਆਏ ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਾਲ ਪੁਰਖ ਦੇ ਹੁਕਮ ਦੇ ਸਾਜਿਆ ਕੀ ਬੈਠੇ ਨੇ ਹੋ ਗਿਆ ਜਗਤ ਉੱਤੇ ਖਾਲਸਾ ਮੌਜ ਪਰਮਾਤਮਾ ਦੀ ਵਜੋ ਹੋ ਗਿਆ ਜਗਤ ਉੱਤੇ ਖਾਲਸਾ ਮੌਜ ਪਰਮਾਤਮਾ
ਸੁਣਾ ਦਿਓ ਪ੍ਰਗਟ ਹੋ ਗਿਆ ਜਗਤ ਖਾਲਸਾ ਮੌਜ ਪਰਮਾਤਮਾ ਦੀ ਪ੍ਰਗਟ ਹੋ ਗਿਆ ਜਗਤ ਖਾਲਸਾ ਮੌਜ ਪਰਮਾਤਮਾ ਦੀ ਪ੍ਰਗਟ ਹੋ ਗਿਆ ਜਗਤ ਖਾਲਸਾ ਪਿਆਰੇ ਦੀ ਮੌਜ ਪਰਮਾਤਮਾ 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 ਦੀ ਹੋ ਗਿਆ ਜਗਤ ਮੌਜ ਪਰਮਾਤਮਾ ਦੀ ਪ੍ਰਗਟ ਹੋ ਗਿਆ ਜਗਤ ਪਰਮਾਤਮਾ ਦੀ ਪ੍ਰਗਟ ਹੋ ਗਿਆ ਜਗਤ ਖਾਲਸਾ ਪਰਮਾਤਮਾ ਦੀ ਪ੍ਰਗਟ ਹੋ ਗਿਆ ਜਗਤ ਮੌਜ ਪਰਮਾਤਮਾ ਦੀ ਮੌਜ ਪਰਮਾਤਮਾ ਦੀ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਆਓ ਗੁਰੂ ਕੇ ਖਾਲਸੇ ਬਣੀਏ ਵਿਚਾਰਾਂ ਦੌਰਾਨ ਬੇਅੰਤ ਭੁੱਲਾਂ ਹੋਈਆਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣ ਯੋਗ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਥੋੜੀਆਂ ਬੇਨਤੀਆਂ ਬਹੁਤੀਆਂ ਕਰਕੇ ਜਾਣਿਓ ਆਓ ਹੁਣ ਆਪਾਂ ਆਨੰਦ ਸਾਹਿਬ ਦੇ ਪਾਠ ਵਿੱਚ ਜੁੜਨਾ ਉਪਰੰਤ ਅਰਦਾਸ ਬੇਨਤੀ ਮੁੱਖ ਵਾਕ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਸਰਵਣ ਕਰਨੇ ਆ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਕੱਲ ਦਿਨ ਦੇ ਸਮਾਗਮ ਵੀ ਰਾਗੀ ਢਾਡੀ ਗੁਰਮੁਖ ਸੰਤ ਮਹਾਂਪੁਰਖ ਸਮੇਂ ਸਮੇਂ ਹਾਜ਼ਰੀ ਭਰਨਗੇ ਔਰ ਇਸੇ ਤਰ੍ਹਾਂ ਰਾਤ ਦਾ ਦੀਵਾਨ ਫਿਰ ਚੜ੍ਹਦੀ ਕਲਾ ਦੇ ਨਾਲ ਗੁਰਮੁਖ ਪਿਆਰੇ ਸਜੇਗਾ ਇਸੇ ਸਮੇਂ ਤਕਰੀਬਨ 7-8 ਵਜੇ ਤੱਕ ਸਾਰੀਆਂ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਜਿਨ੍ਹਾਂ ਨੇ ਕੱਲ ਤੱਕ ਰੁਕਣਾ ਉਹਨਾਂ ਗੁਰਮੁਖ ਪਿਆਰੇ ਪਹੁੰਚਣਾ ਰਾਤ ਦੇ ਦੀਵਾਨ ਦੀ ਫਿਰ ਹਾਜ਼ਰੀ ਹੋਵੇਗੀ ਦਿਨੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਔਰ ਇੱਥੇ ਹਾਜ਼ਰੀਆਂ ਭਰਿਓ ਤਖ਼ਤ ਸਾਹਿਬ ਦੇ ਗੁਰਦੁਆਰਿਆਂ ਦੇ ਦਰਸ਼ਨ ਇਸ਼ਨਾਨ ਔਰ ਨਾਲ ਹੀ ਸਤਿਗੁਰ ਦੇ ਸ਼ਸਤਰ ਵਸਤਰਾਂ ਦੇ ਦਰਸ਼ਨ ਗੁਰਮੁਖ ਪਿਆਰੇ ਔਰ ਜਿਹੜੇ ਅੰਮ੍ਰਿਤ ਬਲਾਕੀ ਅੰਮ੍ਰਿਤ ਛਕਣ ਵਾਸਤੇ ਆਏ ਆ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਤਖ਼ਤ ਸਾਹਿਬ ਵਿਖੇ ਗੁਰਮੁਖ ਪਿਆਰੇ ਅੰਮ੍ਰਿਤ ਸੰਚਾਰ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਗੁਰਮੁਖ ਪਿਆਰੇ ਉਸ ਜਗ੍ਹਾ ਤੇ ਗੁਰਮੁਖ ਪਿਆਰੇ ਮਾਤਾ ਮਤਾਵਾਂ ਦੇ ਨਾਂ ਤੇ ਬਣੇ ਹੋਏ ਅਸਥਾਨ ਦੇ ਉੱਪਰ ਅੰਮ੍ਰਿਤ ਸੰਚਾਰ ਹੁੰਦਾ ਵੱਖ ਵੱਖ ਸਮੇਂ ਕੱਲ ਸਾਰਾ ਦਿਨ ਹੀ ਗੁਰਮੁਖ ਪਿਆਰੇ ਵੱਖ ਵੱਖ ਸ਼ਿਫਟਾਂ ਦੇ ਅੰਦਰ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲੈਣੀ ਹੈ ਤਖ਼ਤ ਸਾਹਿਬ ਵਿਖੇ ਜਾ ਕੇ ਨਾਂ ਲਿਖਾਉਣੇ ਹੈ ਤੇ ਤਖ਼ਤ ਸਾਹਿਬ ਵਿਖੇ ਪੁੱਜ ਕੇ ਅੰਮ੍ਰਿਤ ਵਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣਨਾ ਬੇਨਤੀ ਪ੍ਰਵਾਨ ਕਰਿਓ ਆਓ ਸਾਰੀਆਂ ਸੰਗਤਾਂ ਹੁਣ ਸਮਾਪਤੀ ਆਨੰਦ ਸਾਹਿਬ ਦਾ ਜਾਪ ਕੜਾ ਪ੍ਰਸ਼ਾਦ ਦੀ ਦੇਗ ਬਣੀ ਹੈ ਸਤਿਗੁਰ ਦੇ ਚਰਨਾਂ ਚ ਅਰਦਾਸ ਹੋਵੇਗੀ ਉਪਰੰਤ ਗੁਰਮੁਖ ਪਿਆਰੇ ਸਤਿਗੁਰ ਦੀ ਸੇਵਾ ਸਤਿਗੁਰ ਸੁੰਦਰ ਪਾਲਕੀ ਸਾਹਿਬ ਸੁਭਾਇਮਾਨ ਹੋਣਗੇ ਸੰਗਤਾਂ ਨੇ ਜਿਨ੍ਹਾਂ ਨੇ ਅਜੇ ਤੱਕ ਲੰਗਰ ਨਹੀਂ ਛਕਿਆ ਉਹਨਾਂ ਸਮਾਪਤੀ ਉਪਰੰਤ ਗੁਰੂ ਕਾ ਲੰਗਰ ਛਕਣਾ ਜਿਨ੍ਹਾਂ ਨੇ ਵਿਰਾਜਮਾਨ ਹੋਣਾ ਪੰਡਾਲ ਦੇ ਵਿੱਚ ਵਿਰਾਜਮਾਨ ਹੋ ਸਕਦੇ ਆ ਗੁਰਮੁਖ ਪਿਆਰੇ ਜਿਨ੍ਹਾਂ ਹੋਰ ਹਾਜ਼ਰੀ ਭਰਨੀ ਹੈ ਦਰਸ਼ਨ ਇਸ਼ਨਾਨ ਕਰਨੇ ਉਹਨਾਂ ਨੂੰ ਗੁਰਮੁਖ ਪਿਆਰੇ ਆਪੋ ਆਪਣਾ ਜਿਵੇਂ ਮਨ ਚਾਹੇ ਉਸੇ ਤਰ੍ਹਾਂ ਗੁਰਮਤ ਦੀ ਗੱਲ ਦਰਸ਼ਨ ਇਸ਼ਨਾਨ ਧਾਰਮਿਕ ਦੀਵਾਨਾਂ ਦੀ ਹਾਜ਼ਰੀ ਇਹੀ ਬੇਨਤੀ ਪ੍ਰਵਾਨ ਕਰਿਓ ਸਾਰੇ ਕੱਲ ਨੂੰ ਵੀ ਆਪ ਸੰਗਤਾਂ ਦੇ ਚਰਨਾਂ ਗੁਰੂ ਦੀ ਕਿਰਪਾ ਸਦਕਾ ਹਾਜ਼ਰੀ ਭਰੀ ਜਾਏਗੀ ਜਿੰਨੀਆਂ ਸੰਗਤਾਂ ਸੇਵਾ ਕਰ ਰਹੀਆਂ ਤਨ ਮਨ ਧਨ ਦੇ ਨਾਲ ਚੜ੍ਹਦੀ ਕਲਾ